ਸਤਿ ਸ਼੍ਰੀ ਅਕਾਲ। ਮੇਰਾ ਨਾਮ ਪੌਲ ਚੀਮਾ ਹੈ ਤੇ ਮੈਂ PC24 RE TV ਦਾ ਇੱਕ ਹੋਸਟ ਹਾਂ। ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਜਾਣਕਾਰੀ ਮੈਂ ਲੈ ਕੇ ਹਾਜ਼ਰ ਹੁੰਨਾ, ਉਸ ਜਾਣਕਾਰੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਮਕਾਨ ਖਰੀਦਣ ਵਾਲੇ ਅਤੇ ਮਕਾਨ ਵੇਚਣ ਵਾਲੇ ਬਹੁਤ ਹੀ ਸੁਲਝਿਆ ਹੋਇਆ ਫੈਸਲਾ ਕਰਨ ਦੇ ਸਮਰੱਥ ਹੋ ਜਾਂਦੇ ਆ। ਇਸ ਪ੍ਰੋਗਰਾਮ ਦੇ ਵਿੱਚ ਕੋਈ ਫਜ਼ੂਲ ਦੀ ਗੱਲਬਾਤ ਨਹੀਂ ਹੁੰਦੀ, ਕੋਈ ਇਹੋ ਜਿਹੇ ਮਸਲੇ ਨਹੀਂ ਚੱਕੇ ਜਾਂਦੇ ਜਿਹੜੇ ਕਿ ਆਲਰੇਡੀ ਤੁਹਾਨੂੰ ਪਤਾ ਨੇ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਾਣਕਾਰੀ ਤੁਹਾਡੇ ਅੱਗੇ ਉਹ ਰੱਖੀ ਜਾਵੇ ਜਿਹੜੀ ਤੁਹਾਨੂੰ ਕਿਧਰੋਂ ਹੋਰ ਨਾ ਮਿਲ ਸਕੇ। ਉਹ ਜਾਣਕਾਰੀ ਇੱਕ ਵੱਖਰੀ, ਨਿਵੇਕਲੀ ਤੇ ਇੱਕ ਨੌਲੇਜ ਪ੍ਰਦਾਨ ਕਰਨ ਵਾਲੀ ਜਾਣਕਾਰੀ ਹੈ। ਇਸ ਪ੍ਰੋਗਰਾਮ ਦੇ ਵਿੱਚ ਜੇ ਤੁਹਾਡਾ ਕੋਈ ਆਪਣਾ ਬਿਜ਼ਨਸ ਹੈ ਜਿਹਦੀ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਸੰਪਰਕ ਕਰ ਸਕਦੇ ਹੋ। ਮੈਨੂੰ ਖੁਸ਼ੀ ਹੋਵੇਗੀ ਕਿ ਤੁਸੀਂ ਮੇਰੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਆਪਣੇ ਬਿਜ਼ਨਸ ਬਾਰੇ ਜਾਂ ਤੁਹਾਡੇ ਬਿਜ਼ਨਸ ਦੇ ਨਾਲ ਲੋਕਾਂ ਨੂੰ ਕਿਹੜੇ-ਕਿਹੜੇ ਫਾਇਦੇ ਹੋ ਸਕਦੇ ਆ। ਜਿਵੇਂ ਇਮੀਗ੍ਰੇਸ਼ਨ ਦੇ ਵਿੱਚ ਲੋਕਾਂ ਨੂੰ ਬੜੀ ਜਾਣਕਾਰੀ ਚਾਹੀਦੀ ਹੈ। ਜੇ ਇਹੋ ਜਿਹੇ ਬਿਜ਼ਨਸ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਅੱਜ ਕੱਲ੍ਹ ਸਰਕਾਰ ਦਾ ਇਹ ਪ੍ਰੋਗਰਾਮ ਕੰਮ ਕਰ ਰਿਹਾ ਜਾਂ ਦੂਜਾ ਪ੍ਰੋਗਰਾਮ ਕੰਮ ਕਰ ਰਿਹਾ, ਜੀ ਸਦਕੇ ਆਓ। ਇਸੇ ਤਰ੍ਹਾਂ ਜੇ ਤੁਸੀਂ ਇੰਸ਼ੋਰੈਂਸ, ਮੌਰਗੇਜ, ਰੀਅਲ ਸਟੇਟ ਦੇ ਵਿੱਚ ਆਪਣੀ ਕੋਈ ਲਿਸਟਿੰਗ ਪ੍ਰਮੋਟ ਕਰਨੀ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਲੈਣਾ 647 333 2273 ਤੇ। ਇਹ ਸੇਵਾ ਬਿਲਕੁਲ ਮੁਫਤ ਹੈ ਹਾਲ ਦੀ ਘੜੀ। ਮੈਂ ਤੁਹਾਨੂੰ ਸੱਦਾ ਦਿੰਦਾ ਕਿ ਜੇ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਣਾ ਚਾਹੁੰਦੇ ਹੋ ਤਾਂ YouTube ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਪੌਲ ਚੀਮਾ ਸਰਚ ਕਰ ਲੈਣਾ YouTube ਦੇ ਉੱਤੇ, ਤੁਹਾਨੂੰ ਉੱਥੇ ਮੈਂ ਮਿਲ ਜਾਵਾਂਗਾ। ਤੁਸੀਂ ਇਸ ਪ੍ਰੋਗਰਾਮ ਨੂੰ ਟਵਿੱਟਰ ਤੇ, ਲਿੰਕਡਇਨ ਤੇ, ਫੇਸਬੁੱਕ ਤੇ PC24 RE TV ਦਾ ਗਰੁੱਪ ਆ, ਉੱਥੇ ਵੀ ਲਾਈਵ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਇਸ ਛੋਟੇ ਜਿਹੇ ਸੁਨੇਹੇ ਨੂੰ ਸੁਣਨ ਦਾ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਹੁੰਗਾਰਾ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PC24 ਦੇ ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਪੌਲ ਚੀਮਾ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਇਸ ਪ੍ਰੋਗਰਾਮ ਦਾ ਹੋਸਟ, ਪ੍ਰੋਗਰਾਮਰ। ਮੈਂ ਇੱਕ ਰੀਅਲ ਸਟੇਟ ਬ੍ਰੋਕਰ ਵੀ ਹਾਂ ਰੀਮੈਕਸ ਪ੍ਰਾਈਮ ਪ੍ਰੋਪਰਟੀਜ਼ ਦੇ ਨਾਲ, ਅਤੇ ਉਹਦੇ ਨਾਲ ਹੀ ਮੈਂ ਇੱਕ ਮੌਰਗੇਜ ਬ੍ਰੋਕਰ ਵੀ ਹਾਂ ਵਿਦ ਅਕਾਲ ਮੌਰਗੇਜਿਸ ਇੰਕ, ਜਿਹਦਾ ਲਾਇਸੈਂਸ ਨੰਬਰ 10845 ਹੈ। ਸੋ ਵੀ ਹੈਵ ਅ ਅਮੇਜ਼ਿੰਗ tagline in our office at Mortgage, which is when we say yes, we stand behind our promise. ਇਹ ਸਾਡੀ tagline ਬੜੀ strong ਹੈ ਜੀ, and we strive for it. Once we okay your file, we say yes, this case can be done. Then we do not leave any stone unturned so that your deal can be funded. So like we made some changes to our program outline for the last 2 days, we will continue following the same set of segmentation. We will have different segments broadcast on social media. Only on YouTube you might see a continuous video later on. So ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਲੋਕਾਂ ਦੇ ਅੱਜ ਜਨਮ ਦਿਨ ਹੈ ਜੀ, ਜਿਨ੍ਹਾਂ ਦੀ ਅੱਜ ਐਨੀਵਰਸਰੀ ਹੈ, ਜਿਨ੍ਹਾਂ ਦੇ ਪਰਿਵਾਰ 'ਚ ਵਾਧਾ ਹੋਇਆ, ਨਵੇਂ ਬੱਚੇ ਪੈਦਾ ਹੋਏ ਹੈ, ਉਹਨਾਂ ਸਾਰਿਆਂ ਨੂੰ ਪੌਲ ਚੀਮਾ PC24 ਤੇ ਸਾਡੇ ਜਿਹੜੇ ਗੈਸਟ ਸਾਡੇ ਨਾਲ ਜੁੜਨ ਜਾ ਰਹੇ ਆ, ਮਿਸਟਰ ਅੰਮ੍ਰਿਤ ਸੂਰਾ ਜੋ ਕਿ ਰੀਅਲਟਰ ਨੇ ਐਬਟਸਫੋਰਡ BC ਦੇ ਵਿੱਚ ਰੀਮੈਕਸ ਲਿਟਲ ਓਕਸ ਰਿਐਲਟੀ ਦੇ ਨਾਲ ਕੰਮ ਕਰਦੇ ਆ, ਉਹਨਾਂ ਸਾਰਿਆਂ ਵੱਲੋਂ ਲੱਖ ਲੱਖ ਮੁਬਾਰਕਬਾਦ ਹੋਵੇ। ਪਰਮਾਤਮਾ ਤੁਹਾਨੂੰ ਇੱਦਾਂ ਹੀ ਖੁਸ਼ੀ ਅਤੇ ਆਨੰਦ ਦਿੰਦਾ ਰਹੇ। ਹਰ ਦਿਨ ਤੁਹਾਡੇ ਲਈ ਤਿਉਹਾਰ ਹੋਵੇ। ਹਾਲਾਂਕਿ ਸਾਲਗਿਰਾ ਦੇ ਉੱਤੇ ਲੋਕਾਂ ਦੇ ਬੜੇ ਅਜੀਬੋ-ਗਰੀਬ ਦੇਖਣ ਨੂੰ ਵਿਚਾਰ ਦੇਖਣ ਨੂੰ ਮਿਲਦੇ ਹੈ ਕਿ ਇੱਕ ਜੇਲ੍ਹ ਯਾਤਰਾ ਦੀ ਯਾਦਾਸ਼ਤ ਆਉਂਦੀ ਹੈ ਉਹਨਾਂ ਨੂੰ ਕਿ ਵਿਆਹ ਹੋ ਗਿਆ, ਹੁਣ ਇੱਕ ਜੇਲ੍ਹ ਹੋ ਗਏ, ਕੈਦੀ ਹੋ ਗਏ। ਪਰ ਉਹ ਮਿੱਠੀਆਂ ਮਿੱਠੀਆਂ ਸ਼ਰਾਰਤਾਂ ਨੇ ਜਿਹੜੇ ਕਪਲਸ ਇੱਕ ਦੂਜੇ ਨਾਲ ਕਰਦੇ। ਤੁਹਾਡੇ ਪਰਿਵਾਰ ਜੇ ਅੱਜ ਨਵਾਂ ਜੀ ਆਇਆ ਜੀ, ਪਰਮਾਤਮਾ ਕਰੇ ਉਹ ਤੰਦਰੁਸਤ ਰਹੇ, ਫਿਊਚਰ ਦੇ ਵਿੱਚ ਜਾ ਕੇ ਤੁਹਾਡਾ
ਆਪਣੇ ਸਾਰੇ ਕੁਨਬੇ ਦਾ, ਸ਼ਹਿਰ ਦਾ, ਦੇਸ਼ ਦਾ ਨਾਮ ਰੋਸ਼ਨ ਕਰੇ। ਇਹਦੇ ਨਾਲ ਅਸੀਂ ਅੱਜ ਜਿਹੜੀ ਰੂਟੀਨ ਦੇ ਵਿੱਚ ਇੱਕ ਸਾਡੀ ਕੋਟ ਹੁੰਦੀ ਹੈ, ਕੋਟ ਲੈ ਕੇ ਅਸੀਂ ਆਏ ਹਾਂ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਪਰ ਤੁਹਾਨੂੰ ਇੱਕ ਵਾਰ ਫਿਰ ਯਾਦ ਕਰਾ ਦਈਏ, ਸਾਡੇ ਜਿਹੜੇ ਸੈਗਮੈਂਟਸ ਹੋਣਗੇ, ਪਹਿਲਾ ਸੈਗਮੈਂਟ ਜਿਹੜਾ ਹੋਊਗਾ ਉਹ ਰੀਅਲ ਸਟੇਟ ਬਾਰੇ ਗੱਲ ਕਰਾਂਗੇ ਕੋਈ 10-15 ਮਿੰਟ। ਉਸ ਤੋਂ ਬਾਅਦ ਅਸੀਂ ਮੂਵ ਕਰਾਂਗੇ ਮੌਰਗੇਜ ਦੇ ਉੱਤੇ, ਦੇਖਾਂਗੇ ਕੀ ਚੱਲ ਰਿਹਾ, ਕੀ ਮਾਰਕੀਟ 'ਚ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਅਸੀਂ ਗੱਲ ਕਰਾਂਗੇ ਇਕੋਨਮੀ ਦੀ, ਤੇ ਜੇ ਸਾਨੂੰ ਵਕਤ ਲੱਗਿਆ ਤੇ ਅਸੀਂ ਕੁਝ ਸੋਸ਼ਲ ਇਸ਼ੂਜ਼ ਬਾਰੇ ਵੀ ਚਰਚਾ ਕਰਨੀ ਚਾਹਾਂਗੇ। ਡਾਕਟਰ ਵਿਡਾਡ ਇਹ ਜੀ ਕਰਦਿਸ਼ ਨੇ ਜੀ, ਤੇ ਇਹਨਾਂ ਨੂੰ ਆਈਕਨ ਆਫ ਪੀਸ, ਫਰੀडम ਐਂਡ ਕਰੇਜ ਦੇ ਤੌਰ ਤੇ ਜਾਣਿਆ ਜਾਂਦਾ। ਡਾਕਟਰ ਵਿਡਾਡ ਜਿਹੜੇ ਹੈ, ਇਹਨਾਂ ਨੂੰ ਰੈਂਕ ਕੀਤਾ ਜਾਂਦਾ ਐਮੰਗ ਦ ਵਰਲਡਸ ਮੋਸਟ ਨੋਟੇਬਲ ਫਿਗਰਸ such as President John F. Kennedy, Mother Teresa, Archbishop Desmond Tutu, and His Holiness the Dalai Lama. ਡਾਕਟਰ ਵਿਡਾਡ ਨੇ ਇੱਕ ਡਿਫੈਂਡ ਇੰਟਰਨੈਸ਼ਨਲ ਕ੍ਰੀਏਟ ਕੀਤੀ ਹੈ, ਜਿਹੜੀ ਹਿਊਮਨ ਰਾਈਟਸ ਦੇ ਉੱਤੇ ਬੇਸਡ ਹੈ ਜੀ। ਇਹ ਉਹਦੇ ਕੋ ਫਾਊਂਡਰ ਨੇ, ਐਂਡ ਦਿਸ ਇਜ਼ ਐਨ NGO, ਨਾਟ ਫॉर ਪ੍ਰੋਫਿਟ ਆਰਗੇਨਾਈਜੇਸ਼ਨ ਹੈ ਜੀ। It is an NGO devoted to peace, advocacy, and human rights. In addition to being accredited as observer and participant in major United Nations meetings and other international conferences, she has facilitated a series of innovative projects aimed at promoting a culture of peace and justice. From 2006 to 2013, she advocated for the adoption of 3 UN agreements, including a declaration on the use of rape as a weapon of war in conflict zones. In 2014, she spearheaded the global campaign Save Kobani, Save Christians, Save Yazidis, We Want Justice, and Save Humanity, and an exceptional activism which ultimately led to the protection of millions of endangered civilians and the liberation of thousands of enslaved women and children. ਇਹਨਾਂ ਨੇ ਬੜੀਆਂ ਕੁਝ ਕਿਤਾਬਾਂ ਵੀ ਲਿਖੀਆਂ ਨੇ ਜੀ। ਕਿਤਾਬਾਂ ਬਾਰੇ ਜੇ ਅਸੀਂ ਜ਼ਿਕਰ ਕਰੀਏ ਤਾਂ ਇਹਨਾਂ ਦੇ ਬੁੱਕਸ ਦਾ ਜਿਹੜਾ ਭੰਡਾਰ ਹੈਗਾ ਜੀ, ਉਹ ਹੈਗਾ ਜੀ ਇੱਕ ਰੀਸੈਂਟ ਇਹਨਾਂ ਨੇ ਪਬਲਿਸ਼ ਕੀਤੀ ਹੈ, ਐਨਾਟਮੀ ਆਫ ਕੋਵਿਡ ਕੈਲਾਮਾਈਟੀ, ਜਿਹੜੀ ਕਿ ਸਤੰਬਰ 2021 'ਚ ਪਬਲਿਸ਼ ਹੋਈ ਸੀ। ਫਿਰ ਇਹਨਾਂ ਨੇ ਅਗਸਤ 2021 'ਚ ਇੱਕ ਬੁੱਕ ਰਿਲੀਜ਼ ਕੀਤੀ ਹੈ, ਰੂਟਸ ਆਫ ਟੂ ਬੀ ਟੈਂਪਲਰਸ। ਫਿਰ ਇਹਨਾਂ ਨੇ ਅਗਸਤ 2020 'ਚ ਬੁੱਕ ਰਿਲੀਜ਼ ਕੀਤੀ ਸੀ, ਫੀਮੇਲਸ ਆਫ ਵੈਲਰ। ਫਿਰ ਕੀਤਾ ਸੀ ਜੀ ਇਹਨਾਂ ਨੇ ਜ਼ੋਰੈਸਟਰੀਅਨਸ ਫਾਈਟ ਫॉर ਸਰਵਾਈਵਲ, ਜਿਹੜੀ ਕਿ ਅਗਸਤ 2020 ਦੇ ਵਿੱਚ ਹੀ ਰਿਲੀਜ਼ ਹੋਈ। ਇਹਨਾਂ ਦੀਆਂ ਇਹ ਬੁੱਕਸ ਜਿਹੜੀਆਂ ਇਹ ਨੋਟੇਬਲ ਤੁਹਾਡੇ ਲਈ ਹੋ ਸਕਦਾ ਕਿ ਤੁਹਾਨੂੰ ਚੰਗੀਆਂ ਲੱਗਣ, ਤੁਸੀਂ ਪੜ੍ਹਨੀ ਚਾਹੋ ਤਾਂ ਇਹਨੂੰ ਜਾ ਕੇ ਲੈ ਸਕਦੇ ਹੋ। ਇਹ ਸਾਊਦਰਨ ਕਰਦਿਸ਼ਤਾਨ ਦੇ ਵਿੱਚ ਪੈਦਾ ਹੋਏ ਸੀ, ਫਿਰ ਉੱਥੋਂ ਤੁਰਦੇ ਤੁਰਦੇ ਬਚਪਨ ਤੋਂ ਹੀ ਐਕਟਿਵਿਜ਼ਮ ਦੇ ਵਿੱਚ ਆਏ, ਹਿਊਮਨ ਰਾਈਟਸ ਦੇ ਵਿੱਚ ਇਹਨਾਂ ਨੇ ਬੜੀ ਤਕੜੀ ਵੋਇਸ ਕੀਤੀ। ਪ੍ਰੈਜ਼ੀਡੈਂਟ ਸਦਾਮ ਹੁਸੈਨ ਦੀਆਂ ਜਿਹੜੀਆਂ ਇਹਨਾਂ ਨੇ ਉਹਨਾਂ ਨੇ ਕੀਤੀਆਂ ਸੀ ਕਿ ਕ੍ਰਾਈਮਸ, ਜੋ ਵੀ ਕੈਮੀਕਲ ਵਾਰਫੇਅਰ ਕੀਤਾ, ਉਹਦੇ ਵਿਟਨੈਸ ਰਹੇ ਹੈ ਜੀ। ਇਹਨਾਂ ਦੀਆਂ ਜਿਹੜਾ ਸਦਾਮ ਹੁਸੈਨ ਤੋਂ ਬਾਅਦ ਦਾ ਐਰਾ ਆਇਆ, ਉਸ ਤੋਂ ਬਾਅਦ ਜਿਹੜੇ ਪਹਿਲੇ ਬਣੇ ਉੱਥੋਂ ਦੇ ਪ੍ਰੈਜ਼ੀਡੈਂਟ, ਜਿਨ੍ਹਾਂ ਦਾ ਨਾਮ ਜ਼ਲਾਲ ਤਲਬਾਨੀ ਸੀ 2005 ਦੇ ਵਿੱਚ, ਉਹਨਾਂ ਦੇ ਨਾਲ ਵੀ ਇਹਨਾਂ ਦੀ ਡਿਸਕਸ਼ਨ ਹੁੰਦੀ ਰਹੀ ਹੈ। ਇਹਨਾਂ ਦੇ ਇਸ ਕਾਬਲੇ ਦੇ ਇਨਸਾਨ ਨੇ ਇੱਕ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਜੀ ਇਫ ਯੂ ਆਰ ਪੋਜ਼ਿਟਿਵ you will see opportunities instead of obstacles. If you are positive, you will see opportunities instead of obstacles. And this is so true. ਇਹ ਨਜ਼ਰੀਆ ਆਪਣਾ ਸਾਨੂੰ ਸਿਰਫ ਫਿਕਸ ਕਰਨਾ ਪੈਣਾ ਜੀ। Everything falls with positivity. ਜੇ ਤੁਸੀਂ ਡਾਕਟਰ ਵਿਡਾਡ ਬਾਰੇ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਉਹਨਾਂ ਦਾ ਵੈਬਸਾਈਟ ਹੈ ਜੀ vidad.org, widad.org। ਇਹਦੇ ਨਾਲ ਹੀ ਅਸੀਂ ਆਪਣਾ ਜਿਹੜਾ ਪਹਿਲਾ ਸਾਡਾ ਹੁੰਦਾ ਕਿ ਤੁਹਾਨੂੰ ਥੋੜ੍ਹਾ ਜਿਹਾ ਪ੍ਰਮੋਟ ਕਰ ਦਈਏ, ਉਹਦੇ ਬਾਰੇ ਅਸੀਂ ਗੱਲ ਹੁਣ ਇਹਨੂੰ ਖਤਮ ਕਰਾਂਗੇ। ਅਸੀਂ ਅੱਜ ਤੁਹਾਡੇ ਨਾਲ
ਲੈ ਕੇ ਆਏ ਆ ਸਾਡੇ ਹਰਮਨ ਪਿਆਰੇ ਮਿਸਟਰ ਅੰਮ੍ਰਿਤਪਾਲ ਸੁਰਾ। ਅੰਮ੍ਰਿਤ ਸੁਰਾ ਲਿਖਦੇ ਆ ਜੀ। ਇਹ ਐਬਟਸਫੋਰਡ ਦੇ ਵਿੱਚ ਇੱਕ ਜਾਣੇ ਮਾਨੇ ਰੀਅਲਟਰ ਦਾ ਕੰਮ ਕਰਦੇ ਆ ਜੀ। ਇਹਨਾਂ ਨਾਲ ਅਸੀਂ ਗੱਲ ਕਰਾਂਗੇ, ਦੇਖਾਂਗੇ ਇੱਥੇ ਮਾਰਕੀਟ ਕਿੱਦਾਂ ਚੱਲ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਰੀਅਲ estate ਸੈਗਮੈਂਟ ਬਾਰੇ। ਸੋ ਲੈਟਸ ਵੈਲਕਮ ਆਵਰ ਗੈਸਟ ਆਫ ਆਨਰ ਮਿਸਟਰ ਅੰਮ੍ਰਿਤਪਾਲ ਸੁਰਾ। Amrit sir, welcome to the show. Good morning, Mr. Cheema. Hope you're doing well. Yes, everything is fantastic. So, Good. Mr. Sura, when you were gone, we segmented our programs and we are clipping the recordings now. We are making different segments so people can, instead of watching the whole video, they can see little segments on social media. So today we'll be talking about real estate. And do you have anything such as new projects coming up in BC that people may be interested to invest in? Anything like that? I know I'm just putting you on spot, but if you don't have anything on your mind, that's okay. We can talk about it next time. No, there's plenty of great opportunity here locally. What we've seen is within the office group that I work at, there's going to be a major project launches over the coming months. In fact, one of the guys has introduced an exclusive townhome development, which comprised of only 5 townhomes, but they are very unique, like 2,400 square foot townhomes in Maillardville, which is in Coquitlam. So very exclusive area, and quite a larger footprint than the normal size of townhomes. Because if you look at the average of townhomes, they're between 1,600 and 1,800 square feet. This developer went in with a 2,400 square foot concept, which is much needed for the market. And basically, the price point is between 1.6 and 1.8 million dollars for getting that. So with those being rolled out, there's a few other projects which are coming up all the way till December. Langley, they're hosting some nice condominiums, Chilliwack as well, some condominiums. So I can provide you a direct list. That way you're able to, encourage and engage people if Absolutely. Now, going on with new homes and also how a buyer is protected when they're buying the new homes. They have a 2, 5, and 10-year warranty program, which is, again, a necessity, making sure that the consumer is protected. Also, one thing to reach out for is when you're buying a new home, sometimes you may want to do a home inspection as well, because at the end of the day, it defines a deficiency list. When you do your actual walkthrough, you can pinpoint areas and say, okay, well, can you get this addressed before handover actually happens? Yes. So the main emphasis, as I've witnessed within North America, is consumer protection is at its highest level here. So you're not buying a car from a sleazy car salesman where you buy as is, where is. Yes, there are opportunities where you can capture a great deal if there's a dilapidated structure on a property and it's mainly land value. So you want to cross the T's and dot the I's on those specific purchases, because you are going to realize value in the future, but the majority of risk falls on the buyer when they go into a as is, where is, because you don't know until you actually become the owner to do further investigation. One
one party may think, okay, we can in the meantime rent it out, um, and then later on the city says, well, this is not fit for habitation. So the parts of the puzzle come when the realtor, your real estate agent, enacts his ability to make the investigations necessary at the municipal level. So you go in with the, with the appropriate documentation to be able to gain access to previous plans which are put in the city, any records that are outstanding with the city municipality, in order for the buyer to be satisfied to move ahead. And then that file can also be provided to the buyer's lender to add additional support, because if the property disclosure statement is crossed out, there's nominal information on there, but the lender needs to be satisfied as well. And then if the lender's not satisfied, how are you going to ensure? Like, a big thing is, for example, if a property was used to cultivate marijuana without, other than what is allowed by law, the insurance agent might not be able to insure the property for you. So how are you going to fund the mortgage, right? So You're right. those kind of things really come into play. Is the strength of your local real estate agent. They need to enact. It's not just about writing the deal. There's a lot of work in the background which needs to be done to obtain information to satisfy everybody. You're right. I agree. Yeah, that's true. So, Mr. Sura, do you have any update about the real estate market in your area? What we've seen is there's any properties which are 15 days plus, and with conversations with the peers that are the listing agents, those sellers have either purchased ahead of time, they've purchased a pre-sale, and it's coming to a point where they're going to be handing over soon, so they need the monies. Some properties then reduce the price according to the ability of their their financial status to complete on the purchase that they've downsized to or upsized to. So we're seeing that some places are declining slightly. However, some sellers are able to, basically stay at a certain point and then see and receive offers as they come, which again, it's an opportunity for buyers. If a property has exceeded 30 days on the market, and somebody's really keen on a particular property, they might say, all right, well, let's put our best foot forward and see how this fares, because the seller might accept the fact that, okay, it is a young family moving in. It's not a developer that's going to tear it down and then build a massive house. Because the emotional stages of releasing your hard-earned work, when we look at some older, very eclectic homes in the valley, for example, some of the sellers are very, very proud of what they've done. Yes, maybe it might be underzoned, but at the end of the day, it's blood, sweat, and tears that gone through it. Their entire families have grown up in the house, and they just don't want to release it to the first developer who sees that he can tear it down, assemble the land, and then build a complex of townhomes. So getting some sellers to understand that that's natural progression, to meet the demand, and then they can finally go further east, maybe buy a couple of acres by the lake,
and just enjoy their hard-earned blood, sweat, and tears at the end of the day. So, in short, we're still seeing good, constant activity. A lot of buyers are coming out of the woodworks now because they're seeing prices are dropping. Anywhere between 25 to even $200,000, depending on the bed price, right? So, um, depending whether it's single family home, um, and really the motivation of the seller. So everyone puts their perceived value on offer, and then it depends on who's there to take it the next step. I mean, if you're swift enough, and looking at what your clients are looking at, sending details to them accordingly to see how the prices have come down, and or how long they've been on the market. If you're ready to put something, a pen to paper, then any seller is willing to look at it. Yes. So you are listening to Mr. Amritpal Sura of Abbotsford, BC. If you need any help, please feel free to give him a shout. I guess you can see his phone number, 778-999-1531, his phone number. So Mr. Sura, do you have any kind of setup for people who are moving from Ontario to BC? They want to go see a house, or they are thinking of buying, and they want to schedule one day and go around. They will be tired, they will need some other help as well, finding a location to stay and this and that. So is there any option that you can provide those people? Absolutely. The first and foremost is what we do is we'll engage with some dialogue on the client and their expectations. We'll set out an itinerary. There's, as on the back end, we have to be good planners, right? So whether you hire the services of a specific planner, an assistant, you plan the activity required. You'll bring them in. You'll show them what they've narrowed down, and then go and make the property visitations. Whether they're coming from Ontario or Winnipeg, wherever it is, people do come out and specifically to acquire property. So at the end of the day, yes, we understand it takes a lot of background work to happen, and then take the necessary steps. Whether or not they have a place to stay, that can also be sort of looked into. So it's just an inquiry. Again, at the end of the day, we'd go in and ask the local motels or hotels what their availability is, and then ask that the buyers come out on allow a specific window of time, right? Not be hurried in order to make. That's nice, very nice of you, that you can help people. So because they need a lot of handle with care kind of thing. So they are uncertain, they just want to move around, they want to see some houses, but it is really important to know they are real buyers. They are not working with anyone else, and your time is valuable too. So we are listening to Mr. Amritpal Sura of Abbotsford, BC, and you can always get a hold of Amritpal Sura at 778-999-1531. We'll come back after a short break. Please stay with us. Thank you very much. Are you looking for a reliable legal office that can handle your closing in the most effective manner? Yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes,
Contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. Phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. You will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? Yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani, and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. EC24 RE TV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. 647-333-2273. Seen? Oh, we're back. Okay, guys, I love you. ਮੈਂ ਹਾਂ ਤੁਹਾਡਾ host Paul Cheema. I'm also a mortgage broker with Akal Mortgages Inc. ਜਿਹਦਾ ਲਾਇਸੈਂਸ ਨੰਬਰ 10845 ਹੈਗਾ ਤੇ ਉਹਦੇ ਨਾਲ ਮੈਂ ਇੱਕ ਰਜਿਸਟਰਡ ਬ੍ਰੋਕਰ ਵੀ ਹਾਂ ਵਿਦ ਰੀਮੈਕਸ ਪ੍ਰਾਈਮ ਪ੍ਰਾਪਰਟੀਜ਼। ਅਸੀਂ ਅੱਜ ਕੁਝ ਗੱਲਾਂ ਕਰ ਰਹੇ ਹਾਂ। ਸਾਡੇ ਆਨਰੇਬਲ ਗੈਸਟ ਜਿਹੜੇ ਆ ਮਿਸਟਰ ਅੰਮ੍ਰਿਤਪਾਲ ਸੂਰਾ ਫਰੋਮ ਐਬਟਸਫੋਰਡ BC। ਮੈਂ ਇਸ ਸੈਗਮੈਂਟ ਤੁਹਾਨੂੰ ਦੱਸਣਾ ਚਾਹੂੰਗਾ ਕਿ we have some we can call them as project of the week ਜਿੱਥੇ ਤੁਸੀਂ ਇਨਵੈਸਟ ਕਰ ਸਕਦੇ ਹੋ। ਮੈਂ ਪਿਛਲੇ ਕੁਝ ਦਿਨ ਪਹਿਲਾਂ ਇੱਕ ਪ੍ਰੋਜੈਕਟ ਤੁਹਾਨੂੰ ਸ਼ੇਅਰ ਕੀਤਾ ਸੀਗਾ ਇਲੈਕਟਰਾ ਕੰਡੋਮੀਨੀਅਮਸ ਇਨ ਟੋਰਾਂਟੋ। ਉਹ ਇੰਨਾ ਵਧੀਆ ਪ੍ਰੋਜੈਕਟ ਸੀਗਾ ਕਿ ਮੈਂ ਰਾਈਟ ਵੇ ਆਪਣੇ ਵਾਸਤੇ ਇੱਕ ਸਟੂਡੀਓ ਬੁੱਕ ਕਰਾ ਦਿੱਤਾ। ਇਟਸ ਰਾਈਟ ਨੈਕਸਟ ਟੂ ਦਾ ਮੈਟਰੋਪੋਲੀਟਨ ਯੂਨੀਵਰਸਿਟੀ ਇਨ ਟੋਰਾਂਟੋ, ਜਿਹੜੀ ਕਿ ਪਹਿਲਾਂ ਰਾਇਰਸਨ ਯੂਨੀਵਰਸਿਟੀ ਦੇ ਨਾਂ ਨਾਲ ਜਾਣੀ ਜਾਂਦੀ ਸੀ। ਉੱਥੇ ਜਿਹੜਾ ਪਰ ਸਕੁਅਰ ਫੁੱਟ ਰੇਟ ਇਸ ਵਕਤ ਚੱਲ ਰਿਹਾ ਟੋਰਾਂਟੋ 'ਚ, ਕਿਉਂਕਿ ਡਾਊਨਟਾਊਨ ਕੋਰ ਹੈ ਜੀ, ਦਾ ਰੇਟ ਜਿਹੜਾ ਉੱਥੇ ਚੱਲ ਰਿਹਾ ਮੋਰ ਦੈਨ $1,800। ਤੁਸੀਂ ਯਕੀਨ ਰੱਖਣਾ ਕਿ ਇਹ ਪਿਛਲੇ ਸਾਲ ਅਰਾਊਂਡ 1,200 ਦੇ ਨੇੜੇ ਤੇੜੇ ਸੀਗਾ ਅਤੇ ਉਸ ਤੋਂ ਪਹਿਲਾਂ ਇਹ 700, ਪਿੱਛੇ 600, $500 ਪਰ ਸਕੁਅਰ ਫੁੱਟ। ਸੋ ਜਿਸ ਹਿਸਾਬ ਨਾਲ ਟੋਰਾਂਟੋ ਦੀ ਗਰੋਥ ਹੋ ਰਹੀ ਹੈ ਰਿਗਾਰਡਲੈਸ ਆਫ ਦਾ ਇਕਨੋਮਿਕ ਕੰਡੀਸ਼ਨਸ, Toronto still holds a prestigious place in people's mindset. ਤੁਸੀਂ ਇਨਵੈਸਟ ਕਰਨਾ ਹੈ ਇਲੈਕਟਰਾ ਦੇ ਵਿੱਚ, ਮੈਨੂੰ ਦੱਸੋ। ਵੀ ਹੈਵ VIP ਪ੍ਰਾਈਸਿੰਗ ਅਤੇ ਡਾਊਨ ਪੇਮੈਂਟ ਤੁਸੀਂ 900 ਦਿਨਾਂ ਦੇ ਵਿੱਚ ਪੇ ਕਰਨੀ ਹੈ। ਉਸੇ ਤਰ੍ਹਾਂ ਅੱਜ ਮੈਂ ਇੱਕ ਤੁਹਾਡੇ ਲਈ ਹੋਰ ਪ੍ਰੋਜੈਕਟ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ
ਇਹ ਤੁਸੀਂ ਜੇ ਪ੍ਰੋਜੈਕਟ ਦੇਖੋਗੇ ਆਈ ਥਿੰਕ ਯੂ ਆਰ ਗੋਇੰਗ ਟੂ ਲਾਈਕ ਦਿਸ ਪ੍ਰੋਜੈਕਟ। ਇਸ ਪ੍ਰੋਜੈਕਟ ਦੇ ਆ ਤੁਹਾਡੀ ਇੱਕ ਵੈਸੀ ਲੇਆਊਟ ਦੀ ਤੁਹਾਨੂੰ ਸ਼ਕਲ ਦਿਖਾ ਰਿਹਾ, ਪਰ ਦਿਸ ਇਜ਼ ਹਾਊ ਦਿਸ ਪ੍ਰੋਜੈਕਟ ਲੁਕਸ ਲਾਈਕ। ਇਹ ਜਿਹੜੇ ਹੈ ਇੱਕ ਬੁਟੀਕ ਕੰਡੋਮੀਨੀਅਮ ਕਮਿਊਨਿਟੀ ਬਣ ਰਹੀ ਹੈ ਇਨ ਕ੍ਰੀਮੋਰ ਵਿਲੇਜ। ਕ੍ਰੀਮੋਰ ਜਿਹੜਾ ਹੁਣ ਕਲੀਅਰ ਵਿਊ ਦੇ ਨਾਲ ਜੁੜ ਗਿਆ ਜੀ, ਉਹਦੇ ਅੰਡਰ ਆ ਗਿਆ। ਤੇ ਕਲੀਅਰ ਵਿਊ ਇਜ਼ ਵੈਰੀ ਕਲੋਜ਼ ਟੂ ਕਾਲਿੰਗਵੁੱਡ, ਵਸਾਗਾ ਬੀਚ, ਬੈਰੀ, ਇਟਸ ਵੈਰੀ ਵੈਲ ਕਨੈਕਟਡ। ਇਹ ਕੰਡੋਮੀਨੀਅਮ ਜਿਹੜੇ ਹੈਗੇ ਆ ਟਾਊਨ ਹੋਮਸ ਅਵੇਲੇਬਲ ਆ ਇਸ ਵਕਤ ਇੱਥੇ ਤਕਰੀਬਨ ਜਿਹੜਾ ਰੇਟ ਸ਼ੁਰੂ ਹੋ ਰਿਹਾ $900 ਪਰ ਸਕੁਅਰ ਫੀਟ ਦੇ ਤੋਂ ਚੱਲ ਰਿਹਾ। ਵੈਰੀ ਸੂਨ ਦਿਸ ਏਰੀਆ ਇਜ਼ ਗੋਇੰਗ ਟੂ ਬੀ ਥ੍ਰਾਈਵਿੰਗ and then there will be no second chance if you want to put money here. So project ਦਾ ਨਾਮ ਹੈਗਾ ਜੀ X Creemore, just X and CREEMORE. These are the artist conceptual renderings. So the design can be changed anytime before the possession is given by the builder, or the city may ask to make certain changes in the elevation. So ਉਹ ਸਾਡੇ ਹੱਥ 'ਚ ਨਹੀਂ ਗਈਆਂ, ਉਹਦੀ ਗਾਰੰਟੀ ਨਹੀਂ ਦਿੰਦੇ ਅਸੀਂ। and I want to tell you that we do not represent the buyers, the builders. I'm sorry, we do not represent the builders, we only represent you, the buyers in the transaction. ਇਹ property ਲੈਣ ਵਾਸਤੇ ਤੁਸੀਂ ਮੇਰੇ ਨਾਲ ਕਾਲ ਕਰ ਲੈਣਾ। So these are the renderings, ਬੜੇ ਹਾਈ ਐਂਡ ਕੰਸਟਰਕਸ਼ਨ ਬਣ ਰਹੀ ਹੈ ਜੀ। ਇਸ ਪ੍ਰੋਜੈਕਟ ਦੀ ਡੀਟੇਲ ਜਿਹੜੀ ਹੈ ਆਈ ਵੁੱਡ ਲਾਈਕ ਟੂ ਸ਼ੇਅਰ ਵਿਦ ਯੂ। ਇਹ ਜਿਹੜਾ ਪ੍ਰੋਜੈਕਟ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕ੍ਰੀਮੋਰ ਕੋਲ ਆ ਰਿਹਾ। ਇੱਥੇ ਜਿਹੜੀ ਤੁਸੀਂ ਡਿਪੋਜ਼ਿਟ ਸਟਰਕਚਰ ਹੈਗੀ ਆ, ਤੁਸੀਂ 5% ਦੇਣਾ ਜੀ ਜਦੋਂ ਤੁਸੀਂ ਬੈਂਕ ਡਰਾਫਟ ਦੇ ਨਾਲ ਦੇਣਾ, ਜਦੋਂ ਤੁਸੀਂ ਡਾਕੂਮੈਂਟ ਸਾਈਨ ਕਰਨੇ ਆ। ਆਫ ਕੋਰਸ ਤੁਹਾਡੇ ਕੋਲ 10 ਦਿਨ ਦਾ ਪੀਰੀਅਡ ਹੋਏਗਾ। ਤੁਸੀਂ 10 ਦਿਨਾਂ ਬਾਅਦ ਜਾਂ 10 ਦਿਨਾਂ ਦੇ ਅੰਦਰ ਅੰਦਰ ਜੇ ਤੁਹਾਡਾ ਮਾਈਂਡ ਚੇਂਜ ਹੋ ਗਿਆ, you can always get your deposit back. ਤੁਹਾਡੀ ਜਿਹੜਾ ਐਗਰੀਮੈਂਟ ਆ ਉਹ ਕੈਂਸਲ ਹੋ ਸਕਦਾ, ਜਸਟ ਲਾਈਕ ਐਨੀ ਕਾਈਂਡ ਆਫ ਰੈਗੂਲੇਸ਼ਨ ਜਿਹੜੀਆਂ ਆਪਣੀ ਹੈਗੀਆਂ। ਤੇ ਡਿਪੋਜ਼ਿਟ ਜਿਹੜਾ ਹੈਗਾ ਉਹ ਤੁਸੀਂ ਦੇਣਾ 10% ਡਿਪੋਜ਼ਿਟ, ਜਸਟ 10% ਡਿਪੋਜ਼ਿਟ। 5% ਤੁਸੀਂ ਡਿਪੋਜ਼ਿਟ ਦੇਣਾ ਜਦੋਂ ਤੁਸੀਂ ਸਾਈਨ ਕਰਨੇ ਆ, 2.5% ਦੇਣਾ ਜਦੋਂ 60 ਦਿਨ ਹੋ ਜਾਣੇ ਆ, ਵਿਦਿਨ 60 ਡੇਜ਼ ਦੇਣੇ ਆ, ਤੇ 2.5% ਦੇਣਾ 120 ਡੇਜ਼ ਦੇ ਵਿੱਚ। ਤਕਰੀਬਨ ਕਹਿ ਲਓ ਕਿ ਇਹ 4 ਮਹੀਨੇ ਦੇ ਵਿੱਚ ਤੁਸੀਂ ਇਹ ਦੇਣਾ, ਤੇ ਤੁਹਾਨੂੰ $10,000 ਕੈਸ਼ ਬੈਕ ਦਿੱਤਾ ਜਾਏਗਾ ਜਦੋਂ ਤੁਸੀਂ ਇਹਦੀ ਕਲੋਜ਼ਿੰਗ ਕਰੋਗੇ। ਤੁਹਾਨੂੰ ਇਹਦੇ 'ਚ ਮਿਲ ਕੀ ਕੁਝ ਰਿਹਾ, ਯੂ ਆਰ ਗੈਟਿੰਗ 1 ਪਾਰਕਿੰਗ ਇਨਕਲੂਡਿਡ ਵਿਦ ਆਲ ਸਵੀਟਸ ਜਿਹਦੀ ਕਿ ਕੀਮਤ $15,000 ਦੱਸੀ ਜਾਂਦੀ ਹੈ। 1 ਲੋਕਰ ਇਨਕਲੂਡਿਡ ਹੈ ਜੀ ਵਿਦ ਆਲ ਸਵੀਟਸ, ਵੈਲਿਊਡ ਐਟ $5,000। ਡਿਵੈਲਪਮੈਂਟ ਚਾਰਜ ਜਿਹੜੇ ਹੁੰਦੇ ਹੈ ਉਹ ਕੈਪ ਕਰ ਦਿੱਤੇ ਗਏ ਆ ਜੀ ਐਟ 5,000, ਯੂਜ਼ਲੀ 10,000 ਤੱਕ ਹੋ ਸਕਦੇ ਆ। ਰਿਡਿਊਸਡ ਅਸਾਈਨਮੈਂਟ ਫੀ ਹੋਏਗੀ ਤੁਹਾਡੀ 50% ਆਫ ਕਰ ਰਹੇ ਆ, ਤੁਹਾਨੂੰ $2,500 ਦੀ ਤੁਹਾਨੂੰ ਇਹ ਅਸਾਈਨਮੈਂਟ ਫੀ ਕਰ ਰਹੇ ਆ। ਜੇ ਤੁਸੀਂ ਅਸਾਈਨ ਕਰਨਾ ਤੇ ਤੁਸੀਂ ਕਰ ਸਕਦੇ ਹੋ। ਇਹਦੇ ਤੁਸੀਂ ਫਲੋਰ ਪਲਾਨ ਚਾਹੀਦੇ ਹੋਣ, ਪ੍ਰਾਈਸ ਲਿਸਟ ਤੁਹਾਨੂੰ ਚਾਹੀਦੀ ਹੋਵੇ, ਕੋਈ ਵੀ ਜ਼ਿਕਰ ਕਰ ਤੁਹਾਨੂੰ ਇਹਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਮੈਨੂੰ ਕਾਲ ਕਰ ਲਿਓ 647-333-2273 ਦੇ ਉੱਤੇ। ਆਈ ਵਿਲ ਬੀ ਵੈਰੀ ਹੈਪੀ ਟੂ ਹੈਲਪ ਯੂ ਆਊਟ ਪਰਚੇਜ਼ ਦਿਸ ਪ੍ਰੋਜੈਕਟ ਆਫ ਦਾ ਵੀਕ ਜਿਹੜਾ ਅਸੀਂ ਅੱਜ ਤੁਹਾਨੂੰ ਡਿਸਕਸ ਕਰਦੇ ਹਾਂ। ਅਸੀਂ ਤੁਹਾਡੇ ਅੱਗੇ ਪ੍ਰੋਜੈਕਟ ਰੂਟੀਨ 'ਚ ਕੋਈ ਨਾ ਕੋਈ ਚੰਗਾ ਪ੍ਰੋਜੈਕਟ ਲੈ ਕੇ ਆਵਾਂਗੇ ਵਿਚ ਮੇਕ ਸੈਂਸ, ਨਾ ਕਿ ਇੱਦਾਂ ਦਾ ਪ੍ਰੋਜੈਕਟ ਲੈ ਕੇ ਆਵਾਂਗੇ ਜਿਹਦੇ ਤੁਸੀਂ ਫਿਊਚਰ ਦੇ ਵਿੱਚ ਫਸ ਜਾਓ। ਇੱਥੋਂ ਜੇ ਤੁਸੀਂ ਕਲੀਅਰ ਵਿਊ ਜਾਂਦੇ ਹੋ, ਤੁਹਾਨੂੰ ਤਕਰੀਬਨ ਟੋਰਾਂਟੋ ਤੋਂ, ਮੈਂ ਮਿਸੀਸਾਗਾ 'ਚ ਹਾਂ, ਮਿਸੀਸਾਗਾ ਤੋਂ ਕਲੀਅਰ ਵਿਊ ਦਾ ਜਿਹੜਾ ਰਸਤਾ ਤਕਰੀਬਨ 1 ਘੰਟਾ ਤੇ 10-15 ਮਿੰਟ ਲੱਗਦੇ। ਸਿੰਪਲ ਡਰਾਈਵ ਹੈ ਜੀ, ਹਲੇ ਕੋਈ ਐਡਾ ਟ੍ਰੈਫਿਕ ਨਹੀਂਗਾ। ਕਾਲਿੰਗਵੁੱਡ ਇਸ ਲੋਕੇਸ਼ਨ ਤੋਂ 26 ਮਿੰਟ ਦੂਰ ਹੈ ਜੀ। ਬੈਰੀ ਇਸ ਲੋਕੇਸ਼ਨ ਤੋਂ ਕੋਈ 38 ਮਿੰਟ ਦੂਰ ਹੈ। ਸਟੇਨਰ 11 ਮਿੰਟ ਦੂਰ ਹੈ ਜੀ। ਵਸਾਗਾ ਬੀਚ 27 ਮਿੰਟ ਦੂਰ ਆ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ 80 ਮਿੰਟਸ। ਸੋ ਮੈਂ ਤੁਹਾਨੂੰ 1 ਘੰਟਾ 10 ਮਿੰਟ ਦੀ ਗੱਲ ਕੀਤੀ ਹੈ। GTA ਤੋਂ 60 ਮਿੰਟ ਲੱਗਦੇ ਆ ਜਾਣ ਨੂੰ, ਅਤੇ ਡਾਊਨਟਾਊਨ ਟੋਰਾਂਟੋ ਤੋਂ 90 ਮਿੰਟਸ ਲੱਗਦੇ ਆ। ਆਹ ਲੋਕੇਸ਼ਨ ਦੇ ਉੱਤੇ ਔਨ ਮੇਰੀ ਸਟਰੀਟ, ਅਤੇ ਆਹ ਜਿਹੜੀ ਤੁਹਾਡੀ ਸਟਰੀਟ ਮੇਰੀ ਸਟਰੀਟ ਅਤੇ ਕੈਰੋਲਾਈਨ ਸਟਰੀਟ ਈਸਟ ਜਿਹੜੀ ਹੈ, ਇਸ ਕਾਰਨਰ ਦੇ ਉੱਤੇ ਤੁਹਾਨੂੰ ਇਹ ਯੂਨਿਟ ਮਿਲਣਗੇ।
ਇਹਦੇ ਬਾਰੇ ਡਿਟੇਲ ਤੁਹਾਨੂੰ ਚਾਹੀਦੀ ਹੈ, ਫੀਲ ਫ੍ਰੀ ਟੂ ਕਾਲ ਮੀ। ਸੋ ਤੁਸੀਂ ਇਹਨੂੰ ਆਪਣਾ ਸੈਕਿੰਡ ਹੋਮ ਬਣਾ ਸਕਦੇ ਹੋ। ਤੁਸੀਂ ਜਾਰਜਨ ਬੇ ਤੇ ਜਾ ਕੇ ਘੁੰਮ ਫਿਰ ਸਕਦੇ ਹੋ, 26 ਮਿੰਟ ਦੀ ਦੂਰ ਆ। ਔਰ ਜਾਂ ਤੁਸੀਂ ਇਹਨੂੰ ਰੈਂਟਲ ਤੇ ਵੀ ਦੇ ਸਕਦੇ ਹੋ। ਦਿਸ ਇਜ਼ ਹਿਸਟੋਰਿਕ ਡਾਊਨਟਾਊਨ ਹੈ ਜੀ ਕਰੀਮੋਰ ਦਾ। ਸੋ ਦਿਸ ਇਜ਼ ਅ ਬਿਊਟੀਫੁਲ ਲੋਕੇਸ਼ਨ, ਯੂ ਸ਼ੁੱਡ ਨਾਟ ਮਿਸ ਇਟ। ਜੇ ਤੁਸੀਂ ਇਹਦਾ ਬਰੋਸ਼ਰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਾਲ ਕਰਿਓ। ਆਈ ਵੁੱਡ ਬੀ ਮੋਰ ਦੈਨ ਹੈਪੀ ਟੂ ਸ਼ੇਅਰ ਦ ਬਰੋਸ਼ਰ ਵਿਦ ਯੂ ਐਨੀ ਟਾਈਮ ਯੂ ਨੀਡ। ਇੱਕ ਚੰਗਾ ਪ੍ਰੋਜੈਕਟ ਤੁਹਾਡੇ ਅੱਗੇ ਲੈ ਕੇ ਆਏ ਹਾਂ, ਸੋ ਡੂ ਨਾਟ ਡਿਲੇ ਦਿਸ। ਇਹ ਤੁਹਾਡੇ ਲਈ ਬਣ ਰਿਹਾ ਬੁਟੀਕ ਕਾਂਡੋਜ਼, ਵੈਰੀ ਵੈਲ ਕਨੈਕਟਿਡ ਹੈ ਜੀ। ਐਡਵਰਡ ਸਟਰੀਟ, ਮੇਰੀ ਸਟਰੀਟ ਦੇ ਇੱਥੇ ਇੰਟਰਸੈਕਸ਼ਨ ਉੱਤੇ। ਦੇਖੋ ਇੱਥੇ ਫਿਊਚਰ ਦੇ ਵਿੱਚ ਤੁਹਾਨੂੰ ਇੱਥੇ ਜਗ੍ਹਾ ਨਹੀਂ ਜੇ ਮਿਲਣੀ। ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਦੀ ਡੇਟ ਦੇ ਵਿੱਚ ਜੋ ਮਿਲ ਰਿਹਾ ਜੀ ਉਹ ਕੱਲ ਨਹੀਂ ਮਿਲਣਾ। MD ਡਿਵੈਲਪਮੈਂਟ ਜੀ, ਚੰਗੇ ਬਿਲਡਰ ਹੈ। ਸੋ ਗਿਵ ਮੀ ਅ ਕਾਲ ਇਫ ਯੂ ਨੀਡ ਮੋਰ ਇਨਫੋਰਮੇਸ਼ਨ ਅਬਾਊਟ ਦਿਸ ਪ੍ਰੋਜੈਕਟ। ਆਈ ਵਿਲ ਮੋਰ ਦੈਨ ਹੈਪੀ ਟੂ ਸ਼ੇਅਰ the brochure, the price list, and submit your worksheet if you need any condominium. So please come forward for more information. 6473332273। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹਦਾ ਫਸਟ ਫੇਸ ਜਿਹੜਾ ਉਹ ਕੰਪਲੀਟਲੀ ਸੋਲਡ ਆਊਟ ਗਿਆ ਸੀਗਾ ਜੀ। ਇਹ ਫੇਜ਼ 2 ਹੈ। ਡਿਲੇ ਕਰੋਗੇ ਮੁੜ ਕੇ ਹੱਥ ਨਹੀਂ ਆਣੇ। ਸੋ ਜਸਟ ਗਿਵ ਮੀ ਅ ਸ਼ਾਊਟ 6473332273। ਹਾਂਜੀ Sura Saab. So I hope you are kind of looking at what kind of structure has Paul Cheema done to the It's a good project. structure. I think it kind of helps the viewers understand. Again, you're providing some great value. There's new home developments up and coming on that side with great opportunity. I mean, even if somebody from here wants to reserve something, they'll contact you and take things to the next level. So it's encouraging to see, obviously, with the lack of housing that Ji. every province is making efforts to fast track projects, make sure that they come about. Whether it's in habitable, usable areas for residences, or whether they're looking at a greenhouse development or barn structure, they try and make sure that there's some forward thinking in order to be able to provide the services required as the cities grow, right? So Abbotsford is a community of large farming community, so it's very reliant on growing vegetables and also the milk farms and also all sorts going on in around the Fraser Valley. So to a point where I've seen products from BC in different countries, right? So the cities are doing their best in order to make sure that they are able to meet the demand in the future. And if things slow down at the cities, we definitely understand that the supply reduces, right? So Yeah. whether it's for new homes or whether it's for highest and best use, if things aren't attended to as quick as they need to be, then the supply chain stops a little bit, and then you'll see a slight increase in prices. Now we're seeing a slight decline in prices, okay, because buyers are a bit stagnant on pulling the trigger because they want to see what's happening in the market based on the rates that are being offered to them. Now, one of the main reasons for the rates to increase, for mortgage rates to increase in such a manner, is to help reduce some of the inflation. And however that rolls out, there's still going to be requirement to provide shelter. So
it wouldn't really make a massive dent, because at the end of the day, one, the banks are going to incentivize buyers in order to take the mortgage from them or another institution. They might be able to give cash back, or they might be able to offer certain products to the consumer at the end of the day for utilizing their services. And then obviously, you being in the mortgage industry as well, you'd know that the variable rates are often a lot lower. Shorter term rates are a lot lower, and then you know, we've seen rates anywhere from 2.79 all the way up to 4.54 Yeah, I know. locally here. So Well, I didn't. for those who are interested to know the price of X cream or condominiums, I can just give you a quick idea. And there are two buildings, buildings A and building B. Building A has 3 bedrooms, 2 bedrooms units, and so has building B. 1 bed and den, they are not available anymore. They are gone. 704 square feet was the size. So now the available sizes are 2 bedroom and den, 3 bedroom, 3 bedroom building B, and there aren't many. There are only few units left for this unit, and the prices range from $900,000 all the way to $1.15 million. So you are only paying 10% down payment, but they also have limited time incentives, which is only 5% down. Only 5% down, 5,000 for units under 749,999 or $750,000. You will get cash back, $10,000 cash back if the unit are priced over $750,000. One parking is included, one locker is included, development charges are $5,000, reduced assignment fee $2,500. So please do not delay. This project is not going to last for long. Unit 70, unit 1 bed plus 1 den was available yesterday, Mr. Sura, but today it is gone. So this is showing how hot the pre-construction market is and is going to stay that way. So we will, yes, Mr. Sura, do you want to share your information so people can come back to you and they can connect you via email or WhatsApp or any other messenger app if you want to share your social media? Absolutely, yeah. So directly 778-999-1531. You can WhatsApp me. You can call me directly, text message. My email address is asura@remax.net. I'm a local real estate agent here in the Fraser Valley, British Columbia, with Remax Little Oaks Realty. They've been in the Fraser Valley for over 30 years. So very, very deep roots here, and access to great opportunity, whether it's resale or pre-sale. There's many, many options for people. And as Mr. Cheema said, people are finding that it's a necessity to make future purchases. You're securing a future purchase in a pre-sale with as little as 10% down, which is great. And then you're in the market. Now the assignment fees and such, you may be able to negotiate that at the time of signing and then move forward. At the end of the day, the best thing is always to get to a point where you're, securing the contract, and then you complete on the contract, because at the end of the day, somebody's going to require some shelter. So you might be able to find a good renter. Providing shelter for them is essential. We're seeing a lot of professionals in the healthcare industry transition into the British Columbia market, and vice versa. You're going to see a lot of influx because of the demands needed to be met with constant immigration. People are going to require to provide services, whether they're healthcare providers or healthcare technicians, and then obviously
as cities grow, they require skilled people at the municipal level who've been able to, um, in their previous homes and countries, be on a municipal level. So those kind of jobs kind of keep coming up. So there's going to be an ever-growing demand. I mean, Canada is, I think, less than 40 million at the present time, and it will continue to grow. Um, do you have some exact numbers on population here in Canada? 35 million? I don't have at this point, but maybe we can always talk about it later. So, Mr. Sura, that is a very generous of you to share your information so people can come back to you and talk more about it. We will continue with our discussion about mortgages and economy in the next segment. Please stay with us. We'll be back after this quick break. Thank you very much. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. Phone number to call is 647 448 6229. Give them a call today. Is your business suffering from performance? If yes, it is the right time to call Ravinder Duggi at 416-807-7986. You will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? Yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani, and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. EC24 RE TV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. 647-333-2273.
PC24 RE TV 'ਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪੌਲ ਚੀਮਾ। ਮੈਂ ਰਜਿਸਟਰਡ ਬ੍ਰੋਕਰ ਵੀ ਹਾਂ ਤੇ ਮੋਰਗੇਜ ਬ੍ਰੋਕਰ ਵੀ ਹਾਂ with a call mortgage inc 10845 where once we say yes we stand behind our promise। ਜੇ ਅਸੀਂ ਇਕੋਨਮੀ ਦੀ ਗੱਲ ਕਰੀਏ ਤੇ ਜਿਹੜੀ FOMC ਜਿਹਨੂੰ ਕਿ ਆਮ ਤੌਰ ਤੇ ਇੱਥੇ ਲੋਕੀ ਫੈਡਸ ਕਹਿ ਦਿੰਦੇ ਆ, ਜਿਵੇਂ ਇੱਥੇ ਬੈਂਕ ਆਫ ਕੈਨੇਡਾ 'ਚ ਰੇਟ ਚੇਂਜ ਕਰਦਾ, ਉੱਥੇ FOMC ਜਿਹਦਾ ਕਿ ਨਾਮ ਹੈਗਾ ਫੈਡਰਲ ਓਪਨ ਮਾਰਕੀਟ ਕਮੇਟੀ, ਜਿਹਦੇ 'ਚ ਕਿ 12 ਮੈਂਬਰ ਹੁੰਦੇ ਆ। 7 ਮੈਂਬਰ ਜਿਹੜੇ ਆ ਬੋਰਡ ਆਫ ਗਵਰਨਰਸ ਦੇ ਹੁੰਦੇ ਆ ਫੈਡਰਲ ਰਿਜ਼ਰਵ ਸਿਸਟਮ, ਪ੍ਰੈਜ਼ੀਡੈਂਟ ਹੁੰਦਾ ਫੈਡਰਲ ਰਿਜ਼ਰਵ ਬੈਂਕ ਆਫ ਨਿਊਯਾਰਕ ਐਂਡ 4 ਆਫ ਦਾ ਰਿਮੇਨਿੰਗ ਰਿਜ਼ਰਵ ਬੈਂਕ ਪ੍ਰੈਜ਼ੀਡੈਂਟ who serve 1 year term on a rotating basis। ਇਹਨਾਂ ਦੀ ਕਮੇਟੀ ਨੇ ਇਕੱਠੇ ਹੋ ਕੇ ਕੱਲ੍ਹ ਜਿਹੜਾ ਆਪਣਾ ਫੈਡ ਫੰਡ ਦਾ ਰੇਟ ਆ ਉਹ ਚੱਕ ਦਿੱਤਾ ਜੀ 75 ਬੇਸਿਸ ਪੁਆਇੰਟਸ ਟੂ 1.625। ਅਸੀਂ ਕਿਉਂ US ਦੀ ਗੱਲ ਕਰਦੇ ਹਾਂ? ਕਿਉਂਕਿ US ਤੇ ਕੈਨੇਡਾ ਦੀਆਂ ਮਾਰਕੀਟ ਜਿਹੜੀਆਂ ਨੇ ਦੇ ਆਰ ਕਾਈਂਡ ਆਫ ਇੰਟਰਡਿਪੈਂਡੈਂਟ। ਉੱਧਰ ਕੋਈ ਸਨੀਜ਼ ਕਰਦਾ ਤਾਂ ਉਹਦਾ ਇਫੈਕਟ ਜਿਹੜਾ ਕੈਨੇਡਾ ਵਿੱਚ ਵੀ ਪੈਂਦਾ। ਸੋ ਇਹ ਜਿਹੜਾ 1.625 ਉਹ ਕਹਿੰਦੇ ਦਿਸ ਇਜ਼ ਦਾ ਮਿਡ ਪੁਆਇੰਟ ਆਫ 1.50 ਐਂਡ 1.75 ਟਾਰਗੇਟ ਰੇਂਜ। ਹੁਣ ਇੰਨਾ ਜ਼ਿਆਦਾ ਜਿਹੜਾ ਇਹਨਾਂ ਨੇ ਕੀਤਾ ਹੈਫਟੀ ਹਾਈਕ। ਲਾਸਟ ਟਾਈਮ ਇੱਦਾਂ ਦਾ ਹੋਇਆ ਸੀ ਹਾਈਕ 1994 ਦੇ ਵਿੱਚ, ਮਾਰਕਿੰਗ ਓਨਲੀ ਇਟਸ ਸੈਕਿੰਡ ਅਕੂਰੈਂਸ ਇਨ ਦਾ ਪਾਸਟ 33 years। ਦਿਸ ਵਾਜ਼ ਅ ਬਿਗ ਐਂਡ ਬੋਲਡ policy move in response to a worsening inflation situation. The decision was not unanimous, with Kansas City President George dissenting in favor of a 50 basis point action. So पिछले महीने कहते क्रिस चेयर पावल सीगी, he proffered unprecedented forward guidance in stating 50 basis point rate hikes at the next two meetings today and July 27 ਜਿਹੜੀ ਕੱਲ ਹੋਈ actually were on the table. However, in the wake of recent reports, literally since Friday, showing accelerating monthly moves among an array of core inflation matrices, particularly the median and the mean CPIs, along with increasing consumer inflation expectations, particularly over the next 5 years, even larger rate hikes were likely quickly pulled on the table too, saving some of the Fed's forward guidance credibility. It helped that OIS market had quickly almost completely priced in back-to-back 75 basis point action for today and the next month. ਇਹ ਜਿਹੜੀਆਂ ਹੈਗੀਆਂ ਇਹ ਸਾਰਾ ਜਿਹੜਾ ਕੰਮ ਹੋ ਰਿਹਾ ਹੈ ਇਹ ਹੋ ਰਿਹਾ ਰੋਲਾ ਇਨਫਲੇਸ਼ਨ ਕਰਕੇ। ਮੈਂ ਸਵੇਰੇ CP24 ਦੇ ਉੱਤੇ ਟਿੱਕਰ ਦੇਖਿਆ ਜਿੱਥੇ ਇਹ ਲਿਖਿਆ ਸੀਗਾ ਕਿ ਜਿਹੜਾ ਇੰਗਲੈਂਡ ਦਾ ਸੈਂਟਰਲ ਬੈਂਕ ਆ ਉਹ ਵੀ ਅਗਰੈਸਿਵਲੀ ਰੇਟ ਇਨਕਰੀਜ਼ ਕਰਨ ਲਈ ਮਜਬੂਰ ਹੋ ਰਿਹਾ ਤਾਂ ਕਿ ਇਨਫਲੇਸ਼ਨ ਕੱਟੀ ਜਾ ਸਕੇ। ਅਸੀਂ ਕੱਲ੍ਹ ਇਹ ਵੀ ਗੱਲ ਕੀਤੀ ਸੀ ਕਿ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੀ ਗਵਰਨਮੈਂਟ ਨੇ ਸਿਟੀਜ਼ਨ ਨੂੰ ਕਿਹਾ ਹੈ ਕਿ ਉਹ ਆਪਣੀ ਚਾਹ ਦੀ ਕੰਜ਼ੰਪਸ਼ਨ ਜਿਹੜੀ ਆ ਉਹ ਘੱਟ ਕਰ ਦੇਣ, ਕਿਉਂਕਿ ਚਾਹ ਪੱਤੀ ਜਿਹੜੀ ਆ ਉਹਨਾਂ ਨੂੰ ਇੰਪੋਰਟ ਕਰਨੀ ਪੈਂਦੀ ਹੈ। ਅਤੇ ਉਹ ਕਹਿੰਦੇ ਕਿ ਜੇ ਤੁਸੀਂ ਆਪਣੇ ਦਿਨ ਦੇ 1-2 ਗਲਾਸ ਵੀ ਘੱਟ ਕਰ ਦੋਗੇ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਸਾਡੀ ਕੈਸ਼ ਜਿਹੜੀ ਹੈ ਬਚ ਸਕਦੀ ਹੈ, ਕਿਉਂਕਿ ਗਲੋਬਲ ਇਨਫਲੇਸ਼ਨ ਟੂ ਹਾਈ ਹੋਈ ਹੈ। ਇੱਕ ਤਾਂ ਆਪਣੀ ਯੂਕਰੇਨ ਅਤੇ ਰਸ਼ੀਆ ਦੇ ਵਾਰ ਨੇ ਸੱਤਿਆਨਾਸ਼ ਕੀਤਾ, ਦੂਸਰੇ ਜਿਹੜੇ ਬਾਕੀ ਚੀਜ਼ਾਂ ਪਹਿਲਾਂ ਵੀ ਚੱਲ ਰਹੀਆਂ, ਹਾਊਸ ਪ੍ਰਾਈਸ ਕ੍ਰਾਈਸਿਸ ਜਿਹੜਾ ਚੱਲ ਰਿਹਾ ਇਹ ਬੜਾ ਸਟਰੋਂਗ ਚੱਲ ਰਿਹਾ। ਕੋਈ ਲੋਕ ਐਕਸਪੈਕਟ ਕਰਦੇ ਕਿ ਇਜ਼ ਇਟ ਗੋਇੰਗ ਟੂ ਬੀ ਅ ਰਿਸੈਸ਼ਨ ਤੇ ਡਿਪਰੈਸ਼ਨ ਆਪਾਂ ਗੱਲ ਕੀਤੀ ਕਿ ਰਿਸੈਸ਼ਨ ਯੂਜ਼ਲੀ 1 to 1.5 year ਲਾਸਟ ਕਰਦਾ, ਡਿਪਰੈਸ਼ਨ ਗੋਜ਼ ਲੌਂਗਰ ਦੈਨ ਦੈਟ ਪੀਰੀਅਡ ਵਿਚ ਕੈਨ ਬੀ ਵੈਰੀ ਡੇਂਜਰਸ। ਲੋਕਾਂ ਦੇ ਵਿੱਚ ਬਾਇੰਗ ਪਾਵਰ ਬਿਲਕੁਲ ਖਤਮ ਹੋ ਜਾਂਦੀ ਹੈ। ਜਿਹੜੇ ਇੰਟਰਸਟ ਰੇਟ ਹੈਗੇ ਆ ਫਿਕਸਡ ਮੌਰਗੇਜਿਸ ਦੇ 2023 ਦੇ ਵਿੱਚ ਐਕਸਪੈਕਟਡ ਹੈਗੇ ਕਿ 5.3 ਤੋਂ ਲੈ ਕੇ they will go slightly higher than 7%। ਜਿਹੜਾ ਤੁਹਾਡਾ ਕੁਆਲੀਫਾਈਂਗ ਕ੍ਰਾਈਟੇਰੀਆ ਮੌਰਗੇਜ ਵਾਸਤੇ ਉਹ ਫਿਕਸ ਵਾਸਤੇ ਵੈਸੇ ਹੀ ਹਾਈ ਹੋ ਗਿਆ, ਵੇਰੀਏਬਲ ਵਾਸਤੇ ਇਟ ਸਟਿਲ ਇਜ਼ 5.25%। ਫਿਕਸ ਵਾਸਤੇ ਜੇ ਹੁਣ ਤੁਹਾਨੂੰ ਰੇਟ 4% ਮਿਲ ਰਿਹਾ they will not qualify you at 5.25, they will qualify you at 4+2%, ਔਰ 200 ਬੇਸਿਸ ਪੁਆਇੰਟ ਤੇ ਤੁਹਾਨੂੰ ਕੁਆਲੀਫਾਈ ਕਰਨਗੇ। So they will check ਜੇ ਰੇਟ 6% ਹੋ ਗਿਆ can you still handle the mortgages। ਹੁਣ ਰੋਲਾ ਇਹ ਹੈ ਕਿ people think
with the increased rates, the house prices are going to fall. Okay, the house prices are falling. ਪਰ ਜਿਹੜੀ ਤੁਹਾਡੀ ਇੱਕ GDS TDS ਰੇਸ਼ੋਜ਼ ਹੈਗੀਆਂ ਜਿਹਨੂੰ ਡੈਟ ਸਰਵਿਸ ਰੇਸ਼ੋਜ਼ ਕਹਿੰਦੇ ਆ, with the increased lending cost they will go higher. ਬੇਸ਼ੱਕ ਹੁਣ ਮਕਾਨ 12 ਲੱਖ ਦਾ ਅੱਜ ਦੀ ਰੇਟ ਦੇ ਵਿੱਚ ਮੰਨ ਲਓ ਕਿ 9 ਲੱਖ ਦਾ ਹੋ ਗਿਆ, ਤੁਹਾਡੇ ਕੋਲੋਂ ਫਿਰ ਵੀ ਬਾਏ ਨਹੀਂ ਕੀਤਾ ਜਾਣਾ ਕਿਉਂਕਿ ਤੁਹਾਡੀ ਬਾਇੰਗ ਐਬਿਲਿਟੀ, ਤੁਹਾਡੀ ਮੈਕਸਿਮਮ ਮੌਰਗੇਜ ਐਲੀਜੀਬਿਲਿਟੀ ਹੈਜ਼ ਕਮ ਡਾਊਨ ਡਿਊ ਟੂ ਇਨਕਰੀਜ਼ਡ ਰੇਟਸ. ਸੋ ਡੋਂਟ ਬੀ ਟੂ ਓਵਰ ਐਕਸਾਈਟਿਡ ਕਿ ਜੀ ਰੇਟ ਹੋਰ ਵੱਧ ਲੈਣ ਦਿਓ, ਅਸੀਂ 12 ਲੱਖ ਦਾ ਮਕਾਨ ਨੂੰ 6 ਲੱਖ 'ਚ ਲਵਾਂਗੇ. ਤੁਹਾਡੇ ਕੋਲੋਂ 6 ਲੱਖ ਦੇ ਉੱਤੇ ਵੀ ਨਹੀਂ ਲਿਆ ਜਾਣਾ ਮਕਾਨ, ਕਿਉਂਕਿ this is how the things are going to change everything. ਤੁਹਾਡਾ ਜਿਹੜੀਆਂ debt service ratios ਹੈ they are going to go up. So Mr. Sura, I keep telling people is that the debt service ratio है they are critical component to understand how you will qualify. ਹੁਣ ਜਦੋਂ ਰੇਟ ਘੱਟ ਸੀਗੇ ਲੋਕੀ 1.2 ਮਿਲੀਅਨ ਤੱਕ ਵੀ ਕੁਆਲੀਫਾਈ ਕਰਦੇ ਹੈ. ਹੁਣ ਜਦੋਂ ਰੇਟ ਵਧਣੇ ਸ਼ੁਰੂ ਹੋ ਗਏ ਹੈ ਤਾਂ the eligibility starts coming down. So if my GDS TDS ratios were within the range, let's say 6 months ago, with increased rate which is increased more than 2% now, with that my GDS TDS ratio has from here they have gone up here, and a mortgage eligibility which was at this point before has shrunk now. So I can't even buy a $600,000 house today if my down payment doesn't go up, that I am putting more money and I am able to cover the loss or not loss, the deficit if appraisal comes below your purchase price. So there is no idea to people how this is going to play out. ਬਾਇਰ ਸੋਚਦੇ ਆ ਕਿ ਪ੍ਰਾਈਸ ਇੰਨੇ ਗਿਰ ਜਾਣਗੇ ਕਿ ਉਹਨਾਂ ਲਈ ਨਾ ਮੌਜਾਂ ਹੋ ਜਾਣਗੀਆਂ, ਉਹ ਆਹ ਮਕਾਨ ਚੱਕਣਗੇ, ਆਹ ਚੱਕਣ. This is how they are thinking, but that's not going to happen. People who will never buy will never buy. People who will buy, they will buy in any market they come across. So what do you think about that? So again, at the end of the day, if your lenders can qualify you with your current financial status, I don't think there's an impossibility for them to purchase. At the end of the day, the bank's main job is to lend money, right? So are they going to stop lending money? No. So, there is an opportunity for buyers who have substantial down payments. You hit the nail right on the head. If you're unable to cover the potential deficit with a larger down payment, you're not buying that place. So, with the increased rates, it's certainly slowing things down, but there are people who have access to larger down payments. And those are the buyers. Those are the people that are going to do the transactions. So I think there's still good opportunity, but people like you says they shouldn't be anticipating a complete 50% drastic reduction in prices and be able to afford it if the rates are too high, right? So I mean, at the end of the day, if you're able to provide additional deposit monies, then great. If not, then you're going to wait. Yes, you're going to wait that's for pretty right. Or you're so going to ECB, which is a European Central Bank, ਉਹਨਾਂ ਨੇ ਵੀ ਕਿਹਾ ਕਿ ਹੁਣ ਸਾਡੀਆਂ ਜਿਹੜੀਆਂ ਮੌਜਾਂ ਮਸਤੀਆਂ ਨੇ ਖਤਮ ਹੋ ਗਈਆਂ ਤੁਹਾਡੀਆਂ. The rates are going to go up ਕਿਉਂਕਿ inflation outlook they have changed over the next year. The Reserve Bank of Australia hiked more than expected, up 50 basis points to 0.85% amid persistent inflation pressures. Meantime, the Reserve Bank of India also delivered a 50 basis point increase as consumer prices stayed at 7%,
in May. Norway's inflation accelerated to a fresh 13-year high, up 5.4% year over year. Mexico's consumer prices stayed high at 7.7 year over year, well above the central bank's 3% target. Inflation is raging across the globe. China's consumer prices slowed to 2.1% in May year over year. So underscoring weakness in household demand, Shanghai, the country's biggest manufacturing city, went back into lockdown just weeks after reopening, suggesting it could be sometime before restrictions are fully lifted. The economy worldwide is not looking right. I'm just wondering if this is going to be the beginning of the worldwide market crash, or just localized in certain municipalities, in certain countries. So it is 11:28 a.m. We have only 2 minutes left to end this program. We thank you for your participation. We appreciate you watching this broadcast anytime at your convenience, and we're so thankful. If you're watching this over YouTube, please like, subscribe, and share our YouTube channel among your friends, family. We promise to give you the correct information, the legit information. We will not sweet talk. We will give you what is true and what is going to affect your future home purchase or your current home sale. So to know how you can sell your property in this market in Greater Toronto area, give me a call 647-333-2273. But if you want to sell your house in Abbotsford, BC and surrounding municipalities, please give a call to Mr. Amritpal Sura at 778-999-1531. Looks like I said it correct this time. 778-999-51531 is his phone number. Please get a hold of Mr. Sura. He will be here every Thursday. If you have any questions for the market in Abbotsford, BC, you can shoot your questions to us at contact@paulcheema.com, or you can text it directly to Amritpal Sura 778-999-1531. Before we end the show, Mr. Sura, I end because this is an end. There is an end in people's life too. So PC24 and Paul Cheema and Amritpal Sura they all join you in your grief if your family member has left this world. It's time to enjoy the beautiful moments they spent with you. And we all pray for strength to you, to your family members, and at the same time we shall pray for peace to the departed soul. We will take your permission for today's broadcast. We will see you tomorrow at 10:30 a.m. to 11:30 a.m. Please feel free to ask any question anytime during the broadcast. You can call 647-333-2273. We can take your call live over this channel. Sometime today, if circumstances permit me, you may see me broadcasting directly from Electra project. I will be talking to one of their sales representatives right in their office, and hopefully you would like to watch that broadcast sometime between 1 to 3 p.m. today. Not sure about the exact timing, so stay tuned. Thank you very much once again for your love and trust for PC24 RE TV. Thank you very much. Goodbye. TV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. PC24 RE TV ਤੁਹਾਡਾ ਮੁੜ ਤੋਂ ਸਵਾਗਤ ਹੈ। ਸਾਡੇ ਕੋਲ ਅਖੀਰਲੇ 2-3 ਮਿੰਟ ਰਹਿੰਦੇ ਆ। ਅਸੀਂ ਕੁਇਕਲੀ ਇਕਨੋਮਿਕ ਅਪਡੇਟ ਦੀ ਗੱਲ ਕਰਾਂਗੇ। ਸਾਡੇ ਕੋਲ ਇੱਕ ਬੀਮੋ ਦੇ ਸੀਨੀਅਰ ਇਕਨੋਮਿਸਟ ਐਂਡ ਡਾਇਰੈਕਟਰ ਇਕਨੋਮਿਕਸ ਮਿਸਟਰ ਰੋਬਰਟ ਕੈਪਚਿਚ ਦੀ ਅਪਡੇਟ ਹੈਗੀ ਆ। ਉਹਨਾਂ ਨੇ ਕਿਹਾ ਕਿ ਜਿਹੜੀ ਕੈਨੇਡੀਅਨ ਹਾਊਸਿੰਗ ਮਾਰਕੀਟ ਹੈ ਬਹੁਤ ਜ਼ਿਆਦਾ ਕਰੈਕਸ਼ਨ 'ਚ ਜਾ ਰਹੀ ਹੈ। ਉਹਨਾਂ ਨੇ ਨਾਮ ਦਿੱਤਾ ਸਪਰਿੰਗ ਬ੍ਰੇਕਸ, BRAKES। ਬ੍ਰੇਕਾਂ ਲੱਗ ਗਏ ਜੀ ਪੂਰੀ ਤਰ੍ਹਾਂ। ਉਹ ਕਹਿੰਦੇ ਜੀ ਇੱਕ ਐਗਜ਼ਿਸਟਿੰਗ ਹੋਮ ਸੇਲ ਜਿਹੜੀ ਆ 8.6% ਡਰਾਪ ਹੋਈ ਹੈ ਇਨ ਸੀਜ਼ਨਲੀ ਐਡਜਸਟਿਡ ਟਰਮਸ
in May, leaving activity down at a hefty 21.7% from a year ago. Sales are now back in line with pre-COVID norms after running roughly 30% above that mark in the 18 months through February. New listing ਜਿਹੜੀਆਂ 4.4% ਵਧੀਆਂ ਨੇ ਜੀ ਮਹੀਨੇ ਦੇ ਵਿੱਚ, lifting the month supply of home for sale to 2.7%. That is still a low level, but inventories are accumulating with the sales to new listing ratio plunging to 557.5%. ਘੱਟ ਵਿਕ ਰਿਹਾ, ਜ਼ਿਆਦਾ ਆ ਰਿਹਾ। ਇਹ ਜਿਹੜੀ ਸਪਲਾਈ ਰੇਸ਼ੀਓ ਕਹਿੰਦੇ ਐਡਜਸਟ ਹੋ ਜਾਣੀ ਹੈ। ਬੈਂਚਮਾਰਕ ਨੈਸ਼ਨਲ ਪ੍ਰਾਈਸ ਜਿਹੜਾ 0.8% ਜਿਹੜਾ ਉਹ ਡ੍ਰੌਪ ਹੋਇਆ, slowing to 19.8% year over year from 23.6 in the prior month, and the average price is now 3.4% year over year, or down 11% from the February's high. वो कहते हैं जी the era of excess demand is now behind us, and we will reiterate one last time, since most, including Bank of Canada, now seem to have bought in. It was an acute bout of excess demand driven by some work lifestyle changes, deeply negative real interest rates and old-fashioned market psychology. उन चीज़ां कितनी जल्दी बदल गईयां। कहते जी इंटरस्ट रेट ਜਿਹੜੇ ਹੈ, ਤੁਸੀਂ ਦੇਖੋ ਕਿ ਅਸੀਂ 1.5% mortgage rates ਤੋਂ first fixed then variable to one where 5-year fixed rates are pushing past 5%, and variable rates are on their way to 4.5% by year end. By late summer, any still favorable rate holds will be gone. जिन्हां को rate hold है खत्म हो जाएंगे, and this new interest rate reality will be fully sinking in. At the same time, stress tests are now being conducted well above the prior 5.25% level for the fixed rate mortgages. तो इंटरस्ट ਜਿਹੜਾ ਸਟ੍ਰੈਸ ਟੈਸਟ ਹੈਗਾ ਉਹ 5.25% ਨਹੀਂ ਹੈਗਾ ਜੀ, ਉਹ ਹੈਗਾ ਕੰਟਰੈਕਟ ਰੇਟ ਪਲੱਸ 2%। ਜੇ ਤੁਹਾਨੂੰ ਰੇਟ 5% ਫਿਕਸ ਮਿਲ ਰਿਹਾ, ਤੁਹਾਡਾ ਕੁਆਲੀਫਾਈਂਗ ਟੈਸਟ ਜਿਹੜਾ ਹੈਗਾ ਜੀ 7% ਤੇ ਚੱਲਣਾ। ਇਹਦੇ ਕਰਕੇ ਹੁਣ ਜਿਹੜੇ ਪ੍ਰਾਈਵੇਟ ਇਨਵੈਸਟਰ ਹੈਗੇ ਦੇ ਆਰ ਪੁਲਿੰਗ ਆਊਟ, ਕਿਉਂਕਿ ਉਹਨਾਂ ਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਕੋਈ ਰਿਟਰਨ ਮਿਲਣੀ ਹੈ। ਸਾਈਕੋਲੋਜੀ ਬੜਾ ਇੰਪੋਰਟੈਂਟ ਫੈਕਟਰ ਹੈ ਜੀ। ਲੋਕਾਂ ਨੂੰ ਸੀਗਾ ਕਿ ਪ੍ਰਾਈਸ ਵਧੀ ਜਾਣੇ, ਉਹਨੇ ਇਨਵੈਸਟਰ ਨੂੰ, ਪ੍ਰਾਈਵੇਟ ਇਨਵੈਸਟਰ ਨੂੰ ਬਹੁਤ ਜ਼ਿਆਦਾ ਪੁੱਲ ਕੀਤਾ ਮਾਰਕੀਟ ਦੇ ਵਿੱਚ। ਹੁਣ ਜਿਹੜਾ ਉਹਨਾਂ ਨੇ ਰੀਸੈਂਟ ਸਰਵੇ ਕੀਤਾ ਹੈ ਨੈਨੋਜ਼ ਨੇ, ਉਹ ਕਹਿੰਦੇ ਜੀ 44% ਐਕਸਪੈਕਟ ਕਰਦਾ ਕਿ ਮਾਰਕੀਟ ਦੇ ਪ੍ਰਾਈਸ ਅਗਲੇ ਸਾਲ ਵਧਣੇ ਸ਼ੁਰੂ ਹੋ ਜਾਣਗੇ। ਇਹ ਬਹੁਤ ਹੀ ਜ਼ਿਆਦਾ ਡ੍ਰੌਪ ਹੈ ਪਿਛਲੇ ਸਾਲ ਅਰਲੀ ਇਨ ਦਾ ਈਅਰ, ਜਿਹੜਾ ਪ੍ਰੀ ਕੋਵਿਡ ਜਿਹੜੀ ਆ ਅਰਲੀ ਇਨ ਦਾ ਈਅਰ ਕਹਿੰਦੇ ਸੀਗੇ 64% ਪ੍ਰਾਈਸ ਵਧਣੇ ਆ। ਪ੍ਰੀ ਕੋਵਿਡ ਦੇ ਵਿੱਚ 40% ਲੋਕਾਂ ਦਾ ਗੈਸ ਸੀਗਾ ਕਿ ਪ੍ਰਾਈਸ ਵਧਣੇ ਆ। At the same time, 23% now expect lower prices, which is up from 6%. 6% ਤੋਂ 23% ਬੰਦੇ ਹੋ ਗਏ ਜੀ, ਕਹਿੰਦੇ ਜੀ ਇਹ ਘਟ ਜਾਣੇ ਆ ਪ੍ਰਾਈਸ ਜਿਹੜੇ ਆ। ਉਸ ਤੋਂ ਬਾਅਦ ਕਹਿੰਦੇ ਜੀ we have long argued that breaking the market psychology was the key to settling conditions back down, and that deed now looks to be about done. The bottom line ਦੀ ਗੱਲ ਕਰਦੇ, correction is underway. Prices will likely be under pressure into next year. Eventually, fundamental factors like demographics and rising building costs will put a floor under the resale market, especially in more favorable areas. But it will take time and some price discovery to swallow the interest rate shock. Here is ਕਹਿੰਦੇ ਆ ਕਿ ਦੂਸਰੀ ਗੱਲ, in a separate release, Canadian housing starts rose to a hefty 287,300 annualized units in May. The 3 and 6 month average 267,000 and 254,000 are still historically strong as well, and Canada is building most homes on record going back to 1950s, just above the same times as the 1970s boom on a per capita basis. Put it this way, he says, Canada really can't build any more than it already is. ਉਸ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਐਗਜ਼ਿਸਟਿੰਗ ਹੋਮ ਸੇਲ ਦੇ ਡਾਟਾ ਸ਼ੋ ਕੀਤੇ ਜੀ, ਕੈਨੇਡਾ ਵਾਈਡ ਮੰਥ ਓ ਮੰਥ 8.6% ਡਰੋਪ ਹੋਈਆਂ ਜੀ, ਈਅਰ ਓਵਰ ਈਅਰ 21.7% ਡਰੋਪ ਹੋਈਆਂ ਜੀ, ਈਅਰ ਟੂ ਡੇਟ ਜਿਹੜੀਆਂ 17.8% ਇਸ ਸਾਲ ਦੀਆਂ ਗੱਲ ਕੀਤੀ ਹੈ ਜੀ। ਇਹ ਹਾਲੀਫੈਕਸ ਦੇ ਵਿੱਚ 1.1% ਦੀ ਮੰਥ ਓਵਰ ਮੰਥ ਡਰੋਪ ਹੋਇਆ,
ਟੋਰਾਂਟੋ 'ਚ 9.3% ਦਾ ਹੋਇਆ, ਵਿਨੀਪੈਗ 2.5% ਡਰੋਪ ਹੋਇਆ, ਮੌਂਟਰੀਅਲ 1.1% ਦਾ ਹੋਇਆ, ਵੈਨਕੂਵਰ 18.4% ਦਾ ਹੋਇਆ, ਕੈਲਗਰੀ 15.9% ਡਰੋਪ ਹੋਇਆ, ਐਡਮਿੰਟਨ 7.2% ਡਰੋਪ ਹੋਇਆ, ਰਜਾਈਨਾ 7.6% ਅਪ ਗਿਆ ਜੀ। MLS ਹੋਮ ਪ੍ਰਾਈਸ ਇੰਡੈਕਸ ਜਿਹੜਾ ਉਹ 19.8 ਜਿਹੜਾ ਰਿਡਿਊਸ ਹੈ ਈਅਰ ਟੂ ਡੇਟ ਹੈਗਾ 26.5%। ਹਾਊਸਿੰਗ ਸਟਾਰਟ ਜਿਹੜੀ ਆਪਾਂ ਗੱਲ ਕੀਤੀ ਹੈ 287,300 ਦਾ ਚੱਲ ਰਿਹਾ ਇਸ ਵਕਤ, ਇਨ 100,000 ਦੀ ਗੱਲ ਹੋ ਰਹੀ ਹੈ ਜੀ। ਓਨਟੈਰੀਓ ਦੇ ਵਿੱਚ 93,700 ਜਿਹੜੇ ਨਵੇਂ ਮਕਾਨ ਸ਼ੁਰੂ ਹੋਏ ਆ। ਸਭ ਤੋਂ ਜ਼ਿਆਦਾ ਸ਼ੁਰੂ ਹੋਏ ਆ ਤੁਹਾਡੇ ਕਬੈਕ ਦੇ ਵਿੱਚ, ਨਹੀਂ ਸੌਰੀ ਓਨਟੈਰੀਓ ਵਿੱਚ ਉਸ ਤੋਂ ਬਾਅਦ ਕਬੈਕ ਦੇ ਵਿੱਚ 71.1%। ਇਹ ਸੀਗੀ ਸਾਰੀ ਅੱਜ ਦੀ ਇਕਨੋਮਿਕ ਅਪਡੇਟ। ਤੁਸੀਂ ਤਿਆਰ ਹੋ ਜਾਓ 7% ਇੰਟਰਸਟ ਰੇਟ ਲਈ, ਕਿਉਂਕਿ ਦਿਸ ਇਜ਼ ਗੋਇੰਗ ਟੂ ਬੀ ਦ ਰਿਐਲਿਟੀ। ਇਹਦੇ ਨਾਲ ਹੀ ਸਾਡਾ ਅੱਜ ਦਾ ਪ੍ਰੋਗਰਾਮ ਖਤਮ ਕਰਨ ਦੀ ਆਗਿਆ ਦਿਓ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਸਹਾਨੁਭੂਤੀ ਰੱਖਦੇ ਹਾਂ ਜਿਨ੍ਹਾਂ ਦੇ ਪਰਿਵਾਰਾਂ ਜੀ ਅੱਜ ਉਹਨਾਂ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਤੁਹਾਨੂੰ ਰੱਬ ਦਾ ਭਾਣਾ ਮੰਨਣ ਦਾ ਬਲ ਬਖਸ਼ੇ। ਪੌਲ ਚੀਮਾ ਅਤੇ PC24 RE TV ਦੀ ਸਾਰੀ ਟੀਮ ਤੁਹਾਡੇ ਦੁੱਖ ਵਿੱਚ ਸ਼ਰੀਕ ਹੈ। ਅਸੀਂ ਉਹਨਾਂ ਦੇ ਅੱਗੇ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਰੱਖੇ ਅਤੇ ਆਵਾਗਮਨ ਦੇ ਚੱਕਰ ਤੋਂ ਮੁਕਤ ਕਰੇ। ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਫੇਰ ਮਿਲਾਂਗੇ 10:30 ਤੋਂ 11:30 ਵਜੇ। ਕਿਰਪਾ ਕਰਕੇ ਸਾਡੇ YouTube ਚੈਨਲ PC24 RE TV ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਓ। ਇਹਦੇ ਨਾਲ ਸਾਨੂੰ ਬੜੀ ਵੱਡੀ ਮਦਦ ਮਿਲੇਗੀ ਤੁਹਾਡੇ ਕੋਲੋਂ। ਇਹ ਪ੍ਰੋਗਰਾਮ ਟੋਟਲੀ ਫ੍ਰੀ ਹੈ। ਤੁਹਾਡਾ ਆਪਣਾ ਬਿਜ਼ਨਸ ਹੈ, ਤੁਸੀਂ ਪ੍ਰਮੋਟ ਕਰਨਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਲਓ। ਸਾਨੂੰ ਖੁਸ਼ੀ ਹੋਏਗੀ ਤੁਹਾਡੇ ਬਿਜ਼ਨਸ ਨੂੰ ਸਾਡੇ ਬਿਜ਼ਨਸ ਦੇ ਨਾਲ ਜੋੜ ਕੇ। ਮਕਾਨ ਲੈਣਾ ਜਾਂ ਵੇਚਣਾ ਜਾਂ ਮੌਰਗੇਜ ਚਾਹੀਦੀ ਹੈ, ਫਸਟ ਸੈਕਿੰਡ ਪ੍ਰਾਈਵੇਟ ਫੰਡਸ ਅਵੇਲੇਬਲ ਆ। ਕਾਲ ਕਰ ਲੈਣਾ 647 333 2273 ਦੇ ਉੱਤੇ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਫੋਰ ਆ ਰਿਲਾਇਬਲ ਲੀਗਲ PC24 RE TV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਅਤੇ ਪ੍ਰੋਗਰਾਮਰ ਪੌਲ ਚੀਮਾ। ਮੈਂ ਰੀਅਲ ਸਟੇਟ ਬ੍ਰੋਕਰ ਵੀ ਹਾਂ ਅਤੇ ਨਾਲ ਮੈਂ ਮੌਰਗੇਜ ਬ੍ਰੋਕਰ ਵੀ ਹਾਂ ਵਿਦ ਅਕਾਲ ਮੌਰਗੇਜਿਸ ਵਿਦ ਲਾਇਸੈਂਸ ਨੰਬਰ 10845 ਵੇਅਰ ਵਨਸ ਵੀ ਸੇ ਯੈਸ ਵੀ ਸਟੈਂਡ ਬਿਹਾਈਂਡ ਆਵਰ ਪ੍ਰੋਮਿਸ। ਅਸੀਂ ਮੌਰਗੇਜ ਦੀਆਂ ਗੱਲਾਂ ਕੁਛ ਥੋੜ੍ਹੇ ਪਹਿਲਾਂ ਕਰਕੇ ਹਟੇ ਹਾਂ ਕਿ ਮੌਰਗੇਜ ਕਿੱਧਰ ਨੂੰ ਜਾ ਰਹੀ ਹੈ, ਕਿੱਦਾਂ ਹੋ ਸਕਦੇ ਆ। ਸਾਨੂੰ ਇਹ ਦਿਖ ਰਿਹਾ ਕਿ ਜਿਹੜੀ ਮੌਰਗੇਜ ਦੇ ਰੇਟਸ ਜਿਹੜੇ ਹੈਗੇ ਆ ਹਲੇ ਵੀ ਕਿਤੇ ਟਿਕਣ ਦਾ ਨਾਮ ਨਹੀਂ ਲੈ ਰਹੇ। ਜਿਹੜੀ ਇਨਫਲੇਸ਼ਨ ਹੈ ਇਸ ਵਕਤ, ਇਨਫਲੇਸ਼ਨ ਜਿਹੜੀ ਹੈ ਬਹੁਤ ਹੀ ਜ਼ਿਆਦਾ ਵਧੀ ਹੋਈ ਹੈ ਅਤੇ ਇਨਫਲੇਸ਼ਨ ਦੇ ਚਲਦੇ ਜਿਹੜੀ ਮਾਰਕੀਟ ਹੈਗੀ ਆ ਉਹ ਵੀ ਬੜੀ ਅਨਸਰਟਨ ਹੈਗੀ ਆ। ਇਨਫਲੇਸ਼ਨ ਨੂੰ ਜਿਵੇਂ ਬੈਂਕ ਆਫ ਕੈਨੇਡਾ ਕਹਿ ਰਿਹਾ ਸੀਗਾ ਕਿ ਅਸੀਂ ਬੜੀ ਜਲਦੀ ਇਹਨੂੰ ਕੰਟਰੋਲ ਕਰ ਲਵਾਂਗੇ, ਪਰ ਹਾਲੇ ਤੱਕ ਇਹਦੇ 'ਤੇ ਕੰਟਰੋਲ ਤਾਂ ਹੋਇਆ ਨਹੀਂ ਗਾ। ਇਨਫਲੇਸ਼ਨ ਦੇ ਚਲਦੇ ਹੋਏ ਜਿਹੜਾ ਕਿ ਸਰਕਾਰ ਕੋਸ਼ਿਸ਼ ਪੂਰੀ ਕਰੇਗੀ ਜੀ ਕਿ ਆਪਣੀ ਜੁਲਾਈ 13, ਸਤੰਬਰ 7, ਅਕਤੂਬਰ 26 ਅਤੇ ਫਿਰ ਦਸੰਬਰ 7 ਨੂੰ ਜਿਹੜੀਆਂ ਇਹਨਾਂ ਦੀਆਂ ਅਨਾਊਂਸਮੈਂਟਾਂ ਹੋਣੀਆਂ ਨੇ ਉਹਦੇ 'ਚ ਇਹ ਬੜੇ ਸਟਰੋਂਗ ਮੇਜਰਸ ਲੈਣ ਲੱਗੇ ਆ। ਜੇ ਜਿਵੇਂ ਕਿ ਲੋਕਾਂ 'ਚ ਅੰਦਾਜ਼ੇ ਲਗਾਏ ਜਾ ਰਹੇ ਹੈ ਕਿ ਜੁਲਾਈ 13 ਨੂੰ 75 ਬੇਸਿਸ ਪੁਆਇੰਟ ਦਾ ਉਛਾਲ ਆਉਣਾ, ਇਹਦੇ ਨਾਲ ਮਾਰਕੀਟ ਨੂੰ ਝਟਕਾ ਹੋਰ ਪੈਣਾ ਜੀ। ਉਸ ਤੋਂ ਬਾਅਦ ਜੇ ਇਨਫਲੇਸ਼ਨ ਨਹੀਂ ਘਟੀ ਦੈਨ ਇਟਸ ਗੋਇੰਗ ਟੂ ਬੀ ਫਰਦਰ ਇਨਕਰੀਜ਼ ਟੂ ਏ ਵੈਰੀ ਲਾਰਜ ਨੰਬਰ। ਹੁਣ ਅਸੀਂ ਇੱਕ ਰਿਪੋਰਟ ਦੇਖ ਰਹੇ ਸੀਗੇ ਜਿਹੜੀ ਕਿ ਬੈਟਰ ਡਵੈਲਿੰਗ ਵਾਲਿਆਂ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। April 27 ਦੀ ਰਿਪੋਰਟ ਸੀਗੀ, ਉਹ ਪੁਰਾਣੀ ਰਿਪੋਰਟ ਹੈ, ਪਰ ਉਹਦੇ 'ਚ ਇਹਨਾਂ ਨੇ ਇਹ ਲਿਖਿਆ ਸੀਗਾ ਕੈਨੇਡਾ ਦੀ ਜਿਹਨੇ 5 ਸਾਲ ਦੀਆਂ ਫਿਕਸਡ ਮੌਰਗੇਜ ਰੇਟਸ ਹੈਗੇ ਆ ਉਹ 5% ਹੈਗੇ ਆ। April 'ਚ ਉਹਨਾਂ ਨੇ ਇਹ ਕਰ ਦਿੱਤਾ ਸੀਗਾ, ਪਰ ਉਹਨਾਂ ਦੀ ਇੱਕ ਜਿਹੜੀ ਪ੍ਰੈਡਿਕਸ਼ਨ ਆ ਉਹ ਬੜੀ ਹੀ ਦਿਲ ਹਿਲਾਉਣ ਵਾਲੀ ਹੈ। ਉਹ ਇਹ ਹੈਗੀ ਆ ਕਿ ਜਿਹੜੇ ਕੈਨੇਡੀਅਨ 5 ਈਅਰ ਫਿਕਸਡ ਮੌਰਗੇਜ ਰੇਟਸ ਜਿਹੜੇ ਹੈਗੇ ਆ ਉਹ 7% ਤੱਕ ਵੀ ਜਾ ਸਕਦੇ। So I will just give you some time to process this information. ਉਹ ਕਹਿੰਦੇ ਆ ਕਿ ਅਗਲੇ 5 ਸਾਲਾਂ 'ਚ 5 ਸਾਲ ਫਿਕਸਡ ਰੇਟ ਮੌਰਗੇਜ ਜਿਹੜੇ ਆ they are expected to gradually climb. Interest costs are forecast between 5.3% and 6.3% by the second quarter of 2022. ਆਪਾਂ ਸੈਕੰਡ ਕੁਆਟਰ ਚੱਲ ਰਹੇ ਹਾਂ, 5.3 ਦੇ ਨੇੜੇ ਸੀ ਪਹੁੰਚਣ ਵਾਲੇ ਹਾਂ, and then rise to 5.3 to 7% in the fourth quarter of 2022. ਜਿਹੜੀ ਲੋ ਰੇਂਜ ਹੈਗੀ ਆ ਉਹ ਅੱਜ ਦੇ ਬਰਾਬਰ ਹੀ ਚੱਲ ਰਹੀ ਹੈ,
ਪਰ ਜੇ 7% 'ਤੇ ਤੁਹਾਡੇ ਰੇਟ ਚਲੇ ਗਏ ਤਾਂ ਇਹਦੇ ਨਾਲ ਜੋ ਥੱਲੇ ਪੈਣੀ ਹੈ ਤੁਸੀਂ ਅੱਜ ਇਮੈਜਿਨ ਕਰ ਸਕਦੇ ਹੋ। 7% ਦੇ ਨਾਲ ਮੌਰਗੇਜ ਦੇ ਰੇਟ ਦੇ ਉੱਤੇ ਇੰਨਾ ਕਿਸ਼ਤ ਉੱਤੇ ਫਰਕ ਪਏਗਾ, ਆਪਾਂ ਤੁਹਾਨੂੰ ਇੱਥੇ ਕੈਲਕੂਲੇਟ ਕਰਕੇ ਦੱਸਾਂਗੇ ਥੋੜ੍ਹੀ ਦੇਰ ਨੂੰ। 5% ਤੇ 7% ਦੀ ਮੌਰਗੇਜ ਮਕਾਨਾਂ ਦੀ ਜਿਹੜੀ ਕੀਮਤਾਂ ਨੇ, ਜੇ ਅਸੀਂ $1 ਮਿਲੀਅਨ ਨੂੰ ਬੇਸ ਲੈ ਕੇ ਚੱਲੀਏ, $1 ਮਿਲੀਅਨ ਦੇ ਉੱਤੇ ਤੇ ਆਪਣੇ ਤਕਰੀਬਨ ਸਾਰੇ ਮਕਾਨ ਅੱਜ ਕੱਲ੍ਹ ਹੈਗੇ ਹੀ ਹੈ, ਜੇ ਤੁਸੀਂ ਚੰਗੀ ਡਿਵੈਲਿੰਗ ਆਪਣੇ ਲਈ ਦੇਖ ਰਹੇ ਹੋ। ਜੇ ਅਸੀਂ 5% ਦੇ ਉੱਤੇ ਉਹਨੂੰ ਰੇਟ ਲੈ ਕੇ ਚੱਲਦੇ ਹਾਂ, ਤੇ ਤੁਸੀਂ ਇਹ ਦੇਖੋ ਕਿ 5% ਦੇ ਉੱਤੇ ਸਾਡੀ, ਅਸੀਂ ਕੱਲ੍ਹ ਪਰਸੋਂ ਕਿਸ਼ਤ ਬਣਾ ਰਹੇ ਸੀਗੇ ਕਿ ਜੇ 1 ਮਿਲੀਅਨ ਦੀ ਸਾਡੀ ਮੌਰਗੇਜ ਹੈਗੀ ਆ, ਤੁਸੀਂ ਇੱਥੇ ਡਾਟਾ ਦੇਖੋਗੇ, ਜੇ ਅਸੀਂ 1 ਮਿਲੀਅਨ ਦੀ ਸਾਡੇ ਕੋਲ ਪਰਚੇਜ਼ ਪ੍ਰਾਈਸ ਆ ਪ੍ਰੋਪਰਟੀ ਦੇ ਉੱਤੇ, ਅਸੀਂ ਉਹ 'ਤੇ ਮੰਨ ਲਓ 20% ਡਾਊਨ ਪੇਮੈਂਟ ਕੀਤੀ ਆ, 2 ਲੱਖ ਦੀ ਡਾਊਨ ਪੇਮੈਂਟ ਆ ਗਈ। 35 ਸਾਲ ਦੀ ਅਸੀਂ ਐਮੋਰਟਾਈਜ਼ੇਸ਼ਨ ਲੈ ਕੇ ਚੱਲ ਰਹੇ ਹਾਂ। 30 ਸਾਲ ਦੀ ਐਮੋਰਟਾਈਜ਼ੇਸ਼ਨ ਦੇ ਨਾਲ ਇਹ ਇੱਦਾਂ ਦਾ ਕਿ ਮੂਵ ਵੀ ਨਹੀਂ ਕਰਦਾ। ਇੰਟਰਸਟ ਅਸੀਂ ਲੈ ਕੇ ਚੱਲਦੇ ਹਾਂ 5%, ਜਿਹੜਾ ਕਿ ਅਸੀਂ ਅੰਦਾਜ਼ਨ ਕਰ ਰਹੇ ਹਾਂ ਕਿ ਅੱਜ ਹੋਊਗਾ, ਠੀਕ ਹੈ। ਪ੍ਰੋਵਿੰਸ ਅਸੀਂ ਲੈ ਕੇ ਚੱਲਦੇ ਹਾਂ ਓਨਟੇਰੀਓ ਦੇ ਵਿਚਕਾਰ ਅਸੀਂ ਕੈਲਕੂਲੇਟ ਕਰਦੇ ਹਾਂ, ਸਾਡੀ ਕਿਸ਼ਤ ਬਣਦੀ ਹੈ ਜੀ $4270 5% ਦੇ ਨਾਲ, 8 ਲੱਖ ਦੀ ਮੌਰਗੇਜ ਦੇ ਉੱਤੇ $4270। ਮਤਲਬ ਹੈ ਕਿ 8 5 40, ਕੋਈ $510 ਜਾਂ $15 ਦੇ ਨੇੜੇ ਤੇੜੇ ਲੈ ਲਈਏ ਆਪਾਂ, 1 ਲੱਖ ਦੇ ਪਿੱਛੇ ਜੇ 5% ਦਾ ਵਿਆਜ ਹੋਇਆ। ਹੁਣ ਤੁਸੀਂ ਇਹ ਦੇਖੋ ਕਿ ਜੇ ਇਹੀ ਰੇਟ ਤੁਹਾਡਾ 7% ਦੇ ਚਲਾ ਜਾਏ ਤਾਂ ਕੀ ਹਾਲ ਹੋਏਗਾ। 4270 ਨੂੰ ਯਾਦ ਰੱਖਿਓ, ਤੇ 4270 ਤੋਂ ਬਾਅਦ ਆਪਾਂ ਚੱਲਦੇ ਹਾਂ 7% ਦੇ ਉੱਤੇ, ਤੁਹਾਡੀ ਪੇਮੈਂਟ ਹੋ ਜਾਂਦੀ $5270, 5269। तो 4200 माइनस 5200, $1000 ਪਰ ਮੰਥ, $1100 ਪਰ ਮੰਥ ਤੁਹਾਡੀ ਇਹ ਵੱਧ ਜਾਣੀ ਹੈ ਮੌਰਗੇਜ 7% ਦੇ ਉੱਤੇ। ਹੁਣ ਤੁਸੀਂ ਇਮੈਜਿਨ ਕਰੋ ਕਿ 7% ਦੇ ਉੱਤੇ ਮਕਾਨ ਲੈਣਾ ਕਿੰਨਾ ਕੁ ਸੌਖਾ ਤੇ ਕਿੰਨਾ ਕੁ ਔਖਾ ਹੋਏਗਾ। ਸੋ ਟਾਈਮ ਇਹ ਆ ਕਿ ਤੁਸੀਂ ਅਗਲੇ 5 ਸਾਲਾਂ ਲਈ ਅੱਜ ਹੀ ਆਪਣੇ ਆਪ ਨੂੰ ਬੰਨ ਲਵੋ ਤਾਂ ਕਿ ਤੁਹਾਨੂੰ ਇਹ ਪ੍ਰੋਬਲਮ ਨਾ ਨਹੀਂ ਪਈ। ਇਹ ਗੱਲ ਕਰਦੇ ਹਾਂ ਆਪਾਂ 4th ਕੁਆਰਟਰ ਦੀ, ਜਿਹੜਾ ਕਿ ਤੁਹਾਡੇ ਸਾਹਮਣੇ ਆਉਣ ਵਾਲਾ ਹੈ। ਦੂਸਰੀ ਗੱਲ ਉਹ ਕਹਿੰਦੇ ਕਿ ਜਿਹੜੇ ਮੌਰਗੇਜ ਰੇਟਸ ਆ ਉਹ ਨੈਕਸਟ ਈਅਰ ਪੀਕ ਤੇ ਚਲੇ ਜਾਣਗੇ, ਉਸ ਤੋਂ ਬਾਅਦ ਇਹ ਡਿੱਗਣੇ ਸ਼ੁਰੂ ਹੋ ਜਾਣਗੇ। The first quarter of 2023 is forecast at 5.3 to 7.15, a slight climb on the high end of the range। ਕਹਿੰਦੇ ਆ 2023 ਦੇ ਐਂਡ ਤੱਕ ਰੇਟ ਜਿਹੜੇ ਆ ਫਿਰ 4.85 ਤੋਂ 6.75 ਦੇ ਦੌਰ ਆਲੇ ਦੁਆਲੇ ਡਿੱਗਣਗੇ, ਇੰਡੀਕੇਟਿੰਗ ਇਕਨੋਮਿਕ ਸਲੋਡਾਊਨ। ਉਹ ਸਰਪ੍ਰਾਈਜ਼ ਨਹੀਂ ਹੋਣਾ, ਕਹਿੰਦੇ ਬਹੁਤ ਜ਼ਿਆਦਾ, since inflation और rising rates both lead to lower demand। ਇਸ ਵਕਤ ਕਈ ਕਹਿੰਦੇ ਆ ਰਿਸਕ ਅਨਸਰਟਨਟੀਜ਼ ਐਗਜ਼ਿਸਟ ਕਰਦੀਆਂ ਨੇ। ਬੈਂਕ ਆਫ ਕੈਨੇਡਾ no longer sees inflation cooling on its own or in a reasonable amount of time। ਸੋ ਇਹਦਾ ਮਤਲਬ ਹੈ ਕਿ ਇਸ ਵਕਤ ਬੈਂਕ ਆਫ ਕੈਨੇਡਾ ਵੀ ਥੋੜ੍ਹਾ ਜਿਹਾ ਜਿਹੜਾ ਅਨਸਰਟਨ ਹੋ ਗਿਆ ਆਪਣੇ ਆਊਟਪੁੱਟ ਦੇ ਉੱਤੇ। ਇਹ ਬੈਟਰ ਡਵੈਲਿੰਗ ਦੀ ਰਿਪੋਰਟ ਤੁਹਾਡੇ ਨਾਲ ਡਿਸਕਸ ਕਰ ਰਹੇ ਹਾਂ। ਕਹਿੰਦੇ ਆ ਕਿ ਇੱਕ ਅਨਸਰਟਨਟੀ ਤੇ ਹੈਗੀ ਆ, ਜਿਹੜਾ ਦਾ era of dirt cheap rates is in the rear view mirror। ਕਿ ਮੈਨੂੰ ਨਹੀਂ ਪਤਾ ਕਿ ਹੁਣ ਇਹ ਰੇਟ ਥੱਲੇ ਹੋਣਗੇ ਕਿ ਨਹੀਂ ਹੋਣਗੇ, ਮਕਾਨਾਂ ਦੇ ਕਿੰਨੇ ਕੁ ਥੱਲੇ ਹੋਣਗੇ, ਕਿੰਨੇ ਕੁ ਤੱਕ ਲੋਕੀ ਵੇਚਣਗੇ। ਆਰ ਵੀ ਲੁਕਿੰਗ ਟੂਵਰਡਸ ਰਿਸੈਸ਼ਨ। ਜਿਨ੍ਹਾਂ ਲੋਕਾਂ ਨੇ 2.5-3% ਤੇ ਮੌਰਗੇਜ ਰਿਨਿਊ ਕਰਾਈਆਂ ਨੇ, 5 ਸਾਲਾਂ ਬਾਅਦ ਜੋ ਮੌਰਗੇਜ ਰਿਨਿਊਵਲ ਆਉਣੀ ਹੈ, ਉਹਨਾਂ ਨੂੰ ਹਾਈ ਮੌਰਗੇਜ ਪੈਣੀ ਹੈ, ਜਦ ਕਿ ਇਨਕਮ ਜਿਹੜੀ ਆ ਇਨਕਰੀਜ਼ ਨਹੀਂ ਹੋ ਰਹੀ। ਵੇਅਰ ਆਰ ਵੀ ਹੈਡਡ। ਬੈਂਕ ਆਫ ਕੈਨੇਡਾ ਨੇ ਜਿਹੜੀਆਂ ਰੇਟਸ ਹੈਗੇ ਆਪਣੇ ਨੈਕਸਟ 13 ਜੁਲਾਈ ਨੂੰ ਅਨਾਊਂਸ ਕਰਨੇ ਆ ਜੀ, ਫਿਰ ਸੈਪਟੰਬਰ 7 ਨੂੰ ਅਨਾਊਂਸ ਕਰਨੇ ਆ ਜੀ, ਫਿਰ ਅਕਤੂਬਰ 26 ਨੂੰ ਅਨਾਊਂਸ ਕਰਨੇ ਆ ਜੀ, ਫਿਰ ਦਸੰਬਰ 7 ਨੂੰ ਕਰਨੇ। ਇਹਦਾ ਮਤਲਬ ਹੈ ਕਿ ਹਾਲੇ 4 ਵਾਰ ਤੁਹਾਡੇ ਤੇ ਹੋਰ ਹੋਣ ਵਾਲੇ ਆ। ਹੁਣ ਇਹਨਾਂ ਵਾਰਾਂ ਤੋਂ ਤੁਸੀਂ ਆਪਣੇ ਨੂੰ ਕਿੱਦਾਂ ਡੌਜ ਕਰਦੇ ਹੋ, ਇਹ ਦੇਖਣ ਵਾਲੀ ਚੀਜ਼ ਆ। ਹੁਣ ਇਹਦੇ ਨਾਲ ਅਸੀਂ ਤੁਹਾਨੂੰ ਇਹੀ ਦੱਸ ਸਕਦੇ ਹਾਂ ਕਿ ਜਦੋਂ ਇਹ ਰੇਟ ਵਧਣੇ ਆ, ਮਕਾਨਾਂ ਦੀਆਂ ਕੀਮਤਾਂ ਵੀ ਘਟਣਗੀਆਂ। ਕੀਮਤਾਂ ਘਟਣ ਦੇ ਨਾਲ ਤੁਹਾਡੀ ਅਫੋਰਡੇਬਿਲਿਟੀ ਵੀ ਘਟੇਗੀ।
ਇਸ ਕਰਕੇ ਉਹ ਮਕਾਨ ਜੇ 8 ਦਾ ਹੋਇਆ ਤੁਹਾਡੀ ਅਫੋਰਡੇਬਿਲਿਟੀ 6 ਤੇ ਹੋ ਜਾਣੀ, ਜੇ ਮਕਾਨ 12 ਦਾ ਹੋਇਆ ਤੁਹਾਡੀ ਅਫੋਰਡੇਬਿਲਿਟੀ ਮਿਲੀਅਨ ਦੀ ਹੋ ਜਾਣੀ। ਸੋ ਇਹ ਜਿਹੜੀ ਹੈ ਟੌਮ ਐਂਡ ਜੈਰੀ ਰੇਸ ਜਿਹੜੀ ਹੈ ਤੁਹਾਡੀ ਚੱਲਦੀ ਰਹਿਣੀ ਆ। ਸੋ ਮੇਰੀ ਸਲਾਹ ਇੱਕੋ ਹੈ, ਮੰਨ ਲਓ ਜੇ ਮੰਨ ਸਕਦੇ ਹੋ, ਜੇ ਤੁਹਾਡੇ ਕੋਲ ਅੱਜ ਮੀਨਸ ਹੈਗੇ ਆ ਪ੍ਰੋਪਰਟੀ ਬਾਏ ਕਰਨ ਦੇ, ਡੂ ਨਾਟ ਹੈਜ਼ੀਟੇਟ। ਜੇ ਤੁਸੀਂ ਮਕਾਨ ਅਪਗ੍ਰੇਡ ਕਰ ਰਹੇ ਹੋ ਜਾਂ ਡਾਊਨਗ੍ਰੇਡ ਕਰ ਰਹੇ ਹੋ, ਤੇ ਤੁਸੀਂ ਇਹ ਦੇਖ ਲਓ ਕਿ ਜਿੱਦਾਂ ਵੇਚੋਗੇ ਉੱਦਾਂ ਹੀ ਖਰੀਦੋਗੇ, ਕਿ ਮਾਰਕੀਟ ਦਾ ਰਿਲੇਟਿਵ ਰਹੂਗੀ ਤੁਹਾਡੇ ਵਾਸਤੇ ਵੀ। ਇਟ ਇਜ਼ ਟਾਈਮ ਦੈਟ ਯੂ ਮਸਟ ਟੇਕ ਦ ਨੈਕਸਟ ਸਟੈਪ। ਅਸੀਂ ਹੁਣ ਅਗਲੇ ਆਪਣਾ ਜਿਹੜਾ ਸਾਡਾ ਸੈਗਮੈਂਟ ਹੈ, ਅਸੀਂ ਤੁਹਾਡੇ ਨਾਲ ਉਹਦੀ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗੇ ਕਿ ਅਗਲਾ ਜਿਹੜਾ ਇਕੋਨਮੀ ਹੈ ਉਹ ਸਾਡੀ ਕਿੱਧਰ ਨੂੰ ਜਾ ਰਹੀ ਹੈ, ਅਤੇ ਇਹ ਦੁਨੀਆ ਕਿਹੜੇ ਪਾਸੇ ਚੱਲ ਰਹੀ ਹੈ। ਸਾਨੂੰ ਇੱਕ ਛੋਟਾ ਜਿਹਾ ਵਕਫਾ ਦਿਓ, ਅਸੀਂ ਮੁੜ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ। ਆਰ ਯੂ ਲੁਕਿੰਗ ਫੋਰ ਅ ਰਿਲਾਇਬਲ ਡੋਨਲੀ, ਕਿਉਂਕਿ ਬੜੀ ਹੈਵੀ ਪ੍ਰਾਈਜ਼ ਲਿਸਟਿੰਗ ਸੀਗੀ, ਇਹ ਥੋੜ੍ਹਾ ਜਿਹਾ ਔਖਾ ਵਿਕੀ ਹੈ। ਉਹਦੀ ਵਜ੍ਹਾ ਹੈ ਕਿ ਮਾਰਕੀਟ ਲਿਸਟ ਕਰਨ ਤੋਂ ਕੁਛ 1.5 ਕੁ ਮਹੀਨੇ ਬਾਅਦ ਇੱਕਦਮ ਹੀ ਡਾਊਨ ਟਰਨ ਚਲੀ ਗਈ। ਇੰਨੀਆਂ ਮਹਿੰਗੀਆਂ ਪ੍ਰਾਪਰਟੀਆਂ ਹਰ ਕੋਈ ਖਰੀਦਣ ਯੋਗ ਵੀ ਨਹੀਂ ਹੁੰਦਾ, ਕਿਉਂਕਿ ਮੌਰਗੇਜ ਦੀ ਵੀ ਲਿਮਿਟ ਆ, ਉਸ ਤੋਂ ਉੱਤੇ ਤੁਹਾਨੂੰ ਆਪਣੇ ਪੈਸੇ ਲੈ ਕੇ ਆਉਣੇ ਪੈਂਦੇ, ਜਿਹੜਾ ਕਿ ਮੇਰੇ ਕਲਾਇੰਟ ਇਸ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਸੀਗੇ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਇੰਨੇ ਇੱਕਦਮ ਨਹੀਂ ਵਿਕਣਾ। ਸੋ ਐਨੀਵੇਜ਼, ਅਸੀਂ ਜਿੰਨੇ ਵੀ ਲੋ ਬਾਲ ਆਫਰਸ ਆਏ ਹੈ, ਮੈਂ ਆਪਣੇ ਕਲਾਇੰਟ ਨੂੰ ਇੱਕ ਵਾਰੀ ਨਹੀਂ ਇਹ ਸੁਜੈਸਟ ਕੀਤਾ ਕਿ ਤੁਸੀਂ ਇਹਨਾਂ ਨੂੰ ਐਕਸੈਪਟ ਕਰੋ। ਅਸੀਂ ਬਹੁਤ ਵੇਟ ਕੀਤੀ, ਮੇਰੇ ਖਿਆਲ ਮੇਰੇ ਕੋਲ ਡੋਨਲੀ ਡਰਾਈਵ ਦੇ ਘੱਟੋ ਘੱਟ 7 ਕਿ 8 ਆਫਰ ਜਿਹੜੇ ਹੈ 2.5 ਮਿਲੀਅਨ ਡਾਲਰ ਦੇ ਮੇਰੇ ਥਰੂ ਹੀ ਪਾਉਣ ਵਾਸਤੇ ਆਫਰ ਆਏ। ਉਹਨਾਂ ਸਾਰਿਆਂ ਨੂੰ ਨਾ ਕਰ ਦਿੱਤੀ ਗਈ, ਕਿਉਂਕਿ ਅਸੀਂ ਆਲਰੇਡੀ ਹੀ ਪ੍ਰਾਈਜ਼ ਸਬਸਟੈਂਸ਼ਲੀ ਡਰੋਪ ਕੀਤਾ ਹੋਇਆ ਸੀਗਾ। ਹਾਰ ਕੇ ਜਿਹੜਾ ਸਾਡੇ ਕੋਲ ਆਫਰ ਆਇਆ ਉਹ ਵੀ ਬੜਾ ਲੋ ਸ਼ੁਰੂ ਕੀਤਾ, ਪਰ ਮੈਨੂੰ ਪਤਾ ਸੀ ਕਿ ਮੋਟੀਵੇਟਡ ਹੈਗੇ, ਦੈਟ ਇਜ਼ ਪਾਰਟ ਆਫ ਮਾਈ ਜੌਬ ਟੂ ਫਿਗਰ ਆਊਟ। Eventually, we ended up selling that property for nearly 100% of the asking price, ਜਿਹੜਾ ਅਸੀਂ reduced price ਕੀਤਾ ਸੀਗਾ। ਮੈਂ ਨਹੀਂ ਸੀ ਕੀਤਾ, ਮੇਰੇ ਕਲਾਇੰਟ ਨੇ ਕੀਤਾ ਸੀਗਾ। ਉਹ ਕਹਿੰਦੇ ਸੀ ਕਿ they can turn around this loss into a huge profit if they can get a quick closing, which is going to happen। 68 ਗਲੋਰੀਆ ਉੱਤੇ ਮੇਰੇ ਕੋਲ ਘੱਟੋ ਘੱਟ 8 ਕੇ 10 ਆਫਰ ਆਏ ਆ, ਹਰ ਵਾਰੀ ਲੋ ਬਾਲ ਕਰਦੇ ਗਏ ਹੈ। ਮੇਰੇ ਨਾਲ ਡਾਇਰੈਕਟ ਡੀਲ ਕਰਨ ਨੂੰ ਤਿਆਰ ਸੀਗੇ, ਬਟ ਆਈ ਐਮ ਨਾਟ ਦ ਕਾਈਂਡ ਆਫ ਪ੍ਰੋਫੈਸ਼ਨਲ ਹੂ ਵਿਲ ਕੰਪਰੋਮਾਈਜ਼ ਦੋਜ਼ ਪੀਪਲ ਹੂ ਟਰਸਟ ਮਾਈ ਬਿਜ਼ਨਸ। ਸੈਲਰਸ ਮੇਰੇ ਪੈਰਾਮਾਊਂਟ ਨੇ ਜੀ, ਜੇ ਮੈਂ ਉਹਨਾਂ ਨਾਲ ਕੰਮ ਕਰ ਰਿਹਾ। ਬਾਇਰ ਮੇਰੇ ਪੈਰਾਮਾਊਂਟ ਨੇ, ਜੇ ਮੈਂ ਉਹਨਾਂ ਨਾਲ ਕੰਮ ਕਰ ਰਿਹਾ। ਆਈ ਟਰਾਈ ਨੋਟ ਟੂ ਰਿਪਰੈਜ਼ੈਂਟ ਟੂ ਪਾਰਟੀਜ਼ ਇਨ ਏ ਟ੍ਰਾਂਜੈਕਸ਼ਨ, ਕਿਉਂਕਿ ਜਿੰਨਾ ਮਰਜ਼ੀ ਤੁਸੀਂ ਸੋਨੇ ਵਰਗਾ ਕੰਮ ਕਰ ਲਵੋ, ਕੋਈ ਨਾ ਕੋਈ ਸ਼ੱਕ ਜ਼ਰੂਰ ਕਰਦਾ ਹੈ। ਈਵਨ ਡੋਨਲੀ ਡਰਾਈਵ ਦੇ ਉੱਤੇ ਜਿਹੜੇ ਕਲਾਇੰਟਸ ਨੇ ਉਹ ਮਕਾਨ ਲਿਆ, ਆਈ ਟੋਲਡ ਦੈਮ ਦੈਟ ਆਈ ਵਿਲ ਨਾਟ ਰਿਪਰੈਜ਼ੈਂਟ ਦੈਮ ਇਨ ਦਿਸ ਟ੍ਰਾਂਜੈਕਸ਼ਨ। ਉਹਨਾਂ ਨੂੰ ਮੈਂ ਕਸਟਮਰ ਸਰਵਿਸ ਆਫਰ ਕੀਤੀ ਸੀਗੀ, ਵਿਚ ਇਜ਼ ਲੋ ਲੈਵਲ ਆਫ ਸਰਵਿਸ, ਬਟ ਫਿਰ ਵੀ ਅਸੀਂ ਸਿੰਸੈਰਿਟੀ, ਇੰਟੈਗ੍ਰਿਟੀ ਅਤੇ ਪੂਰੇ ਪ੍ਰੋਫੈਸ਼ਨਲਿਜ਼ਮ ਨਾਲ ਸਰਵਿਸ ਪ੍ਰੋਵਾਈਡ ਕਰਦੇ ਹਾਂ। ਸਿਰਫ ਸਾਡੀ ਫਿਡਿਊਸ਼ਰੀ ਡਿਊਟੀ ਨਹੀਂ ਹੁੰਦੀ ਜਦੋਂ ਅਸੀਂ ਕਸਟਮਰ ਨੂੰ ਅਸੀਂ ਸੇਲ ਕਰਾਉਂਦੇ ਹਾਂ। ਅਸੀਂ ਵੀ ਸ਼ੋ ਦੈਮ ਪ੍ਰੋਪਰਟੀਜ਼, ਵੀ ਡਰਾਫਟ ਦੇਅਰ ਆਫਰ, ਵੀ ਪ੍ਰੈਜ਼ੈਂਟ ਦੇਅਰ ਆਫਰ, ਪਰ ਸਾਡਾ ਜਿਹੜਾ ਐਡਵਾਈਜ਼ਰੀ ਰੋਲ ਹੈ ਉਹ ਟੋਟਲ ਖਤਮ ਹੋ ਜਾਂਦਾ। ਉਹਨਾਂ ਨੂੰ ਇਹ ਮਨਜ਼ੂਰ ਨਹੀਂ ਸੀ, ਅਤੇ ਮੈਨੂੰ ਉਹਨਾਂ ਨਾਲ ਕਲਾਇੰਟ ਰਿਪਰੈਜ਼ੈਂਟੇਸ਼ਨ ਮਨਜ਼ੂਰ ਨਹੀਂ ਸੀ। ਕਮਿਸ਼ਨ ਜਿਹੜੀ ਹੈ ਉਹਦੇ 'ਚ ਬਹੁਤ ਹੀ ਜ਼ਿਆਦਾ ਇਨਵੋਲਵਡ ਸੀਗੀ। ਆਈ ਲੈਟ ਦਾ ਕਮਿਸ਼ਨ ਗੋ, ਕਿਉਂਕਿ ਮਨੀ ਇਜ਼ ਨਾਟ ਐਵਰੀਥਿੰਗ। ਇੱਕ ਤੁਹਾਡਾ ਕਿਰਦਾਰ, ਇੱਕ ਕਰੈਕਟਰ ਜਿਹੜਾ ਡਿਵੈਲਪ ਕੀਤਾ ਗਿਆ ਜੀ, ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। 70-80 ਹਜ਼ਾਰ ਪਿੱਛੇ ਤੁਸੀਂ ਇੱਕ ਕਲਾਇੰਟ ਨੂੰ ਲੂਜ਼ ਨਹੀਂ ਕਰ ਸਕਦੇ, ਇੱਕ ਬਲੇਮ ਨਹੀਂ ਲੈ ਸਕਦੇ ਕਿ ਯੂ ਡਿਡਨਟ ਡੂ ਦਾ ਰਾਈਟ ਵਰਕ। ਸੋ ਆਈ ਸਾ ਲੋਟ ਆਫ ਕੰਟਰਾਡਿਕਟਰੀ ਸਟੇਟਮੈਂਟਸ ਕਮਿੰਗ ਇਨ ਦੇਅਰ, ਸੋ ਆਈ ਪ੍ਰੈਫਰਡ ਨਾਟ ਟੂ ਬੀ ਔਨ ਬੋਥ ਦਾ ਸਾਈਡਸ। ਅਤੇ ਮੈਨੂੰ ਖੁਸ਼ੀ ਹੈ ਜੀ, ਅਸੀਂ ਪ੍ਰਾਪਰਟੀਆਂ ਦੋਨੇ ਜਿਹੜੀਆਂ ਫਰਮ ਸੋਲਡ ਕਰ ਦਿੱਤੀਆਂ। ਵੀ ਆਰ ਜਸਟ ਵੇਟਿੰਗ ਫੋਰ ਦਾ ਕਲੋਜ਼ਿੰਗ। ਸੋ ਮੇਰਾ ਕਹਿਣ ਦਾ ਮਤਲਬ ਹੈ, ਜਿਹੜੀ ਮੈਂ ਤੁਹਾਨੂੰ ਸਟੋਰੀ ਸੁਣਾਈ ਆ, ਉਹ ਇਸ ਲਈ ਨਹੀਂ ਸੁਣਾਈ ਕਿ ਮੈਂ ਆਪਣੇ ਮਾਰ ਕੇ ਤੁਹਾਡੇ ਨਾਲ ਮਾਰਨ ਲੱਗਾ, ਇਸ ਲਈ ਸੁਣਾਈ ਹੈ ਕਿ ਮਾਰਕੀਟ ਦੇ ਵਿੱਚ ਬਾਇਰ ਜਿਹੜੇ ਹੈਗੇ ਆ ਐਕਟਿਵ ਹੈ। ਜਿਹਨੇ ਬਾਏ ਕਰਨਾ ਮਕਾਨ, ਉਹਨੇ ਅੱਜ ਵੀ ਬਾਏ ਕਰ ਲੈਣਾ। ਜੇ ਨਹੀਂ ਬਾਏ ਕਰਨਾ, ਭਾਵੇਂ ਮਕਾਨ 8 ਲੱਖ ਥੱਲੇ ਡਿੱਗ ਜਾਣ, ਉਹਨੇ ਫੇਰ ਵੀ ਬਾਏ ਨਹੀਂ ਕਰਨਾ। ਇੱਕ ਯਾਦ ਰੱਖਿਓ, ਪ੍ਰਾਈਸ ਦੇ ਜਿਹੜੇ ਕਿਉਂ ਡਿੱਗ ਰਿਹਾ ਮਕਾਨਾਂ ਦੇ, ਕਿਉਂਕਿ ਉਹਦੀ ਜਿਹੜੀ ਕਾਸਟ ਹੈ ਉਹ ਵੱਧ ਰਹੀ ਹੈ। ਇੱਕ ਦੂਸਰਾ, ਕੰਜ਼ਿਊਮਰ ਕੌਨਫੀਡੈਂਸ ਜਿਹੜਾ ਬੜਾ ਰਿਡਿਊਸ ਹੋਇਆ। ਹੁਣ ਕੰਜ਼ਿਊਮਰ ਕੌਨਫੀਡੈਂਸ ਦੇ ਨਾਲ ਇਹ ਇੱਕ ਫੈਟਲ ਕੰਬੀਨੇਸ਼ਨ, ਲੀਥਲ ਕੰਬੀਨੇਸ਼ਨ ਕਹਿ ਲਓ। ਲੋਕਾਂ ਨੂੰ ਲੱਗਦਾ ਕਿ ਪਤਾ ਨਹੀਂ ਕਿੱਥੇ ਚੱਲ ਜਾਵਾਂਗੇ,
ਪਰ ਰੇਟ ਵਧਣ ਦੇ ਨਾਲ ਬੈਂਕ ਵੀ ਜਿਹੜੇ ਆ ਥੋੜ੍ਹੇ ਜਿਹੇ ਟਾਈਟ ਕਰੀ ਜਾਂਦੇ ਆ ਆਪਣਾ ਕ੍ਰਾਈਟੇਰੀਆ। ਹੁਣ ਇੱਕ ਬੈਂਕ ਆ ਜਿਹਨੇ ਕਿ ਮੈਜੈਂਟਾ ਬੈਂਕ ਹੈ ਜੀ, ਮੈਜੈਂਟਾ ਲੈਂਡਰ ਆ, ਨੋਟ ਬੈਂਕ ਤਾਂ ਨਹੀਂ ਗਾਈ। ਮੈਜੈਂਟਾ ਲੈਂਡਰ ਨੇ ਐਪਲੀਕੇਸ਼ਨ ਲੈਣੀਆਂ ਬੰਦ ਕਰ ਦਿੱਤੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹੁਣ ਥੋੜ੍ਹੀ ਦੇਰ ਨੂੰ 13 ਜੁਲਾਈ ਨੂੰ ਰੇਟ 75 ਬੇਸਿਸ ਪੁਆਇੰਟ ਵਧਣ ਦਾ ਅੰਦਾਜ਼ਾ ਹੈਗਾ ਜੀ। ਲੋਕਾਂ ਨੂੰ ਇਹ ਸ਼ੱਕ ਹੈ ਕਿ ਵਧਣਗੇ। ਇੰਡਸਟਰੀ ਐਕਸਪਰਟਸ ਵੀ ਇਸ ਚੀਜ਼ 'ਤੇ ਰਾਏ ਰੱਖਦੇ ਕਿ ਰੇਟ ਵੱਧ ਜਾਣੇ 75 ਬੇਸਿਸ ਪੁਆਇੰਟ। ਦੈਟ ਮੀਨਸ 75 ਬੇਸਿਸ ਪੁਆਇੰਟ ਵਿਲ ਕਾਜ਼ ਫਰਦਰ ਡ੍ਰੌਪ ਇਨ ਹਾਊਸ ਪ੍ਰਾਈਸਿਸ। ਪਰ ਜਿਨ੍ਹਾਂ ਨੇ ਅੱਜ ਲਿੱਤੇ ਉਹਨਾਂ ਨੂੰ ਪਤਾ, ਉਹ ਵੀ ਜਾਣਦੇ ਆ, ਪਰ ਉਹਨਾਂ ਨੂੰ ਪਤਾ ਕਿ ਅੱਜ ਉਹਨਾਂ ਲਈ ਥੋੜ੍ਹਾ ਜਿਹਾ ਕ੍ਰਾਈਟੇਰੀਆ ਰਿਲੈਕਸਡ ਹੈ, ਦੇ ਕੈਨ ਸਟਿਲ ਅਫੋਰਡ ਅ ਮੌਰਗੇਜ। ਸੋ ਮੁੱਦਾ ਮਕਾਨ ਲੈਣ ਦੇ ਆ। ਬਾਕੀ ਤੁਸੀਂ ਦੇਖੀ ਜਾਓ ਇੱਦਾਂ ਹੱਥ ਕਰਕੇ ਯਾਰ ਇਹ ਡਿੱਗੂਗਾ। ਉਦੋਂ ਜਦੋਂ ਮੌਰਗੇਜ ਦੀ ਰੇਟਸ ਵਧਣੇ ਹੈ, ਤੁਹਾਡੀ ਜਿਹੜੀ ਡੈਟ ਸਰਵਿਸ ਰੇਸ਼ੋ ਹੈ ਉਹ ਵੀ ਵੱਧ ਜਾਣੀ। ਡੈਟ ਸਰਵਿਸ ਰੇਸ਼ੋ ਆਪਾਂ ਗੱਲ ਕੀਤੀ ਸੀਗੀ ਕਿ ਇਹ ਤੁਹਾਡੀ ਇਨਕਮ ਅਤੇ ਤੁਹਾਡੀਆਂ ਜਿਹੜੀਆਂ ਮੰਥਲੀ ਲਾਇਬਿਲਿਟੀਜ਼ ਨੇ, ਜਿਹਦੇ 'ਚ ਜੇ ਅਸੀਂ ਮੌਰਗੇਜ ਦੀ ਗੱਲ ਕਰੀਏ, ਪ੍ਰਿੰਸੀਪਲ, ਇੰਟਰਸਟ, ਹੀਟਿੰਗ ਐਂਡ ਟੈਕਸ, PITH, ਇਹ ਚਾਰੇ ਆਉਂਦੇ ਆ ਜੇ ਅਸੀਂ ਗ੍ਰਾਸ ਡੈਟ ਸਰਵਿਸ ਦੀ ਗੱਲ ਕਰੀਏ। ਠੀਕ ਹੈ, ਇਹ ਲੈਂਡਰ ਦੇ ਕੋਲ ਜਾਣ ਲਈ ਤੁਹਾਨੂੰ 39% ਉੱਪਰ ਨਹੀਂ ਤੁਸੀਂ ਜਾ ਸਕਦੇ GDS ਦੇ ਉੱਤੇ, ਜਿਹੜੀ ਗ੍ਰਾਸ ਡੈਟ ਸਰਵਿਸ ਰੇਸ਼ੋ ਜਿਹੜੀ ਹੈਗੀ ਹੈ। ਹੁਣ ਜਦੋਂ ਤੁਹਾਡੀ ਪ੍ਰਿੰਸੀਪਲ ਤੇ ਇੰਟਰਸਟ ਪੇਮੈਂਟ ਵੱਧ ਗਈ, it is going to increase your GDS ratio, and if it goes beyond 39, forget it, bank will not approve your deal. GDS ਇੱਕ ਕ੍ਰਾਈਟੇਰੀਆ, TDS ਇੱਕ ਕ੍ਰਾਈਟੇਰੀਆ। ਹੁਣ ਕਿਉਂਕਿ ਇੰਟਰਸਟ ਕੰਪੋਨੈਂਟ ਵੱਧ ਗਿਆ, ਤੁਹਾਡੀ ਮੌਰਗੇਜ ਪੇਮੈਂਟ ਤੁਹਾਨੂੰ ਵੱਧ ਮਿਲਣੀ ਹੈ, ਰੇਟ ਵਧੇ ਹੋਏ ਆ ਇਸ ਵਕਤ, ਹਲੇ ਸਾਨੂੰ ਇਹ ਨਹੀਂ ਪਤਾ ਕਿ ਜਿਹੜਾ ਕੁਆਲੀਫਾਈਂਗ ਕ੍ਰਾਈਟੇਰੀਆ ਉਹ ਕਿੱਥੇ ਜਾਊਗਾ, ਕਿਉਂਕਿ 5% ਤੱਕ ਦਾ ਰੇਟ ਚਲੇ ਗਏ ਹੈ। ਹੁਣ ਜੇ ਉਹ ਕ੍ਰਾਈਟੇਰੀਆ 5.25 ਹੈ ਕਿ OSFI, ਜਿਹੜਾ ਆਫਿਸ ਆਫ ਸੁਪਰੀਟੈਂਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੈ, ਕਿ ਉਹ ਜਿਹੜਾ ਕ੍ਰਾਈਟੇਰੀਆ ਕੁਆਲੀਫਿਕੇਸ਼ਨ ਦਾ ਉਹਨੂੰ ਵੀ ਚੇਂਜ ਕਰੇਗਾ। ਵੀ ਡੋਂਟ ਨੋ ਯੈਟ। ਕਰੇਗਾ ਤਾਂ ਕੋਈ ਹੈਰਾਨੀ ਦੀ ਗੱਲ ਵੀ ਨਹੀਂ ਹੋਣੀ। ਲੈਟਸ ਵੇਟ ਐਂਡ ਵਾਚ। ਸ਼ਾਇਦ ਉਹਨਾਂ ਨੇ ਪਹਿਲਾਂ ਹੀ ਬਫਰ ਲੈ ਕੇ ਚੱਲਿਆ ਸੀ ਕਿ ਜੇ ਕਦੇ 5-6% ਰੇਟ ਹੋ ਜਾਣ ਤਾਂ ਕੈਨ ਪੀਪਲ ਸਟਿਲ ਅਫੋਰਡ ਅ ਪ੍ਰੋਪਰਟੀ। ਸਟ੍ਰੈਸ ਟੈਸਟ ਜਿਹੜਾ ਇਹ 2017 'ਚ April ਦੇ ਦੌਰਾਨ ਇੰਟਰੋਡਿਊਸ ਕੀਤਾ ਗਿਆ ਸੀਗਾ, ਉਦੋਂ ਮਾਰਕੀਟ ਨੂੰ ਠੱਲ ਪਾਉਣ ਵਾਸਤੇ ਜਿਹੜੀ ਕਾਮਯਾਬ ਹੋਈ, ਪਰ ਫਿਰ ਉਸ ਤੋਂ ਬਾਅਦ ਫਿਰ ਇਹ ਵਾਪਸ ਚਲੇ ਗਏ। ਹੁਣ ਜੇ ਉਹ ਰੇਟ ਵਗੈਰਾ ਵਧੇ ਹੋਏ ਹੈ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਰੇਸ਼ੋ ਵਧਣਗੀਆਂ, ਤੁਹਾਡੇ ਕੋਲ ਮਕਾਨ ਬਾਏ ਕਰਨਾ ਭਾਵੇਂ ਕੀਮਤਾਂ ਘੱਟ ਜਾਣ ਔਖਾ ਹੋ ਜਾਣਾ। ਜੇ ਅੱਜ ਤੁਹਾਡੇ ਰੇਸ਼ੋਜ਼ ਮੈਚ ਕਰਦੀਆਂ, ਚੱਕ ਦੋ ਫੱਟੇ, ਕੋਈ ਸੋਚਣ ਦੀ ਜ਼ਰੂਰਤ ਨਹੀਂ ਗੀ। ਮਕਾਨ ਬਾਏ ਕਰਨ ਲਈ ਮੈਨੂੰ ਤੁਸੀਂ ਕਾਲ ਕਰ ਲਿਓ 647 333 2273, ਜਾਂ ਜਿਸ ਬੰਦੇ ਨਾਲ ਤੁਸੀਂ ਕੰਮ ਕਰਨਾ ਚਾਹੋ ਜੀ ਸਦਕੇ, ਕਿਉਂਕਿ ਤੁਹਾਡਾ ਪੈਸਾ ਤੁਹਾਡਾ ਫੈਸਲਾ। ਠੀਕ ਹੈ, ਹੋਰ ਤੁਹਾਨੂੰ ਕੋਈ ਨਹੀਂ ਕਹਿ ਸਕਦਾ ਜੀ ਉਹਦੇ ਨਾਲ ਕੰਮ ਕਿਉਂ ਕੀਤਾ, ਮੇਰੇ ਨਾਲ ਕਿਉਂ ਨਹੀਂ ਕੀਤਾ। ਦੈਟ ਇਜ਼ ਨਨ ਆਫ ਐਨੀਬੋਡੀਜ਼ ਬਿਜ਼ਨਸ। ਠੀਕ ਹੈ ਜੀ। ਸੋ ਇਹ ਸਾਡੀਆਂ ਗੱਲਾਂ। ਹੁਣ ਮੌਰਗੇਜ ਦੀ ਗੱਲ ਅਸੀਂ ਬਾਅਦ 'ਚ ਕਰਾਂਗੇ, ਮਿਕਸਅਪ ਹੋਈ ਜਾਂਦੀਆਂ ਗੱਲਾਂ ਦੋਨੇ, ਕਿਉਂਕਿ ਇੰਟਰ ਰਿਲੇਟਿਡ ਡਾਇਲੋਗਸ ਹੈਗੇ ਆ। ਬਰੈਂਪਟਨ ਦੇ ਵਿੱਚ ਜਿਹੜੀਆਂ ਇਸ ਵਕਤ ਹੈਗੀਆਂ 1290 ਐਕਟਿਵ ਲਿਸਟਿੰਗ ਨੇ ਜੀ, ਜਿਨ੍ਹਾਂ 'ਚੋਂ 242 ਵਿਕੀਆਂ ਨੇ ਜੀ ਐਜ਼ ਔਨ 13 ਜੂਨ 2022। ਅਤੇ ਸਭ ਤੋਂ ਜ਼ਿਆਦਾ ਜਿਹੜੀ ਸੇਲ ਮੈਨੂੰ ਇਸ ਵਕਤ ਦਿਖ ਰਹੀ ਹੈ ਜੀ, ਜਿੰਨੀਆਂ ਮੇਰੇ ਕੋਲ ਮਿਊਨਿਸਪੈਲਿਟੀਜ਼ ਨੇ ਸਾਹਮਣੇ ਖੁੱਲ੍ਹੀਆਂ ਹੋਈਆਂ, ਉਹ ਹੈਗੀਆਂ ਜੀ ਮਿਸਿਸਾਗਾ ਦੇ ਵਿੱਚ ਸਭ ਤੋਂ ਜ਼ਿਆਦਾ ਨੇ ਜੀ। ਉਸ ਤੋਂ ਬਾਅਦ ਹੈਮਿਲਟਨ ਦੇ ਵਿੱਚ 267 ਸੇਲਾਂ ਜਿਹੜੀਆਂ ਟੋਰਾਂਟੋ ਓਰੀਜਨਲ ਰੀਅਲ ਸਟੇਟ ਬੋਰਡ ਦੇ ਦੁਆਰਾ ਲਿਸਟ ਕੀਤੀਆਂ ਗਈਆਂ ਪ੍ਰੋਪਰਟੀਜ਼ ਨੇ। ਹੈਮਿਲਟਨ ਦਾ ਆਪਣਾ ਵੀ MLS ਸਿਸਟਮ ਹੈਗਾ, ਉਹਦੇ ਨਾਲ ਇਹ ਡਾਟਾ ਥੋੜ੍ਹਾ ਜਿਹਾ ਚੇਂਜ ਹੋ ਸਕਦਾ। ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਆ ਰਿਹਾ, ਹਰ ਐਪੀਸੋਡ 'ਚ ਕਹਿਣਾ, ਕਿਸੇ ਜਿਹੜਾ ਡਾਟਾ ਦਿੰਦੇ ਆ ਉਹ ਵੀ ਟੇਕ ਇਟ ਫਰੋਮ ਰਿਲਾਇਬਲ ਸੋਰਸਿਸ, ਬਟ ਵੀ ਵਿਲ ਨੈਵਰ ਗਿਵ ਯੂ ਗਰੰਟੀ ਟੂ ਇਟਸ ਐਕੂਰੇਸੀ। ਠੀਕ ਹੈ, ਥਰਡ ਪਾਰਟੀ ਸਿਸਟਮ ਹੈ ਸਾਰਾ। 242 ਦੇ ਨਾਲ ਇਸ ਵਕਤ ਸਾਲ ਦੇ ਵਿੱਚ ਜਿਹੜਾ ਕਿ ਅੱਧਾ ਸਾਲ ਤਕਰੀਬਨ ਹੋ ਚੱਲਿਆ, 4060 ਸੇਲਾਂ ਹੋਈਆਂ, ਅਤੇ ਐਵਰੇਜ ਪ੍ਰਾਈਸ ਜਿਹੜਾ ਇਸ ਮਹੀਨੇ ਆ ਰਿਹਾ ਉਹ ਹੈਗਾ ਜੀ $1,48,640 ਦਾ, ਜਦ ਕਿ ਇਸ ਡੇਟ ਦੇ ਵਿੱਚ ਡੀਟੈਚ ਦਾ ਮਕਾਨ ਦਾ ਰੇਟ ਹੈਗਾ ਜੀ $12,19,900। ਡੀਟੈਚ ਦਾ ਪ੍ਰਾਈਸ $12,19,000 ਕਿੱਧਰ ਗਿਆ $900,
ਇਹ ਬਰੈਂਪਟਨ ਦੇ ਡੀਟੇਲਸ ਦਾ ਪ੍ਰਾਈਸ ਹੈ, ਜਦ ਕਿ ਇਹ ਪਿੱਛੇ ਜਿਹੜਾ ਪ੍ਰਾਈਸ ਹੈ ਇਹਦਾ ਥੋੜ੍ਹਾ ਜਿਹਾ ਚੇਂਜ ਹੋਇਆ ਸੀਗਾ। 19-21 ਦਾ ਫਰਕ ਪਿਆ ਜੀ। ਪਿੱਛੇ ਸੀਗਾ $12,15,675, ਹੁਣ ਹੋ ਗਿਆ ਜੀ $12,19,900। ਹਲਕਾ ਜਿਹਾ ਉਛਾਲ ਇਹਦੇ ਪ੍ਰਾਈਸ ਦੇ ਵਿੱਚ ਆਇਆ ਜੇ ਅਸੀਂ ਬਰੈਂਪਟਨ ਦੀ ਗੱਲ ਕਰੀਏ ਡੀਟੇਲਸਡ ਰੇਟ ਦੀ, ਜਿਹੜਾ ਕਿ 10% ਦੀ ਗਿਰਾਵਟ ਇਸ ਵਕਤ ਹੈਗੀ ਹੈ ਜੀ। ਜੂਨ ਦੇ ਵਿੱਚ ਮਈ ਤੋਂ, ਇੱਕ ਮਿੰਟ ਯਾਰ ਥੋੜ੍ਹਾ ਜਿਹਾ ਮੇਰਾ ਦਿਮਾਗ ਥੋੜ੍ਹਾ ਹਿੱਲਿਆ ਲੱਗਦਾ ਅੱਜ ਮੇਰਾ। ਜਿਹੜਾ ਸਾਡੇ ਕੋਲ ਡੀਟੇਲਸਡ ਮਕਾਨਾਂ ਦਾ ਡਾਟਾ ਹੈਗਾ ਜੀ, ਉਹਨੂੰ ਜੇ ਲੈ ਕੇ ਚੱਲੀਏ ਤਾਂ ਜਿਹੜੇ ਪ੍ਰਾਈਸ ਡ੍ਰੌਪ ਹੋਏ ਆ, ਡੀਟੇਲਸ ਦੇ ਨਹੀਂ, ਜਿਹੜੇ ਓਵਰਆਲ ਪ੍ਰਾਈਸ ਡ੍ਰੌਪ ਹੋਏ ਆ ਮਈ ਦੇ ਵਿੱਚ, ਡੀਟੇਲਸਡ ਵਿਕਦੇ ਮਈ ਦੇ ਵਿੱਚ ਐਵਰੇਜ ਪ੍ਰਾਈਸ ਸੀਗਾ ਜੀ $13,55,220 ਬਰੈਂਪਟਨ ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜਾ ਪ੍ਰਾਈਸ ਆ ਇਹ ਘਟ ਗਿਆ, ਇਹ ਘਟ ਕੇ ਚਲਾ ਗਿਆ ਜੀ $1,48,640। ਇਹਦੇ ਹਿਸਾਬ ਨਾਲ ਬਰੈਂਪਟਨ ਦਾ ਰੇਟ ਜਿਹੜਾ ਫਰਵਰੀ ਦੇ ਨਾਲੋਂ ਕੋਈ 23% ਘਟਿਆ। ਸੌਰੀ 23% ਜਿਹੜਾ ਸਾਨੂੰ ਪ੍ਰਾਈਸ ਡ੍ਰੌਪ ਦਿਖ ਰਿਹਾ ਹੈ, ਜੇ ਅਸੀਂ ਫਰਵਰੀ ਦੇ ਨਾਲ ਕੰਪੇਅਰ ਕਰੀਏ, ਫਰਵਰੀ ਸੀਗਾ ਜੀ 13,49,47,914 ਜੀ। ਉਸ ਤੋਂ ਬਾਅਦ ਇਹ ਜਿਹੜਾ ਪ੍ਰਾਈਸ ਹੈ ਲੇਟੈਸਟ ਹੋ ਗਿਆ ਸਾਡਾ 1,48,640। ਇਸ ਵਕਤ ਕੋਈ 22.2% ਦਾ ਜਿਹੜਾ ਤੁਹਾਡਾ ਫਰਕ ਪਿਆ ਜੀ ਪ੍ਰਾਈਸ ਦੇ ਵਿੱਚ ਫਰਵਰੀ ਤੋਂ ਲੈ ਕੇ ਮਈ ਤੱਕ। ਤੇ ਕੈਲੇਡੋਨ ਦੇ ਵਿੱਚ ਜਿਹੜਾ ਡੀਟੇਲਸ ਦਾ ਮਕਾਨ ਸਾਡੇ ਕੋਲ ਰੇਟ ਇਸ ਵਕਤ ਨਹੀਂ ਹੈਗਾ ਰੈਡੀ, ਪਰ ਜਿਹੜਾ ਓਵਰਆਲ ਫਰਕ ਪਿਆ ਪ੍ਰਾਈਸ ਦੇ ਵਿੱਚ ਉਹ ਪਿਆ ਜੀ 14.17%। ਕੈਲੇਡੋਨ ਦੇ ਵਿੱਚ ਡੀਟੇਲਸ ਮਕਾਨ ਦਾ ਰੇਟ ਅੱਜ ਦੀ ਡੇਟ ਦੇ ਵਿੱਚ $17,46,295 ਹੈ। ਇਹ ਮੈਂ ਮੁੱਢਲੀਆਂ ਮਿਊਨਿਸਪੈਲਿਟੀ ਤੁਹਾਡੇ ਨਾਲ ਗੱਲ ਕਰਦਾ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਨ੍ਹਾਂ ਮਿਊਨਿਸਪੈਲਿਟੀਆਂ ਦੇ ਰੇਟ ਡਿੱਗੇ ਹੋਏ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਲੇਟੈਸਟ ਪ੍ਰਾਈਸ ਜਿਹੜੇ ਆ ਉਹ ਕਿੱਦਾਂ ਚੇਂਜ ਹੋਏ ਆ। ਉਹ ਚੇਂਜ ਹੋਇਆ ਜੀ $97,665 ਤੁਹਾਡਾ ਬਰੈਂਪਟਨ ਦਾ ਪ੍ਰਾਈਸ ਡਿੱਗਿਆ। ਇਹ ਜਿਹੜੇ ਪ੍ਰਾਈਸ ਦੀ ਗੱਲ ਕਰਦੇ ਹਾਂ ਅਸੀਂ, ਇਹ ਕਰਦੇ ਹਾਂ ਮਈ ਦੇ ਮਹੀਨੇ ਦੀ। ਮਈ ਤੋਂ ਜੂਨ 13 ਤੱਕ ਦਾ ਕੀ ਡ੍ਰੌਪ ਹੋਇਆ। ਮਈ ਤੋਂ ਜੂਨ 13 ਦੇ ਅੰਦਰ 1,61,000 ਪ੍ਰਾਈਸ ਕੈਲੇਡੋਨ ਦਾ ਡਿੱਗਿਆ ਜੀ। $10,256 ਡਿੱਗਿਆ ਜੀ ਮਿਸਿਸਾਗਾ ਦਾ। $13,413 ਦੇ ਨਾਲ ਇਹ ਪ੍ਰਾਈਸ ਵੱਧ ਗਿਆ ਅਰੋਰਾ ਦੇ ਵਿੱਚ। $1,13,259 ਦੇ ਨਾਲ ਇਹ ਘਟ ਗਿਆ ਈਸਟ ਗੁਲਿੰਬਰੀ ਦੇ ਵਿੱਚ। 22,108 ਘਟਿਆ ਆਪਣਾ ਜੋਰਜੀਨਾ ਦੇ ਵਿੱਚ ਜੀ। ਕਿੰਗ ਦੇ ਵਿੱਚ ਘਟਿਆ $61,267। ਇਹ ਮਈ ਤੋਂ ਕਿੰਨਾ ਗਿਰਾਵਟ ਹੋਈ ਉਹਦੀ ਹੈ ਜੀ। ਮਾਰਖਮ ਦਾ ਘਟਿਆ ਜੀ $32,007। ਨਿਊ ਮਾਰਕੀਟ ਦਾ ਘਟਿਆ ਜੀ $18,405 ਮਈ ਤੋਂ ਹੁਣ ਤੱਕ। 1,65,508 ਘਟਿਆ ਜੀ ਰਿਚਮੰਡ ਹਿੱਲ ਦੇ ਵਿੱਚ। ਵਾਨ ਦੇ ਵਿੱਚ ਘਟਿਆ ਜੀ $2,85,967। ਏਜੈਕਸ ਘਟਿਆ ਨਹੀਂ, ਏਜੈਕਸ ਵਧਿਆ $2,05,643 ਦੇ ਨਾਲ। ਨਹੀਂ ਜੀ ਸੌਰੀ, ਇਹ ਹਿਸਾਬ ਗਲਤ ਚੱਲ ਰਿਹਾ ਜੀ, ਡਾਟਾ ਕਿਤੇ ਉੱਤੇ ਨੀਚੇ ਹੋਇਆ, ਮਾफ़ ਕਰ ਦੇਣਾ। ਇਹ ਡਾਟਾ ਸਾਰਾ ਹੀ ਉੱਤੇ ਨੀਚੇ ਹੋ ਗਿਆ ਜੀ। ਇਹਨੂੰ ਹੁਣ ਸਾਨੂੰ ਕਿਸੇ ਤਰੀਕੇ ਠੀਕ ਕਰਨਾ ਪੈਣਾ। ਖਿਮਾ ਦੇ ਜਾਚਗਾ ਜੀ। ਇੱਕ ਸਕਿੰਟ ਸਾਨੂੰ ਲੱਗਣ ਦਾ ਹੈ, ਇੱਕ ਸਕਿੰਟ ਸਾਨੂੰ ਦਿਓ। ਇਹ ਡਾਟਾ ਸਾਰਾ ਮੁੜ ਕੇ ਤੁਹਾਡੇ ਸਾਹਮਣੇ ਕਰੈਕਟ ਕਰ ਦਿੰਦੇ ਹਾਂ ਜੀ। ਹਾਂਜੀ ਹੁਣ ਠੀਕ ਹੈ ਜੀ। ਸੋ ਸਾਡਾ, ਮੈਂ ਇੱਕ ਵਾਰ ਦੁਬਾਰਾ ਰਿਪੀਟ ਕਰਦਾ ਜੀ, ਬਰੈਂਪਟਨ ਦੇ ਵਿੱਚ $97,665 ਪ੍ਰਾਈਸ ਡਿੱਗਿਆ ਜੀ। ਕੈਲੇਡੋਨ ਦੇ ਵਿੱਚ ਡਿੱਗਿਆ ਜੀ 1,61,000।
10,000 ਡਿੱਗਿਆ ਜੀ ਉਹਦੇ 'ਚ ਮਿਸਿਸਾਗਾ 'ਚ। ਅਰੋਰਾ 'ਚ ਡਿੱਗਿਆ ਜੀ, ਅਰੋਰਾ ਵਧਿਆ 13,413। ਅਤੇ ਆਪਣਾ ਈਸਟ ਗਿਲਿਮਬਰੀ ਦੇ ਵਿੱਚ ਵਧਿਆ ਜੀ, ਸੋਰੀ ਈਸਟ ਗਿਲਿਮਬਰੀ ਦੇ ਵਿੱਚ ਘਟਿਆ 1,13,000, 22,108 ਡਾਲਰ ਘਟਿਆ ਜਾਰਜੀਨਾ ਦੇ ਵਿੱਚ। ਕਿੰਗ ਦੇ ਵਿੱਚ ਵਧਿਆ 61,267 ਡਾਲਰ, 32,000 ਦੀ ਗਿਰਾਵਟ ਆਈ ਹੈ ਜੀ ਮਾਰਖਮ ਦੇ ਪ੍ਰਾਈਸ ਦੇ ਵਿੱਚ ਮਈ ਤੋਂ ਲੈ ਕੇ ਜੂਨ 13 ਤੱਕ। ਰਿਚਮੰਡ ਹਿੱਲ 18,405, ਰਿਚਮੰਡ ਹਿੱਲ ਨਿਊ ਮਾਰਕੀਟ 18,405, ਰਿਚਮੰਡ ਹਿੱਲ 1,65,508 ਡਾਲਰ ਦੀ ਗਿਰਾਵਟ ਹੈ ਜੀ। 1,14,248 ਦੀ ਗਿਰਾਵਟ ਆ ਵਾਨ ਦੇ ਵਿੱਚ। ਏਜੈਕਸ ਗਿਰਿਆ ਜੀ 5248 ਡਾਲਰ। ਸਕੂਗੌਗ ਵਧਿਆ 2,14,800 ਤੇ 67 ਡਾਲਰ। ਅਕਸਬ੍ਰਿਜ ਜਿਹੜਾ ਉਹ ਘਟਿਆ 78,860 ਦੇ ਨਾਲ। ਵਿਟਬੀ ਵਧਿਆ 81,75 ਡਾਲਰ ਦੇ ਨਾਲ। ਐਮਰੰਥ ਜਿਹੜਾ 2,13,567 ਡਾਲਰ ਡਰਾਪ ਹੋਇਆ ਜੀ। ਈਸਟ ਲੂਥਰ ਗ੍ਰੈਂਡ ਵੈਲੀ ਜਿਹੜਾ 2,28,905 ਡਾਲਰ ਘਟਿਆ ਜੀ। ਮੋਨੋ ਜਿਹੜਾ ਉਹ ਘਟਿਆ 1,12,417 ਡਾਲਰ। ਮਲਮਰ ਘਟਿਆ, ਇਹਦਾ ਡਾਟਾ ਕਰੈਕਟ, 1,90,000 ਦੇ ਕਰੀਬ। ਮਲਮਰ ਘਟਿਆ 1,90,000 ਦੇ ਕਰੀਬ। ਅਤੇ ਉਸ ਤੋਂ ਬਾਅਦ ਜਿਹੜਾ ਸਾਡਾ ਨੈਕਸਟ ਪ੍ਰਾਈਜ਼ ਸਾਡਾ ਚੇਂਜ ਹੋਇਆ ਉਹ ਹੋਇਆ ਸਾਡਾ ਜਾ ਕੇ ਵਧਿਆ ਔਰੇਂਜ ਵੀਲ ਦੇ ਵਿੱਚ 60,000 ਵਧਿਆ ਜੀ। 48,49 ਡਾਲਰ ਘਟਿਆ ਸ਼ੈਲਬਰਨ ਦੇ ਵਿੱਚ 1,01,596 ਘਟਿਆ। ਕੈਂਬਰਿਜ ਦੇ ਵਿੱਚ ਕਿਚਨਰ ਘਟਿਆ 12,724 ਡਾਲਰ, ਨੇੜੇ ਤੇੜੇ ਪਹੁੰਚ ਗਿਆ ਜੀ। ਨਾਇਗਰਾ ਔਨ ਦਾ ਲੇਕ ਜਿਹੜਾ ਉਹ ਘਟਿਆ ਜੀ 3,41,983 ਡਾਲਰ। ਪੈਲਹਾਮ ਘਟਿਆ 84,510 ਡਾਲਰ। ਵਾਈਨ ਫਲੀਟ ਵਧਿਆ 95,000 ਡਾਲਰ। 1,39,450 ਦੀ ਗਿਰਾਵਟ ਵਿੰਡਸਰ ਦਰਜ ਕੀਤੀ ਗਈ ਹੈ, ਜਿਹੜੇ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਅੰਦਰ ਦਰਜ ਕੀਤੇ ਗਏ ਜੀ। 66,091 ਡਾਲਰ ਦਾ ਜਿਹੜੀ ਗਿਰਾਵਟ ਹੈ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ ਵਿੱਚ ਮਕਾਨਾਂ ਦੀ ਜਿਹੜੀ ਆਈ ਹੈ। ਅਤੇ ਜਿਹੜੀ ਫਰਵਰੀ ਤੋਂ ਪ੍ਰਾਈਸ ਡਿੱਗੇ ਹੈ ਜੀ ਉਹ ਮੈਕਸੀਮਮ ਜਿਹੜਾ ਉਛਾਲ ਸਾਡੇ ਸਾਹਮਣੇ ਚੇਂਜ ਹੋਏ ਹੈ ਉਹ ਹੋਇਆ ਜੀ 28.87% ਵਿੰਡਸਰ ਦੇ ਵਿੱਚ। ਉਸ ਤੋਂ ਬਾਅਦ 21.18% ਵਾਨ ਦੇ ਵਿੱਚ, 35.31% ਕਿੰਗ ਦੇ ਵਿੱਚ, 23.33% ਈਸਟ ਗਿਲਿਮਬਰੀ ਦੇ ਵਿੱਚ, 10.24 ਅਰੋਰਾ ਦੇ ਵਿੱਚ, 22.2% ਜਿਹੜਾ ਡਿੱਗਿਆ ਪ੍ਰਾਈਸ ਫਰਵਰੀ ਦੇ ਨਾਲੋਂ ਬਰੈਂਪਟਨ ਦੇ ਵਿੱਚ। ਇਹ ਸੀਗੀ ਸਾਡੀ ਬਰੈਂਪਟਨ ਦੀ ਮਾਰਕੀਟ, ਬਰੈਂਪਟਨ ਦੀ ਨਹੀਂ, ਕੁਛ ਮਿਊਨਿਸਪੈਲਿਟੀਆਂ ਦੀ ਫਰਵਰੀ ਤੋਂ ਲੈ ਕੇ ਜੂਨ 13 ਤੱਕ। ਅਤੇ ਉਸ ਦੂਸਰੇ ਪਾਸੇ ਆਪਣਾ ਮਈ ਤੋਂ ਲੈ ਕੇ ਜੂਨ 13 ਤੱਕ ਕੀ ਰੁਝਾਨ ਚੱਲ ਰਿਹਾ ਉਸ ਤੁਹਾਡੇ ਨਾਲ ਡਾਟਾ ਸ਼ੇਅਰ ਕੀਤਾ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਖਿਮਾ ਚਾਹੁੰਦੇ ਹਾਂ ਥੋੜ੍ਹੀ ਬਹੁਤੀ ਸਾਡੇ ਕੋਲ ਗੱਲ ਜਿਹੜੀ ਆ ਉੱਤੇ ਨੀਚੇ ਹੋ ਗਈ ਹੈ। ਅਸੀਂ ਹੁਣ ਅਗਲੇ ਸੈਕਸ਼ਨ ਤੁਹਾਡੇ ਨਾਲ ਮੋਰ ਗੱਲ ਕਰਾਂਗੇ ਆਪਣੀ ਮੌਰਗੇਜ ਦੀ, ਅਤੇ ਫਿਰ ਅਸੀਂ ਲਾਸਟ ਸੈਗਮੈਂਟ 'ਚ ਗੱਲ ਕਰਾਂਗੇ ਇਕੋਨਮੀ ਦੇ ਬਾਰੇ, ਕੀ ਸਾਡੇ ਕੋਲ ਇੰਡੀਕੇਟਰ ਹੈਗੇ ਆ। ਇੱਦਾਂ ਜੁੜੇ ਰਹੋ PC24 ਪਾਲ ਚੀਮਾ ਦੇ ਨਾਲ। ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਤੁਹਾਡੇ ਅੱਗੇ ਫਿਰ ਹਾਜ਼ਰ ਹੁੰਦੇ ਹਾਂ। ਸ਼ੁਕਰੀਆ। Are you looking for a reliable legal office that can handle your closing in the most effective manner? Yes, please get in touch with Rakesh Joshi at 416-213-8600. Joshi Law Office provides
24 ਦੇ ਅੱਜ ਦੇ ਐਪੀਸੋਡ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਫੀ ਮੰਗਦੇ ਹਾਂ, ਥੋੜਾ ਜਿਹਾ ਲੇਟ ਹੋ ਗਏ। ਇਹ ਚੀਜ਼ਾਂ ਕਰਨ ਵਾਲੇ ਸੀਗੇ ਜਿਸ ਕਰਕੇ ਥੋੜਾ ਸਮਝ ਲੱਗਾ ਸੀ। ਉਮੀਦ ਹੈ ਕਿ ਤੁਹਾਨੂੰ ਜ਼ਿਆਦਾ ਦੇਰ ਇੰਤਜ਼ਾਰ ਨਹੀਂ ਕਰਨਾ ਪਿਆ ਹੋਣਾ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਹਮੇਸ਼ਾ ਵਾਂਗ ਅਸੀਂ ਕੋਰਸ ਸ਼ੁਰੂ ਕਰਾਂਗੇ। ਆਪਣੇ ਵੈਲ ਵਿਸ਼ਰ ਨੂੰ ਕੁਝ ਉਹਨਾਂ ਲਈ ਦੁਆਵਾਂ ਕਰਾਂਗੇ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਦੇਵਾਂਗੇ। ਜਿੰਨੇ ਕੋਡ ਦਿੱਤੀ ਹੈ ਉਹਦੇ ਬਾਰੇ ਥੋੜ੍ਹੀ ਸਮਰੀ ਦੀ ਅਸੀਂ ਗੱਲ ਕਰਾਂਗੇ। ਉਸ ਤੋਂ ਬਾਅਦ ਅਸੀਂ ਕੁਝ ਰੀਅਲ ਸਟੇਟ ਦੇ ਨੰਬਰਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਥੋੜ੍ਹੀ ਜਿਹੀ ਬ੍ਰੇਕ ਲੈ ਕੇ ਫਿਰ ਅਸੀਂ ਆਪਣਾ ਇਕਨੋਮਿਕ ਆਊਟਲੁੱਕ ਬਾਰੇ, ਮੌਰਗੇਜ ਬਾਰੇ ਇੱਦਾਂ ਦੀਆਂ ਗੱਲਾਂ ਕਰਕੇ ਅਸੀਂ, ਜੇ ਸਾਨੂੰ ਟਾਈਮ ਲੱਗਿਆ, ਅਸੀਂ ਕੁਝ ਲੋਕਾਂ ਦੇ ਜਿਹੜੇ ਸਾਨੂੰ ਕੁਐਸਚਨ ਪੁੱਛੇ ਗਏ ਸੀ ਉਹਨਾਂ ਦਾ ਜ਼ਿਕਰ ਕਰਨਾ ਚਾਹਾਂਗੇ। ਪਰ ਅਕਸਰ ਹੀ ਰਹਿ ਜਾਂਦਾ, ਇਹ ਨਹੀਂਗਾ ਕਿ ਮੈਂ ਉਹਨਾਂ ਨੂੰ ਜਵਾਬ ਨਹੀਂ ਦਿੰਦਾ, ਜਵਾਬ ਉਹਨਾਂ ਨੂੰ ਉਹਨਾਂ ਦੇ ਮੈਸੇਜ ਥਰੂ ਦੇ ਦਿੱਤੇ ਜਾਂਦੇ ਆ। ਪਰ ਫਿਰ ਮੈਂ ਸੋਚਦਾ ਕਿ ਯਾਰ ਉਹੀ ਗੱਲਾਂ ਜਿਹੜੀਆਂ ਇਸ ਸ਼ੋਅ ਉੱਤੇ ਵੀ ਜੇ ਕਰ ਲਿੱਤੀਆਂ ਜਾਣ ਤਾਂ ਬਹੁਤ ਚੰਗੀ ਗੱਲ ਹੈ, ਉਹਨਾਂ ਨੂੰ ਥੋੜ੍ਹੀ ਜਿਹੀ ਅਵੇਅਰਨੈਸ। ਅੱਜ ਸਭ ਤੋਂ ਪਹਿਲਾਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ, ਈਵਨ ਵੋਟ ਦੇਣ ਤੋਂ ਪਹਿਲਾਂ, ਜੇ ਤੁਹਾਡਾ ਅੱਜ ਜਨਮ ਦਿਨ ਹੈ ਜੀ, ਜੇ ਤੁਹਾਡੀ ਅੱਜ ਐਨੀਵਰਸਰੀ ਹੈ, ਜਾਂ ਤੁਹਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਇੱਕ ਨਵਾਂ ਬੇਬੀ ਆਇਆ, ਤਾਂ ਤੁਹਾਨੂੰ ਸਾਰਿਆਂ ਨੂੰ ਪੌਲ ਚੀਮਾ ਦੇ PC24 RE TV ਵੱਲੋਂ ਲੱਖ ਲੱਖ ਮੁਬਾਰਕਬਾਦ ਹੋਵੇ ਜੀ। ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਲੱਗੀਆਂ ਰਹਿਣਗੀਆਂ। ਤੁਸੀਂ ਇੱਦਾਂ ਹੀ ਆਪਣੀ ਤਰੱਕੀ ਕਰਦੇ ਰਹੋ ਅਤੇ ਸਾਨੂੰ ਉਸ ਤਰੱਕੀ ਦੇ ਨਾਲ ਸਾਨੂੰ ਜਿਹੜੀ ਖੁਸ਼ੀ ਹੈ ਤੁਹਾਡੇ, ਉਹਦੇ 'ਚ ਸਾਨੂੰ ਸ਼ਰੀਕ ਬਣਾਉਂਦੇ ਰਹੋ। ਮਾਫ਼ ਕਰਨਾ, ਲੱਗਦਾ ਮੈਂ ਅੱਜ ਮਾਈਕਰੋਫੋਨ ਵੀ ਲਗਾਉਣਾ ਭੁੱਲ ਗਿਆ। ਐਕਚੁਅਲੀ ਸਾਡਾ ਜਿਹੜਾ ਪ੍ਰੋਡੀ ਹੈ ਉਹਨੇ ਥੋੜ੍ਹਾ ਜਿਹਾ ਸਵੇਰੇ ਸਵੇਰੇ ਬਿਜ਼ੀ ਕਰ ਦਿੱਤਾ। ਉਹ ਬਿਜ਼ੀ ਕਰਨ ਦੇ ਨਾਲ ਕਈ ਗੱਲਾਂ ਅੱਗੇ ਪਿੱਛੇ ਹੋ ਗਈਆਂ। ਅਤੇ ਤੁਹਾਡੀ ਐਨੀਵਰਸਰੀ ਹੈ ਜੀ ਅੱਜ, ਬੜੀ ਖੁਸ਼ੀ ਦੀ ਗੱਲ ਹੈ। ਐਨੀਵਰਸਰੀ ਅਤੇ ਤੁਹਾਡੇ ਇੱਕ ਜੀਵਨ ਸਾਥੀ ਨਾਲ ਕਿੰਨੇ ਸਾਲ ਤੁਸੀਂ ਗੁਜ਼ਾਰੇ ਹੈ, ਉਹਦਾ ਇੱਕ ਮਤਲਬ ਸੈਲੀਬ੍ਰੇਸ਼ਨ ਆ। ਪਰਮਾਤਮਾ ਕਰੇ ਤੁਸੀਂ ਇੱਦਾਂ ਹੀ ਜਨਮ ਜਮਾਂਤਰ ਦਾ ਇੱਕ ਦੂਜੇ ਦਾ ਸਾਥ ਨਿਭਾਉਂਦੇ ਰਹੋ। ਜੇ ਚੰਗਾ ਚੱਲ ਰਿਹਾ, ਜੇ ਮਾੜਾ ਚੱਲ ਰਿਹਾ, ਫਿਰ ਤੁਸੀਂ ਜਾਣੋ ਕੀ ਕਰਨਾ ਕੀ ਨਹੀਂ ਕਰਨਾ। ਕੋਈ ਵੀ ਉਸ ਚੀਜ਼ ਉੱਤੇ ਕੰਮ ਨਹੀਂ ਕਰ ਸਕਦੀ ਜਿੱਥੇ ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ। ਜਿਹੜੀ ਅਸੀਂ ਅੱਜ ਆਪਣੀ ਕੋਟ ਲੈ ਕੇ ਆਏ ਹਾਂ ਜੀ, ਉਹ ਵੇਨ ਗ੍ਰੇਟਸਕੀ ਦੇ ਵੱਲੋਂ ਲੈ ਕੇ ਆਏ ਜੀ। ਗ੍ਰੇਟਸਕੀ ਜਿਹੜਾ ਹੈਗਾ, ਇਹ ਕੈਨੇਡੀਅਨ ਫਾਰਮਰ ਪ੍ਰੋਫੈਸ਼ਨਲ ਆਈਸ ਹਾਕੀ ਪਲੇਅਰ ਐਂਡ ਫੋਰਮਰ ਹੈਡ ਕੋਚ ਰਹੇ ਹੈ ਜੀ। ਇਹਨਾਂ ਨੇ ਨੈਸ਼ਨਲ ਹਾਕੀ ਲੀਗ ਦੇ ਵਿੱਚ 20 ਸੀਜ਼ਨ ਖੇਡੇ ਹੈ ਜੀ, ਫੋਰ 4 ਟੀਮਸ ਫਰੋਮ 1979 ਟੂ 1999 ਤੱਕ। ਇਹਨਾਂ ਦਾ ਨਿਕਨੇਮ ਰੱਖਿਆ ਗਿਆ ਸੀ ਦੀ ਗ੍ਰੇਟ ਵਨ, ਦੀ ਗ੍ਰੇਟ ਵਨ। He has been called the greatest hockey player ever by many sports writers, players, the NHL itself, and by the Hockey News, based on extensive survey of hockey writers, ex-players, general managers, and coaches. Gretzky is the leading goal scorer, assist producer, and point scorer in National Hockey League history, and has more assists in his career than any other player scored total points. He is the only NHL player to total over 200 points in one season, a feat he accomplished not only once, not only twice, but 4 times. Gretzky tallied over 100 points in 16 professional seasons, 14 of them consecutive, means one after the other. All the time of his retirement in 1999, he held 61 NHL records, 40 regular season records, 15 playoff records, and 6 all-star records. ਇਹ ਬ੍ਰੈਂਟਫੋਰਡ ਓਨਟੇਰੀਓ 'ਚ ਪੈਦਾ ਹੋਏ ਸੀ ਜੀ। ਬ੍ਰੈਂਟਫੋਰਡ ਵਾਲੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਹੋਣ। ਗ੍ਰੈਟਸਕੀ ਨੇ ਆਪਣਾ ਜਿਹੜਾ ਸਕਿੱਲ ਆ, ਬੈਕਯਾਰਡ, ਆਪਣੇ ਘਰ ਦੇ ਬੈਕਯਾਰਡ ਦੀ ਪ੍ਰੈਕਟਿਸ ਕੀਤਾ, ਰੈਗੂਲਰ ਪਲੇ ਕਰਦੇ ਰਹੇ ਮਾਈਨਰ ਹਾਕੀ ਐਟ ਏ ਲੈਵਲ ਫਾਰ ਅਬਵ ਹਿਜ਼ ਪੀਅਰਸ। ਮਤਲਬ ਜਿਹਨੂੰ ਸ਼ੌਂਕ ਹੈ ਉਹਨੂੰ ਸ਼ੌਂਕ ਹੈ ਜੀ। 26 ਜਨਵਰੀ 1961 ਨੂੰ ਪੈਦਾ ਹੋਏ, ਅੱਜ ਇਹ 61 ਈਅਰ ਦੇ ਨੇ ਜੀ। ਬ੍ਰੈਂਟਫੋਰਡ ਓਨਟੇਰੀਓ ਨੂੰ ਬਿਲੋਂਗ ਕਰਦੇ। 6 ਫੁੱਟ ਇਹਨਾਂ ਦੀ ਹਾਈਟ ਹੈ ਜੀ। ਇਹਨਾਂ ਨੇ ਇੰਡੀਆਨਾਪੋਲਿਸ ਰੇਸਰ, ਐਡਮੰਟਨ ਆਇਲਰਸ, ਲਾਸ ਐਂਜਲਸ ਕਿੰਗਸ, ਸੇਂਟ ਲੂਇਸ ਬਲੂ, ਨਿਊਯਾਰਕ ਰੇਂਜਰ ਵਾਸਤੇ ਖੇਡਿਆ। ਅਤੇ ਇਹਨਾਂ ਦਾ ਜਿਹੜਾ
ਪਲੇਇੰਗ ਕੈਰੀਅਰ ਸੀਗਾ 1978 ਤੋਂ ਲੈ ਕੇ 1999 ਤੱਕ ਇਹਨਾਂ ਦਾ ਰਿਹਾ ਜੀ। ਤੋ ਇਹਨਾਂ ਨੇ ਸਾਨੂੰ ਇੱਕ ਬੜੀ ਚੰਗੀ ਇੱਕ ਗੱਲ ਦੱਸੀ ਆ। ਕਹਿੰਦੇ ਆ ਕਿ ਯੂ ਮਿਸ 100% of the shots you never take। ਮਤਲਬ ਕੋਸ਼ਿਸ਼ ਜੇ ਨਹੀਂ ਕਰੋਗੇ ਤਾਂ ਮਿਸਡ ਸ਼ਾਟਸ ਹੀ ਨੇ ਤੁਹਾਡੀ ਲਾਈਫ 'ਚ। ਹੁਣ ਮਿਸਡ ਸ਼ਾਟਸ ਬਾਰੇ ਤੇ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ ਕਿ ਤੁਸੀਂ ਕਿੰਨੇ ਜ਼ਿੰਦਗੀ 'ਚ ਸ਼ਾਟ ਮਿਸ ਕੀਤੇ। ਇਹਦੇ ਬਾਰੇ ਤਾਂ ਤੁਸੀਂ ਆਪ ਜਾਣਦੇ ਹੋ। ਕਹਿੰਦੇ ਆ ਯੂ ਮਿਸ 100% ਆਫ ਦਾ ਸ਼ਾਟਸ ਯੂ ਨੈਵਰ ਟੇਕ। ਕਿੰਨੀ ਸੋਹਣੀ ਗੱਲ ਆ। ਇਹਦੇ ਨਾਲ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਚੱਲਾਂਗੇ। ਉਮੀਦ ਹੈ ਤੁਹਾਨੂੰ ਇਹ ਖਬਰ ਸਾਡੀ ਪਸੰਦ ਆਈ ਹੋਏਗੀ। ਇੱਕ ਬੜੀ ਹੈਰਾਨੀਜਨਕ ਖਬਰ ਮੇਰੇ ਸਾਹਮਣੇ ਆਈ ਹੈ। ਵੈਸੇ ਤਾਂ ਅਸੀਂ ਖਬਰਾਂ ਬਾਰੇ ਗੱਲ ਨਹੀਂ ਕਰਦੇ, ਪਰ ਕਹਿੰਦੇ ਜੀ ਪਾਕਿਸਤਾਨ ਦੇ ਵਿੱਚ, ਇਹ CNN ਦੇ ਹਵਾਲੇ ਤੋਂ ਖਬਰ ਹੈ ਜੀ, ਪਾਕਿਸਤਾਨ ਦੇ ਵਿੱਚ ਪਾਕਿਸਤਾਨ ਗਵਰਨਮੈਂਟ ਨੇ ਪਾਕਿਸਤਾਨੀਆਂ ਨੂੰ ਕਿਹਾ ਕਿ ਤੁਸੀਂ ਚਾਹ ਪੀਣੀ ਜਿਹੜੀ ਹੈ ਘਟਾ ਦਿਓ, ਕਿਉਂਕਿ ਜਿਹੜੀ ਉਹ ਚਾਹ ਪੱਤੀ ਵੀ ਲੈਂਦੇ ਆ ਕਹਿੰਦੇ ਉਹ ਲੋਨ ਲੈਣ ਤੋਂ ਬਾਅਦ ਜਿਹੜਾ ਮੰਗਾਉਂਦੇ ਇੰਪੋਰਟ ਕਰਦੇ ਆ ਉਹਦਾ ਵੀ ਉਹ ਲੋਨ ਲੈਂਦੇ ਆ। ਇਹ ਗੱਲ ਕੀਤੀ ਗਈ ਜੀ ਉਹਨਾਂ ਦੇ ਫੈਡਰਲ ਮਿਨਿਸਟਰ ਫॉर ਪਲੈਨਿੰਗ ਐਂਡ ਡਿਵੈਲਪਮੈਂਟ ਮਿਸਟਰ ਅਹਿਸਾਨ ਇਕਬਾਲ ਵੱਲੋਂ ਟਿਊਜ਼ਡੇ ਨੂੰ ਰਿਪੋਰਟਰਸ ਨੂੰ ਦੱਸਿਆ ਗਿਆ ਕਿ ਪਾਕਿਸਤਾਨੀ could reduce their tea consumption by 1 or 2 cups per day as imports are putting additional financial strain on the government। ਇਹਦੀ ਵਜ੍ਹਾ ਕੀ ਹੈ ਜੀ? ਇਹ ਹੈਗੀ ਆ soaring inflation and high cost। ਤੇ ਉਹਨਾਂ ਦਾ ਰੁਪਈ ਹੈਗਾ ਉਹ ਫਾਸਟ ਡੈਪਰੀਸ਼ੀਏਟ ਕਰ ਰਿਹਾ ਹੈ। ਦੂਸਰੀ ਗੱਲ ਇਹ ਮੈਂ ਕਹਿਣੀ ਚਾਹੂੰਗਾ ਕਿ ਮੈਨੂੰ ਥੋੜ੍ਹੀ ਦੇਰ ਪਹਿਲਾਂ ਅਲਰਟ ਆਈ ਸੀ ਕਿ ਕੈਨੇਡਾ ਨੇ ਕਈ ਇਲਾਕਿਆਂ ਦੇ ਵਿੱਚ ਸੀਵੀਅਰ ਥੰਡਰਸਟੋਰਮ ਦੀ ਵਾਰਨਿੰਗ ਦਿੱਤੀ ਹੈ। ਇਸ ਕਰਕੇ ਤੁਸੀਂ ਆਪਣੀਆਂ ਜੇ ਘਰ ਦੀਆਂ ਛੱਤਾਂ ਨੇ ਉਹਨੂੰ ਚੈੱਕ ਕਰ ਲਓ। ਜੇ ਕਿਤੇ ਤੁਹਾਨੂੰ ਲੱਗਦਾ ਕਿ ਲੀਕੇਜ ਹੋਣ ਦਾ ਚਾਂਸ ਆ, ਇਟ ਇਜ਼ ਟਾਈਮ ਟੂ ਪਲੱਗ ਦੋਜ਼ ਗੈਪਸ ਟੁਡੇ। ਆਪਣੀਆਂ ਲਾਈਟਾਂ ਸ਼ਾਈਟਾਂ ਆਪਣੀਆਂ ਕੈਂਡਲਸ ਵਗੈਰਾ ਆਪਣੇ ਨੇੜੇ ਰੱਖ ਲਓ ਤਾਂ ਕਿ ਜਦੋਂ ਲਾਈਟ ਚਲੀ ਗਈ ਕਿਧਰੇ, ਇਹ ਸ਼ਾਮ ਦੇ 5 ਵਜੇ ਤੱਕ ਇਹਨਾਂ ਨੇ ਅਲਰਟ ਕੀਤੀ ਹੈ ਜੀ। ਮੇਰੇ ਖਿਆਲ ਸ਼ਾਮ ਦੇ 5 ਵਜੇ ਤੱਕ ਕਦੇ ਵੀ ਇਹ ਇਫ ਆਈ ਐਮ ਨੋਟ ਰੋਂਗ, ਪਰ ਤੁਸੀਂ ਇਹਦੇ ਲਈ ਤਿਆਰ ਬਰ ਤਿਆਰ ਹੈ ਨਾ। ਪਿਛਲੀ ਵਾਰੀ ਜਦੋਂ ਇਹ ਥੰਡਰਸਟੋਰਮ ਆਇਆ ਸੀਗਾ ਤੇ ਇਟ ਵਾਜ਼ ਵੈਰੀ ਸਵੀਅਰ। ਇਹਨੇ ਕਈ ਦਰਖਤ ਭੰਨ ਦਿੱਤੇ ਸੀਗੇ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਖਾਰਾਂ ਨੂੰ ਜਾਂ ਆਪਣੇ ਆਪ ਨੂੰ ਦਰਖਤਾਂ ਤੋਂ ਥੋੜ੍ਹਾ ਜਿਹਾ ਪਰਾਂ ਕਰਕੇ ਰੱਖਣਾ। ਇਹ ਵੀ ਟਾਈਮ ਹੈਗਾ ਕਿ ਤੁਸੀਂ ਦੇਖੋ ਤੁਹਾਡੇ ਘਰ ਦੇ ਇਮੀਡੀਏਟਲੀ ਨਾਲ ਕੋਈ ਦਰਖਤ ਦੇ ਵੱਡੇ ਬ੍ਰਾਂਚਿਸ ਟੱਚ ਕਰਦੇ ਆ, ਕਿਉਂਕਿ ਜੇ ਕਰਦੇ ਆ ਤਾਂ ਇਟ ਇਜ਼ ਟਾਈਮ ਟੂ ਪ੍ਰੋਨ ਦੈਮ ਤਾਂ ਕਿ ਤੁਹਾਡੀ ਛੱਤ ਬਚ ਰਹੇ। ਡੈਮੇਜ ਜਿਹੜਾ ਹੋਣਾ ਹੀ ਹੋਣਾ। ਲੈਟ ਸੀ ਹਾਊ ਇਟ ਗੋਜ਼ ਟੂਡੇ। ਪਰਮਾਤਮਾ ਕਰੇ ਸਾਰੇ ਬੰਦੇ ਸੁਰੱਖਿਅਤ ਰਹਿਣ। ਅਸੀਂ ਆਪਣੇ ਅਗਲੇ ਪ੍ਰੋਗਰਾਮ ਜਿਹੜੀ ਕਿ ਰੀਅਲ ਸਟੇਟ ਦੇ ਨੰਬਰ ਅਸੀਂ ਹਮੇਸ਼ਾ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ, ਜਾਂ ਰੀਅਲ ਸਟੇਟ ਦੇ ਵਿੱਚ ਮਾਰਕੀਟ ਕਿੱਦਾਂ ਰਿਸਪੌਂਡ ਕਰਦੀ ਹੈ ਉਹ ਗੱਲਾਂ ਕਰਦੇ ਹਾਂ। ਤੁਸੀਂ ਸਾਡੇ ਨਾਲ ਇੱਦਾਂ ਹੀ ਜੁੜੇ ਰਹੋ। ਅਸੀਂ ਹੁਣੇ ਗਏ ਤੇ ਹੁਣੇ ਆਏ। ਇਹਨਾਂ ਭਰਾਵਾਂ ਦੇ ਸੁਨੇਹੇ ਦੇਣੇ ਤੁਹਾਨੂੰ ਬਹੁਤ ਜ਼ਰੂਰੀ ਹੈ। ਥੈਂਕ ਯੂ। Are you looking for a reliable legal office that can handle your closing in the most effective manner? Yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you're looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. Phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416. ਸਤਿ ਸ੍ਰੀ ਅਕਾਲ, ਮੇਰਾ ਨਾਮ ਪੌਲ ਚੀਮਾ ਹੈ ਤੇ ਮੈਂ
PC24 RE TV ਦਾ ਇੱਕ ਹੋਸਟ ਹਾਂ। ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਜਾਣਕਾਰੀ ਮੈਂ ਲੈ ਕੇ ਹਾਜ਼ਰ ਹੁਣਾ, ਉਸ ਜਾਣਕਾਰੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਮਕਾਨ ਖਰੀਦਣ ਵਾਲੇ ਅਤੇ ਮਕਾਨ ਵੇਚਣ ਵਾਲੇ ਬਹੁਤ ਹੀ ਸੁਲਝਿਆ ਹੋਇਆ ਫੈਸਲਾ ਕਰਨ ਦੇ ਸਮਰੱਥ ਹੋ ਜਾਂਦੇ ਆ। ਇਸ ਪ੍ਰੋਗਰਾਮ ਦੇ ਵਿੱਚ ਕੋਈ ਫਜ਼ੂਲ ਦੀ ਗੱਲਬਾਤ ਨਹੀਂ ਹੁੰਦੀ, ਕੋਈ ਇਹੋ ਜਿਹੇ ਮਸਲੇ ਨਹੀਂ ਚੱਕੇ ਜਾਂਦੇ ਜਿਹੜੇ ਕਿ ਆਲਰੇਡੀ ਤੁਹਾਨੂੰ ਪਤਾ ਨੇ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਾਣਕਾਰੀ ਤੁਹਾਡੇ ਅੱਗੇ ਉਹ ਰੱਖੀ ਜਾਵੇ ਜਿਹੜੀ ਤੁਹਾਨੂੰ ਕਿਧਰੋਂ ਹੋਰ ਨਾ ਮਿਲ ਸਕੇ। ਉਹ ਜਾਣਕਾਰੀ ਇੱਕ ਵੱਖਰੀ, ਨਿਵੇਕਲੀ ਤੇ ਇੱਕ ਨੌਲੇਜ ਪ੍ਰਦਾਨ ਕਰਨ ਵਾਲੀ ਜਾਣਕਾਰੀ ਹੈ। ਇਸ ਪ੍ਰੋਗਰਾਮ ਦੇ ਵਿੱਚ ਜੇ ਤੁਹਾਡਾ ਕੋਈ ਆਪਣਾ ਬਿਜ਼ਨਸ ਹੈ ਜਿਹਦੀ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਸੰਪਰਕ ਕਰ ਸਕਦੇ ਹੋ। ਮੈਨੂੰ ਖੁਸ਼ੀ ਹੋਵੇਗੀ ਕਿ ਤੁਸੀਂ ਮੇਰੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਆਪਣੇ ਬਿਜ਼ਨਸ ਬਾਰੇ ਜਾਂ ਤੁਹਾਡੇ ਬਿਜ਼ਨਸ ਦੇ ਨਾਲ ਲੋਕਾਂ ਨੂੰ ਕਿਹੜੇ-ਕਿਹੜੇ ਫਾਇਦੇ ਹੋ ਸਕਦੇ ਆ। ਜਿਵੇਂ ਇਮੀਗ੍ਰੇਸ਼ਨ ਦੇ ਵਿੱਚ ਲੋਕਾਂ ਨੂੰ ਬੜੀ ਜਾਣਕਾਰੀ ਚਾਹੀਦੀ ਹੈ। ਜੇ ਇਹੋ ਜਿਹੇ ਬਿਜ਼ਨਸ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਅੱਜ ਕੱਲ੍ਹ ਸਰਕਾਰ ਦਾ ਇਹ ਪ੍ਰੋਗਰਾਮ ਕੰਮ ਕਰ ਰਿਹਾ ਜਾਂ ਦੂਜਾ ਪ੍ਰੋਗਰਾਮ ਕੰਮ ਕਰ ਰਿਹਾ, ਜੀ ਸਦਕੇ ਆਓ। ਇਸੇ ਤਰ੍ਹਾਂ ਜੇ ਤੁਸੀਂ ਇੰਸ਼ੋਰੈਂਸ, ਮੌਰਗੇਜ, ਰੀਅਲ ਸਟੇਟ ਦੇ ਵਿੱਚ ਆਪਣੀ ਕੋਈ ਲਿਸਟਿੰਗ ਪ੍ਰਮੋਟ ਕਰਨੀ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਲੈਣਾ 647 333 2273 ਤੇ। ਇਹ ਸੇਵਾ ਬਿਲਕੁਲ ਮੁਫਤ ਹੈ ਹਾਲ ਦੀ ਘੜੀ। ਮੈਂ ਤੁਹਾਨੂੰ ਸੱਦਾ ਦਿੰਦਾ ਕਿ ਜੇ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਣਾ ਚਾਹੁੰਦੇ ਹੋ ਤਾਂ YouTube ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਪੌਲ ਚੀਮਾ ਸਰਚ ਕਰ ਲੈਣਾ YouTube ਦੇ ਉੱਤੇ, ਤੁਹਾਨੂੰ ਉੱਥੇ ਮੈਂ ਮਿਲ ਜਾਵਾਂਗਾ। ਤੁਸੀਂ ਇਸ ਪ੍ਰੋਗਰਾਮ ਨੂੰ ਟਵਿੱਟਰ ਤੇ, ਲਿੰਕਡਇਨ ਤੇ, ਫੇਸਬੁੱਕ ਤੇ PC24 RE TV ਦਾ ਗਰੁੱਪ ਆ, ਉੱਥੇ ਵੀ ਲਾਈਵ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਇਸ ਛੋਟੇ ਜਿਹੇ ਸੁਨੇਹੇ ਨੂੰ ਸੁਣਨ ਦਾ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਹੁੰਗਾਰਾ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PC24 ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਇਹ ਸਾਡਾ ਸੈਗਮੈਂਟ ਅਸੀਂ ਇਕਨੋਮਿਕ ਅਪਡੇਟ ਬਾਰੇ ਕੋਈ ਗੱਲ ਕਰਨੀ ਚਾਹਾਂਗੇ। ਇਕਨੋਮਿਕ ਅਪਡੇਟ ਜਿਹੜੀ ਹੈ ਬੜੀ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਸਾਨੂੰ ਸਾਡੇ ਪਲਸ ਦਾ ਪਤਾ ਲੱਗਦਾ ਕਿ ਇਕਨੋਮੀ ਦੇ ਨਾਲ ਬਾਕੀ ਚੀਜ਼ਾਂ ਕਿੱਦਾਂ ਪਲੇ ਆਊਟ ਕਰਨਗੀ। ਜਿਵੇਂ ਗੈਸ ਦੇ ਪ੍ਰਾਈਸ ਕਿੱਧਰ ਨੂੰ ਜਾ ਰਹੇ ਹੈ, ਇਨਫਲੇਸ਼ਨ ਜਿਹੜੀ ਹੈ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਨਫਲੇਸ਼ਨ ਨੂੰ ਇਹਨਾਂ ਨੇ ਪਹਿਲਾਂ ਤਾਂ ਸ਼ੁਰੂ ਅੱਖਾਂ ਬੰਦ ਕਰੀ ਰੱਖੀਆਂ ਕਿ ਕੋਈ ਨਹੀਂ, ਕਰ ਲਾਂਗੇ, ਬ੍ਰੇਕਾਂ ਲਾਉਣੀਆਂ, ਜਹਾਜ਼ ਰੋਕ ਲਾਂਗੇ। ਪਰ ਹੁਣ ਇਹ ਜਹਾਜ਼ ਦਾ ਹਾਲਾਤ ਇਹ ਹੈ ਕਿ ਮੌਸਮ ਇੰਨਾ ਖਰਾਬ ਹੋ ਗਿਆ ਕਿ ਜਹਾਜ਼ ਨੂੰ ਥੱਲੇ ਲਾ ਹੀ ਨਹੀਂ ਸਕਦੇ, ਇਹ ਉੱਪਰ ਤੇ ਉੱਪਰ ਚੜ੍ਹੀ ਜਾਂਦਾ। ਕੈਨੇਡੀਅਨ ਨੈਸ਼ਨਲ ਜੇ ਬੈਲੈਂਸ ਸ਼ੀਟ ਦੀ ਗੱਲ ਕਰੀਏ ਅਸੀਂ, ਜਿਹੜਾ Q1 22 ਦਾ ਹੈਗਾ, ਉਹ ਕਹਿੰਦੇ ਆ ਜੀ ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ, ਕਾਮ ਬਿਫੋਰ ਸਟੋਰਮ। ਕੈਨੇਡੀਅਨ ਹਾਊਸਹੋਲਡ ਡੈਟ ਜਿਹੜਾ ਹੈ ਉਹ 2.5 ਪਾਰਟਸ ਘਟਿਆ to 182.5% in Q1। ਇਹਨੂੰ ਕਹਿੰਦੇ ਸੀਜ਼ਨਲੀ ਐਡਜਸਟਡ ਹੈਗੇ ਜੀ, from the first quarter's record high of ਰਿਕਾਰਡ ਜਿਹੜਾ ਹਾਈ ਹੋਇਆ ਸੀ ਉਸ ਤੋਂ। ਤੇ ਉਹ ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜਾ ਇਹ ਡਿੱਗਿਆ ਹੈਗਾ ਪ੍ਰਾਈਸ, ਸੌਰੀ ਡੈਟ ਰੇਸ਼ੋ, ਥੋੜ੍ਹਾ ਜਿਹਾ ਫਰਕ ਪਿਆ। 182.5% ਡੈਟ ਜਿਹੜਾ ਬਹੁਤ ਹੀ ਜ਼ਿਆਦਾ ਡੈਟ ਹੈ। ਉਹ ਕਹਿੰਦੇ ਆ ਔਨ ਐਨ unadjusted basis the debt to income ratio rose just under 1 part to 180%, matching the record high hit in late 2018. Solid income growth was a large factor as liabilities rose 1.3% in the quarter, driven mainly by mortgage debt. ਮੌਰਗੇਜ ਡੈਟ ਜਿਹੜਾ ਲੋਕਾਂ 'ਤੇ ਵਧਿਆ ਇਸ ਕਰਕੇ, ਅਤੇ ਜਿਹਦੇ ਕਰਕੇ ਇਹ ਹਾਲੇ ਵੀ ਜਿਹੜੀ ਹੈਗੀ ਆ ਵਧੀਆ, ਕੋਈ ਵੱਡੀ ਗੱਲ ਨਹੀਂ। ਟਰਮੀਨੋਲੋਜੀ ਜਿਹੜੀ ਹੈ ਅਸੀਂ ਇਹਨੂੰ ਯੂਜ਼ ਕਰੀ ਜਾਂਦੇ ਹਾਂ, ਠੀਕ ਹੈ। ਅਤੇ ਇਹ ਜਿਹੜੀ ਤੁਹਾਡੀ ਇਨਫੋਰਮੇਸ਼ਨ ਹੈਗੀ ਆ, ਇੱਦਾਂ ਅਸੀਂ ਤੁਹਾਨੂੰ ਪ੍ਰੈਜ਼ੈਂਟ ਕਰ ਰਹੇ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆ ਰਹੀ ਹੋਏਗੀ। ਉਹ ਕਹਿੰਦੇ ਦਾ ਹਾਊਸਹੋਲਡ ਡੈਟ ਸਰਵਿਸ ਰੇਸ਼ੋ, ਇੰਟਰਸਟ ਐਂਡ ਪ੍ਰਿੰਸੀਪਲ ਐਜ਼ ਏ ਸ਼ੇਅਰ ਆਫ ਡਿਸਪੋਜ਼ੇਬਲ ਇਨਕਮ ਡਿਪਡ ਐਜ਼ ਵੈਲ, ਘਟ ਗਈ ਹੈ ਕਿਉਂਕਿ ਹੁਣ ਫਰਕ ਨਹੀਂ ਪੈ ਰਿਹਾ, ਥੋੜ੍ਹੀ ਇਨਕਮ ਵਧੀ ਹੈ
ਜਿਹੜੀ ਇਹਨੇ ਕਰਕੇ ਕੀ ਹੋਇਆ ਕਿ ਜਿਹੜੇ ਪਿਛਲੇ ਕੁਆਟਰਲੀ ਇਨਕਰੀਜ਼ ਸੀਗੇ ਉਹ ਜਿਹੜੇ ਆ ਥੋੜ੍ਹੇ ਜਿਹੇ ਰਿਵਰਸ ਹੋ ਗਏ ਆ ਐਂਡ ਇਟ ਹੈਜ਼ ਬਿਨ ਸਟੈਡੀ ਫੋਰ ਦਾ ਪਾਸਟ ਈਅਰ ਔਰ ਸੋ। ਫਿਰ ਕਹਿੰਦਾ ਇੰਟਰਸਟ ਰੇਟ ਵਧਣ ਕਰਕੇ ਬੈਂਕ ਆਫ ਕੈਨੇਡਾ ਜਿਹੜਾ ਬੜਾ ਐਗਰੈਸਿਵਲੀ ਰੇਟ ਵਧਾ ਰਿਹਾ, ਡੈਟ ਸਰਵਿਸ ਰੇਸ਼ੋ ਜਿਹੜੀ ਹੈ ਇਹ ਵੱਧ ਸਕਦੀਆਂ। ਫਿਲਹਾਲ ਡੈਟ ਸਰਵਿਸ ਰੇਸ਼ੋ ਥੋੜ੍ਹੀਆਂ ਘਟੀਆਂ ਨੇ, ਜਿਹੜੀ ਕਿ ਵਧੀਆ ਗੱਲ ਹੈ, ਅਪਰੂਵਲ ਲਈ ਚੰਗੀ ਰਹਿੰਦੀ ਆ, ਪਰ ਜੇ ਤੁਸੀਂ ਏ ਲੈਂਡਰ ਕੋਲ ਜਾ ਰਹੇ ਹੋ। ਪਰ ਹੁਣ ਇਹਦਾ ਮਸਲਾ ਇਹ ਹੈ ਕਿ ਇਹ ਜਿਵੇਂ ਜਿਵੇਂ ਰੇਟ ਇੰਟਰਸਟ ਵਧੀ ਜਾਣੇ ਆ, ਡੈਟ ਰੇਸ਼ੋ ਵੀ ਜਿਹੜੀ ਆ ਵੱਧ ਸਕਦੀ ਆ। ਹਾਊਸਹੋਲਡ ਐਸਟ ਰੇਸ਼ੋ ਆਲਵੇਜ਼ ਓਵਰਸ਼ੈਡੋਡ ਬਾਏ ਦਾ ਡੈਟ ਹੈਡਲਾਈਨਸ ਜਿਹੜੀ ਹੈ ਇਹ ਵਧੀ ਹੈ ਜੀ Q1 ਦੇ ਵਿੱਚ। ਹਾਊਸਹੋਲਡ ਨੈਟਵਰਥ ਵਧ ਗਈ ਟੂ ਯੈਟ ਅਨਦਰ ਰਿਕਾਰਡ ਹਾਈ ਆਫ 1.083% of disposable income as the 1083%, sorry, it is 1083% of the disposable income as the last gasp gains in the home prices overwhelmed losses in bonds and foreign equity holding। A bank of BMO ਦੀ ਰਿਸਰਚ ਹੈ ਜੀ, ਬੈਂਕ ਆਫ ਮੌਂਟਰੀਅਲ ਜਿਹੜਾ BMO ਬੈਂਕ ਹੈ ਉਹਦੀ ਹੈਗੀ ਆ। ਉਹਦੇ 'ਚ ਕੀ ਕਹਿੰਦੇ ਆ, ਜਿਹੜੀ ਟੇਕ ਅਵੇਜ਼ ਹੈਗੇ ਰਿਪੋਰਟ ਦੇ, ਉਹ ਕਹਿੰਦੇ ਜੀ ਮੋਸਟ ਡੈਟ ਰੇਸ਼ੋਜ਼ ਇੰਪਰੂਵਡ ਇਨ Q1 ਥੈਂਕਸ ਟੂ ਸਟਰੋਂਗ ਇਨਕਮ ਗਰੋਥ। ਤੁਹਾਨੂੰ ਯਾਦ ਹੋਣਾ ਅਸੀਂ ਕਿਹਾ ਸੀ ਕਿ ਜਿਹੜੀ ਇਨਕਮ ਗਰੋਥ ਵਧੀ ਹੈ ਲੋਕਾਂ ਦੀ, ਕਿਉਂਕਿ ਜੌਬ ਜਿਹੜੀਆਂ ਓਪਨਿੰਗਸ ਜਿਹੜੀਆਂ ਬਹੁਤ ਜ਼ਿਆਦਾ ਵਧੀਆਂ, 70% ਤੋਂ ਉੱਪਰ ਜੌਬ ਓਪਨਿੰਗ ਵਧੀਆਂ। ਇੰਪਲੋਇਮੈਂਟ ਜਿਹੜੀ ਹੈ ਰੇਟ ਘਟਿਆ ਹੋਇਆ, ਉਹ ਵੀ 18 ਸਾਲ ਤੋਂ ਰਿਕਾਰਡ ਘਟਿਆ, ਪਰ ਲੋਕੀ ਜ਼ਿਆਦਾ ਜੌਬ ਵੇਜਿਸ ਡਿਮਾਂਡ ਕਰ ਰਹੇ ਆ। ਵੇਜ ਪ੍ਰੈਸ਼ਰ ਕਰਕੇ ਜਿਹੜੇ ਆ ਇਹ ਆਪਣੇ ਜਿਹੜੀ ਰੇਸ਼ੋਜ਼ ਹੈਗੀ ਡੈਟ ਰੇਸ਼ੋ ਉਹ ਇੰਪਰੂਵ ਹੋਈ ਹੈ। ਸਰਜਿੰਗ ਇਨ ਨੋਮੀਨਲ GDP ਐਂਡ ਏ ਲਾਸਟ ਗੈਸਪ ਹਾਇਰ ਇਨ ਹੋਮ ਪ੍ਰਾਈਸਿਸ। ਕਹਿੰਦੇ ਜਿਹੜੇ ਪਹਿਲੇ ਦੋ ਫੈਕਟਰ ਹੈਗੇ ਆ, ਜਿਹੜੀ ਕਿ ਇਨਕਮ ਹੋ ਗਈ ਅਤੇ ਨੋਮੀਨਲ GDP ਹੋ ਗਈ, ਆਰ ਲਾਈਕਲੀ ਟੂ ਰਿਪੀਟ ਇਨ Q2। ਹੋਮ ਪ੍ਰਾਈਸਿਸ ਆਰ ਹੈਡਡ ਲੋਅਰ and will weigh on balance sheets in Q2। ਕਹਿੰਦੇ ਜੀ expect a softer housing market to drive debt growth lower as well, which could for a time dampen debt ratios, at least until higher rates and inflation dampen activity and income more। Very high debt burdens amid rapidly rising rates and a melting growth outlook are going to be a serious challenge for Canadian economy। Lastly, we are reminded of the saying, while asset price can rise and fall, debt endures। ਬਿਲਕੁਲ ਠੀਕ ਗੱਲ ਹੈ ਜੀ, ਐਸਟ ਰਾਈਟਸ ਜਿਹੜੇ ਵੱਧ ਸਕਦੇ ਘਟ ਸਕਦੇ ਆ, ਪਰ ਜਿਹੜੀ ਡੈਟ ਹੈਗੀ ਆ ਉਹ ਉੱਥੇ ਦਾ ਉੱਥੇ ਖੜਾ। ਜਿਹੜੀ ਇਨਫਲੇਸ਼ਨ ਦੀ ਜਿਹੜੀ ਆਪਾਂ ਮੋਨੀਟਰ ਦੀ ਗੱਲ ਕਰੀਏ BMO ਦੇ ਹਵਾਲੇ ਨਾਲ, ਉਹ ਇਹ ਹੈ ਕਿ ਜੀ no sign of peak inflation yet, with US consumer prices unexpectedly jumping to a fresh 4-decade high। 40 ਸਾਲਾਂ ਤੋਂ ਉੱਪਰ ਜਿਹੜੇ ਕੰਜ਼ਿਊਮਰ ਪ੍ਰਾਈਸ ਉੱਪਰ ਚਲੇ ਗਏ ਹੈ। US ਐਂਡ ਕੈਨੇਡੀਅਨ ਇਕੋਨਮੀ ਕਿਸੇ ਹੱਦ ਤੱਕ ਇੱਕ ਦੂਜੇ ਨੂੰ ਮਿਰਰ ਕਰਦੇ ਆ। ਜੇ ਉੱਦਾਂ ਕੋਈ ਗੜਬੜ ਹੁੰਦੀ ਹੈ ਤਾਂ ਸਾਡੇ 'ਤੇ ਵੀ ਉਹਦੀ ਰਿਫਲੈਕਸ਼ਨ ਆਉਂਦੀ ਹੈ। ਕੀ ਡਿਵੈਲਪਮੈਂਟਸ ਕੀ ਹੈਗੀਆਂ, ਜਿਹੜੀ US ਇਨਫਲੇਸ਼ਨ ਦਰਜ ਕੀਤੀ ਗਈ ਹੈ ਉਹ ਮਈ ਦੇ ਵਿੱਚ ਇੱਕਦਮ ਹੀ ਵੱਧ ਗਈ ਹੈ, 1% ਮੰਥ ਓਵਰ ਮੰਥ ਇਨਕਰੀਜ਼ ਹੋਇਆ। ਇਹਦੇ ਨਾਲ ਕੀ ਹੈ ਕਿ ਦਿਸ ਇਜ਼ ਦ ਸੈਕਿੰਡ ਬਿਗੈਸਟ ਰਾਈਜ਼ ਸਿੰਸ 2008। ਇਹਨੇ ਜਿਹੜਾ ਐਨੂਅਲ ਰੇਟ ਹੈ ਇਨਫਲੇਸ਼ਨ ਦਾ ਉਹਨੂੰ 8.6 ਤੇ ਲੈ ਗਈ ਹੈ, ਦ ਹਾਈਐਸਟ ਸਿੰਸ ਸੈਪਟੰਬਰ 1981। ਉਹ ਕਹਿੰਦੇ ਆ ਜੀ BMO ਨੇ ਆਪਣੀ ਇਨਫਲੇਸ਼ਨ ਆਊਟਲੁੱਕ ਜਿਹੜੀ ਹੈ ਹੁਣ 8.5 ਕਰ ਦਿੱਤੀ ਹੈ, ਪਹਿਲਾਂ 7.8% ਸੀਗੀ ਐਂਡ 5.1% ਨੈਕਸਟ ਈਅਰ, ਪਹਿਲਾਂ 4% ਸੀਗੀ। ਇਹਨਾਂ ਨੂੰ ਲੱਗਦਾ ਕਿ ਇਹ ਹਲੇ ਇੱਕਦਮ ਥੱਲੇ ਨਹੀਂ ਆਣੀ। ਵਿਦ ਕਾਸਟ ਪ੍ਰੈਸ਼ਰ ਸ਼ੋਇੰਗ ਅਪ ਨੋ ਸਾਈਨਸ ਆਫ ਈਜ਼ਿੰਗ, a 75 basis point move cannot be ruled out at this week of FOMC meeting। ਠੀਕ ਹੈ ਜੀ। ਹੌਟ ਇਨਫਲੇਸ਼ਨ ਜਿਹੜੀ ਹੈਗੀ ਆ ਇਹਦੇ ਚਲਦੇ US ਕੰਜ਼ਿਊਮਰ ਸੈਂਟੀਮੈਂਟ ਜਿਹੜਾ ਸਲੰਪ ਹੋ ਗਿਆ ਜੀ, ਇਨ ਕੌਨਫੀਡੈਂਸ ਅਸੀਂ ਕਹਿ ਸਕਦੇ ਹਾਂ, ਡਾਊਨ 8.2 points to 50.2 points as measured by University of Michigan, and next year's expected inflation rate climbs back up to 5.4%,
matching the highest in over 40 years. The sticker shock at the pumps continued as gas prices surged to record highs in Canada and US. Bank of Canada's financial system review ਜਿਹੜਾ ਉਹਨੇ ਇਹ ਨੋਟ ਕੀਤਾ ਕਿ rising inflation elevates financial vulnerabilities as the bank tightens monetary policy to get consumer price growth back to target. Canada's average hourly earnings, they jumped to 3.9% from the previous year. In May, the fastest pace in more than a year, wage growth is only expected to accelerate further in June amid a tight job market. ਹੁਣ ਕਹਿੰਦੇ ਇਨਫਲੇਸ਼ਨ ਨੇ ਤਾਂ ਚਾਰੇ ਪਾਸੇ ਪੜ ਤੋਂ ਪਾਇਆ. China's consumer prices slowed to 2.1% year over year in May, underscoring weaknesses in household demand. Shanghai, the country's biggest manufacturing city, went back into lockdown just weeks after reopening, suggesting it could be some time before restrictions are fully lifted. ਠੀਕ ਹੈ ਜੀ, ਇਹ ਸੀਗੀ ਇਕੋਨੋਮਿਕ ਆਊਟਲੁੱਕ. ਸਾਨੂੰ ਦੱਸਣਾ ਕਿ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਾ. ਅਸੀਂ ਤੁਹਾਡੇ ਮਸ਼ਵਰਿਆਂ ਦੇ ਇੰਤਜ਼ਾਰ 'ਚ ਰਵਾਂਗੇ. ਅੱਜ ਦਾ ਪ੍ਰੋਗਰਾਮ ਖ਼ਤਮ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਆਪਣੀ ਸਹਾਨੁਭੂਤੀ, ਆਪਣੀ ਸਪੋਰਟ ਦੇਣੀ ਚਾਹਾਂਗੇ ਜਿਨ੍ਹਾਂ ਨੇ ਅੱਜ ਆਪਣੇ ਪਰਿਵਾਰ ਦਾ ਕੋਈ ਜੀ ਗਵਾ ਲਿਆ. ਪਰਮਾਤਮਾ ਜਾਨ ਵਾਲੀ ਰੂਹ ਨੂੰ ਸ਼ਾਂਤੀ ਬਖਸ਼ੇ, ਆਵਾਗਮਨ ਦੇ ਚੱਕਰ ਤੋਂ ਬਚਾ ਕੇ ਰੱਖੇ, ਤੁਹਾਨੂੰ ਰੱਬ ਦਾ ਭਾਣਾ ਮੰਨਣ ਦੀ ਸ਼ਕਤੀ ਦੇਵੇ. ਤੁਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਜਿਹੜੀਆਂ ਆਪਣੇ ਪੀੜ੍ਹੀ ਦਰ ਪੀੜ੍ਹੀ ਇੱਦਾਂ ਹੀ ਫੈਲਾਉਂਦੇ ਰਹੋ. ਉਹਨਾਂ ਦੀ ਜਿਹੜੀ ਫਿਜ਼ੀਕਲ ਦਿੱਖ ਖਤਮ ਹੋ ਗਈ ਆ, ਪਰ ਉਹ ਹਰ ਥਾਂ 'ਤੇ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਨੇੜੇ ਹੈ, ਤੁਹਾਡੇ ਨਾਲ ਹੀ ਚੱਲਦੇ ਫਿਰਦੇ ਉੱਠਦੇ ਬੈਠਦੇ. ਮੈਂ ਅੱਜ ਵੀ ਬੀਜੀ ਪਾਪਾ ਜੀ ਨੂੰ ਆਪਣੇ ਸਾਹਮਣੇ ਇੱਥੇ ਤੁਰਦੇ ਫਿਰਦੇ ਦੇਖਦਾ. ਦਿਮਾਗ ਦੇ ਵਿੱਚ ਉਹ ਜਿਹੜੀ ਰੀਲ ਆ ਕਦੇ ਮੁੱਕਦੇ ਨਹੀਂ. ਉਹ ਆਗਿਆ ਦਿਓ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਹੱਸਦੇ ਖੇਡਦੇ ਰਹੋ. ਫਿਰ ਮੁਲਾਕਾਤ ਹੋਏਗੀ ਕੱਲ੍ਹ 10:30 ਵਜੇ ਇੱਕ ਨਵੇਂ ਸੈਗਮੈਂਟ ਦੇ ਨਾਲ. ਦੇਖਦੇ ਰਹੋ ਪੌਲ ਚੀਮਾ PC24 RE TV ਦੇ ਪ੍ਰੋਗਰਾਮ, ਅਤੇ ਸਾਨੂੰ ਆਪਣੀ ਸਲਾਹ ਜ਼ਰੂਰ ਭੇਜਿਓ. ਸਾਡੇ YouTube ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਦੋਸਤਾਂ ਮਿੱਤਰਾਂ ਸ਼ੇਅਰ ਕਰੋ. ਸਾਨੂੰ ਥੋੜ੍ਹੀ ਤੁਹਾਡੀ ਸਪੋਰਟ ਚਾਹੀਦੀ ਹੈ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ PC24 ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ. ਇਹ ਸਾਡਾ ਸੈਗਮੈਂਟ ਅਸੀਂ ਇਕੋਨੋਮਿਕ ਅਪਡੇਟ ਬਾਰੇ ਕੋਈ ਗੱਲ ਕਰਨੀ ਚਾਹਾਂਗੇ. ਇਕੋਨੋਮਿਕ ਅਪਡੇਟ ਜਿਹੜੀ ਹੈ ਬੜੀ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਸਾਨੂੰ ਸਾਡੇ ਪਲਸ ਦਾ ਪਤਾ ਲੱਗਦਾ ਕਿ ਇਕੋਨੋਮੀ ਦੇ ਨਾਲ ਬਾਕੀ ਚੀਜ਼ਾਂ ਕਿੱਦਾਂ ਪਲੇ ਆਊਟ ਕਰਨਗੀ. ਜਿਵੇਂ ਗੈਸ ਦੇ ਪ੍ਰਾਈਸ ਕਿੱਧਰ ਨੂੰ ਜਾ ਰਹੇ ਹੈ, ਇਨਫਲੇਸ਼ਨ ਜਿਹੜੀ ਹੈ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ. ਇਨਫਲੇਸ਼ਨ ਨੂੰ ਇਹਨਾਂ ਨੇ ਪਹਿਲਾਂ ਤਾਂ ਸ਼ੁਰੂ ਅੱਖਾਂ ਬੰਦ ਕਰੀ ਰੱਖੀਆਂ ਕਿ ਕੋਈ ਨਹੀਂ, ਕਰ ਲਾਂਗੇ, ਬ੍ਰੇਕਾਂ ਲਾਉਣੀਆਂ, ਜਹਾਜ਼ ਰੋਕ ਲਾਂਗੇ. ਪਰ ਹੁਣ ਇਹ ਜਹਾਜ਼ ਦਾ ਹਾਲਾਤ ਇਹ ਹੈ ਕਿ ਮੌਸਮ ਇੰਨਾ ਖਰਾਬ ਹੋ ਗਿਆ ਕਿ ਜਹਾਜ਼ ਨੂੰ ਥੱਲੇ ਲਾ ਹੀ ਨਹੀਂ ਸਕਦੇ, ਇਹ ਉੱਪਰ ਤੇ ਉੱਪਰ ਚੜ੍ਹੀ ਜਾਂਦਾ. ਕੈਨੇਡੀਅਨ ਨੈਸ਼ਨਲ ਜੇ ਬੈਲੈਂਸ ਸ਼ੀਟ ਦੀ ਗੱਲ ਕਰੀਏ ਅਸੀਂ, ਜਿਹੜਾ Q1 22 ਦਾ ਹੈਗਾ, ਉਹ ਕਹਿੰਦੇ ਆ ਜੀ ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ, calm before storm. ਕੈਨੇਡੀਅਨ ਹਾਊਸਹੋਲਡ ਡੈਟ ਜਿਹੜਾ ਹੈ ਉਹ 2.5 ਪਾਰਟਸ ਘਟਿਆ to 182.5% in Q1. ਇਹਨੂੰ ਕਹਿੰਦੇ ਸੀਜ਼ਨਲੀ ਐਡਜਸਟਡ ਹੈਗੇ ਜੀ, from the first quarter's record high of ਰਿਕਾਰਡ ਜਿਹੜਾ ਹਾਈ ਹੋਇਆ ਸੀ ਉਸ ਤੋਂ. ਅਤੇ ਉਹ ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜਾ ਇਹ ਡਿੱਗਿਆ ਹੈਗਾ ਪ੍ਰਾਈਜ਼, ਸੌਰੀ ਡੈਟ ਰੇਸ਼ੋ, ਥੋੜ੍ਹਾ ਜਿਹਾ ਫਰਕ ਪਿਆ. 182.5% ਡੈਟ ਜਿਹੜਾ ਬਹੁਤ ਹੀ ਜ਼ਿਆਦਾ ਡੈਟ ਹੈ. ਉਹ ਕਹਿੰਦੇ ਆ ਔਨ ਐਨ unadjusted basis the debt to income ratio rose just under 1 part to 180%, matching the record high hit in late 2018. Solid income growth was a large factor as liabilities rose 1.3% in the quarter, driven mainly by mortgage debt. So mortgage debt ਜਿਹੜਾ ਲੋਕਾਂ 'ਤੇ ਵਧਿਆ ਇਸ ਕਰਕੇ, ਅਤੇ ਜਿਹਦੇ ਕਰਕੇ ਇਹ ਹਾਲੇ ਵੀ ਜਿਹੜੀ ਹੈਗੀ ਆ ਵਧੀਆ, ਕੋਈ ਵੱਡੀ ਗੱਲ ਨਹੀਂ,
ਟਰਮੀਨੋਲੋਜੀ ਜਿਹੜੀ ਹੈ ਅਸੀਂ ਇਹਨੂੰ ਯੂਜ਼ ਕਰੀ ਜਾਂਦੇ ਹਾਂ, ਠੀਕ ਹੈ। ਤੇ ਇਹ ਜਿਹੜੀ ਤੁਹਾਡੀ ਇਨਫੋਰਮੇਸ਼ਨ ਹੈਗੀ ਆ, ਇੱਦਾਂ ਅਸੀਂ ਤੁਹਾਨੂੰ ਪ੍ਰੈਜ਼ੈਂਟ ਕਰ ਰਹੇ ਹਾਂ। ਉਮੀਦ ਹੈ ਉਹਨੂੰ ਪਸੰਦ ਆ ਰਹੀ ਹੋਏਗੀ। ਉਹ ਕਹਿੰਦੇ ਦਾ ਹਾਊਸ ਹੋਲਡ ਡੈਟ ਸਰਵਿਸ ਰੇਸ਼ੋ, ਇੰਟਰਸਟ ਐਂਡ ਪ੍ਰਿੰਸੀਪਲ ਐਜ਼ ਅ ਸ਼ੇਅਰ ਆਫ ਡਿਸਪੋਜ਼ੇਬਲ ਇਨਕਮ ਡਿਪਡ ਐਜ਼ ਵੈਲ, ਘਟ ਗਈ ਹੈ ਕਿਉਂਕਿ ਹੁਣ ਫਰਕ ਨਹੀਂ ਪੈ ਰਿਹਾ, ਥੋੜੀ ਇਨਕਮ ਵਧੀ ਹੈ ਜਿਹੜੀ ਇਹਨੇ ਕਰਕੇ ਕੀ ਹੋਇਆ ਕਿ ਜਿਹੜੇ ਪਿਛਲੇ ਕੁਆਟਰਲੀ ਇਨਕਰੀਜ਼ ਸੀਗੇ ਉਹ ਜਿਹੜੇ ਆ ਥੋੜੇ ਜਿਹੇ ਰਿਵਰਸ ਹੋ ਗਏ ਆ। ਐਂਡ ਇਟ ਹੈਜ਼ ਬਿਨ ਸਟੈਡੀ ਫੋਰ ਦਾ ਪਾਸਟ ਈਅਰ ਔਰ ਸੋ। ਫਿਰ ਕਹਿੰਦਾ ਇੰਟਰਸਟ ਰੇਟ ਵਧਣ ਕਰਕੇ ਬੈਂਕ ਆਫ ਕੈਨੇਡਾ ਜਿਹੜਾ ਬੜਾ ਐਗਰੈਸਿਵਲੀ ਰੇਟ ਵਧਾ ਰਿਹਾ, ਡੈਟ ਸਰਵਿਸ ਰੇਸ਼ੋ ਜਿਹੜੀ ਹੈ ਇਹ ਵੱਧ ਸਕਦੀਆਂ। ਫਿਲਹਾਲ ਡੈਟ ਸਰਵਿਸ ਰੇਸ਼ੋ ਥੋੜ੍ਹੀਆਂ ਘਟੀਆਂ ਨੇ, ਜਿਹੜੀ ਕਿ ਵਧੀਆ ਗੱਲ ਹੈ, ਅਪਰੂਵਲ ਲਈ ਚੰਗੀ ਰਹਿੰਦੀ ਆ। ਪਰ ਜੇ ਤੁਸੀਂ ਏ ਲੈਂਡਰ ਕੋਲ ਜਾ ਰਹੇ ਹੋ, ਪਰ ਹੁਣ ਇਹਦਾ ਮਸਲਾ ਇਹ ਹੈ ਕਿ ਇਹ ਜਿਵੇਂ ਜਿਵੇਂ ਰੇਟ ਇੰਟਰਸਟ ਵਧੀ ਜਾਣੇ ਆ, ਡੈਟ ਰੇਸ਼ੋ ਵੀ ਜਿਹੜੀ ਆ ਵੱਧ ਸਕਦੀ ਆ। ਹਾਊਸਹੋਲਡ ਐਸਟ ਰੇਸ਼ੋ ਆਲਵੇਜ਼ ਓਵਰਸ਼ੈਡੋਡ ਬਾਏ ਦ ਡੈਟ ਹੈਡਲਾਈਨਸ, ਜਿਹੜੀ ਹੈ ਇਹ ਵਧੀ ਹੈ ਜੀ Q1 ਦੇ ਵਿੱਚ। ਹਾਊਸਹੋਲਡ ਨੈਟਵਰਥ ਵਧ ਗਈ ਟੂ ਯੈਟ ਅਨਦਰ ਰਿਕਾਰਡ ਹਾਈ ਆਫ 0.83% of disposable income, as the 1083%, sorry, it is 1083% of the disposable income, as the last gasp gains in the home prices overwhelmed losses in bonds and foreign equity holding. A bank of BMO ਦੀ ਇਹ ਰਿਸਰਚ ਹੈ ਜੀ, ਬੈਂਕ ਆਫ ਮੌਂਟਰੀਅਲ ਜਿਹੜਾ BMO ਬੈਂਕ ਹੈ ਉਹਦੀ ਹੈਗੀ ਆ। ਉਹਦੇ 'ਚ ਕੀ ਕਹਿੰਦੇ ਆ, ਜਿਹੜੀ ਟੇਕ ਅਵੇਜ਼ ਹੈਗੇ ਰਿਪੋਰਟ ਦੇ, ਉਹ ਕਹਿੰਦੇ ਜੀ ਮੋਸਟ ਡੈਟ ਰੇਸ਼ੋਜ਼ ਇੰਪਰੂਵਡ ਇਨ Q1 ਥੈਂਕਸ ਟੂ ਸਟਰੋਂਗ ਇਨਕਮ ਗਰੋਥ। ਤੁਹਾਨੂੰ ਯਾਦ ਹੋਣਾ ਅਸੀਂ ਕਿਹਾ ਸੀ ਕਿ ਜਿਹੜੀ ਇਨਕਮ ਗਰੋਥ ਵਧੀ ਹੈ ਲੋਕਾਂ ਦੀ, ਕਿਉਂਕਿ ਜੋਬ ਜਿਹੜੀਆਂ ਓਪਨਿੰਗਸ ਜਿਹੜੀਆਂ ਬਹੁਤ ਜ਼ਿਆਦਾ ਵਧੀਆਂ, 70% ਤੋਂ ਉੱਪਰ ਜੋਬ ਓਪਨਿੰਗ ਵਧੀਆਂ। ਇੰਪਲੋਇਮੈਂਟ ਜਿਹੜੀ ਹੈ ਰੇਟ ਘਟਿਆ ਹੋਇਆ, ਉਹ ਵੀ 18 ਸਾਲ ਤੋਂ ਰਿਕਾਰਡ ਘਟਿਆ, ਪਰ ਲੋਕੀ ਜ਼ਿਆਦਾ ਜੋਬ ਵੇਜਿਸ ਡਿਮਾਂਡ ਕਰ ਰਹੇ ਆ। ਵੇਜ ਪ੍ਰੈਸ਼ਰ ਕਰਕੇ ਜਿਹੜੇ ਆ ਇਹ ਆਪਣੇ ਜਿਹੜੀ ਰੇਸ਼ੋਜ਼ ਹੈਗੀ ਡੈਟ ਰੇਸ਼ੋ ਉਹ ਇੰਪਰੂਵ ਹੋਈ ਹੈ। ਸਰਜਿੰਗ ਇਨ ਨੋਮੀਨਲ GDP ਐਂਡ ਏ ਲਾਸਟ ਗੈਸਪ ਹਾਇਰ ਇਨ ਹੋਮ ਪ੍ਰਾਈਸਿਸ। ਕਹਿੰਦੇ ਜਿਹੜੇ ਪਹਿਲੇ ਦੋ ਫੈਕਟਰ ਹੈਗੇ ਆ, ਜਿਹੜੀ ਕਿ ਇਨਕਮ ਹੋ ਗਈ ਅਤੇ ਨੋਮੀਨਲ GDP ਹੋ ਗਈ, ਆਰ ਲਾਈਕਲੀ ਟੂ ਰਿਪੀਟ ਇਨ Q2. ਹੋਮ ਪ੍ਰਾਈਸਿਸ ਆਰ ਹੈਡਡ ਲੋਅਰ and will weigh on balance sheets in Q2. ਕਹਿੰਦੇ ਜੀ expect a softer housing market to drive debt growth lower as well, which could for a time dampen debt ratios, at least until higher rates and inflation dampen activity and income more. Very high debt burdens amid rapidly rising rates and a melting growth outlook are going to be a serious challenge for Canadian economy. Lastly, we are reminded of the saying, while asset price can rise and fall, debt endures. ਬਿਲਕੁਲ ਠੀਕ ਗੱਲ ਹੈ ਜੀ, ਐਸਟ ਰਾਈਟਸ ਜਿਹੜੇ ਵੱਧ ਸਕਦੇ ਘਟ ਸਕਦੇ ਆ, ਪਰ ਜਿਹੜੀ ਡੈਟ ਹੈਗੀ ਆ ਉਹ ਉੱਥੇ ਦਾ ਉੱਥੇ ਖੜਾ। ਜਿਹੜੀ ਇਨਫਲੇਸ਼ਨ ਦੀ ਜਿਹੜੀ ਆਪਾਂ ਮੋਨੀਟਰ ਦੀ ਗੱਲ ਕਰੀਏ BMO ਦੇ ਹਵਾਲੇ ਨਾਲ, ਉਹ ਇਹ ਹੈ ਕਿ ਜੀ no sign of peak inflation yet, with US consumer prices unexpectedly jumping to a fresh 4-decade high. 40 ਸਾਲਾਂ ਤੋਂ ਉੱਪਰ ਜਿਹੜੇ ਕੰਜ਼ਿਊਮਰ ਪ੍ਰਾਈਸ ਉੱਪਰ ਚਲੇ ਗਏ ਆ। US ਐਂਡ ਕੈਨੇਡੀਅਨ ਇਕੋਨਮੀ ਕਿਸੇ ਹੱਦ ਤੱਕ ਇੱਕ ਦੂਜੇ ਨੂੰ ਮਿਰਰ ਕਰਦੇ ਆ। ਜੇ ਉਹਦੇ ਕੋਈ ਗੜਬੜ ਹੁੰਦੀ ਹੈ ਤਾਂ ਸਾਡੇ 'ਤੇ ਵੀ ਉਹਦੀ ਰਿਫਲੈਕਸ਼ਨ ਆਉਂਦੀ ਹੈ। ਕੀ ਡਿਵੈਲਪਮੈਂਟਸ ਕੀ ਹੈਗੀਆਂ, ਜਿਹੜੀ US ਇਨਫਲੇਸ਼ਨ ਦਰਜ ਕੀਤੀ ਗਈ ਹੈ ਉਹ ਮਈ ਦੇ ਵਿੱਚ ਇੱਕਦਮ ਹੀ ਵੱਧ ਗਈ ਹੈ, 1% ਮੰਥ ਓਵਰ ਮੰਥ ਇਨਕਰੀਜ਼ ਹੋਇਆ। ਇਹਦੇ ਨਾਲ ਕੀ ਹੈ ਕਿ ਦਿਸ ਇਜ਼ ਦ ਸੈਕਿੰਡ ਬਿਗੇਸਟ ਰਾਈਜ਼ ਸਿੰਸ 2008। ਇਹਨੇ ਜਿਹੜਾ ਐਨੂਅਲ ਰੇਟ ਹੈ ਇਨਫਲੇਸ਼ਨ ਦਾ ਉਹਨੂੰ 8.6 ਤੇ ਲੈ ਗਈ ਹੈ, ਦ ਹਾਈਐਸਟ ਸਿੰਸ ਸੈਪਟੰਬਰ 1981। ਉਹ ਕਹਿੰਦੇ ਆ ਜੀ BMO ਨੇ ਆਪਣੀ ਇਨਫਲੇਸ਼ਨ ਆਊਟਲੁੱਕ ਜਿਹੜੀ ਹੈ ਹੁਣ 8.5 ਕਰ ਦਿੱਤੀ ਹੈ, ਪਹਿਲਾਂ 7.8% ਸੀਗੀ, ਐਂਡ 5.1% ਨੈਕਸਟ ਈਅਰ, ਪਹਿਲਾਂ 4% ਸੀਗੀ। ਇਹਨਾਂ ਨੂੰ ਲੱਗਦਾ ਕਿ ਇਹ ਹਲੇ ਇੱਕਦਮ ਥੱਲੇ ਨਹੀਂ ਆਣੀ। ਵਿਦ ਕਾਸਟ ਪ੍ਰੈਸ਼ਰ ਸ਼ੋਇੰਗ ਅਪ ਨੋ ਸਾਈਨਸ ਆਫ ਈਜ਼ਿੰਗ, a 75 basis point move cannot be ruled out at this week of FOMC meeting.
ਠੀਕ ਹੈ ਜੀ। ਹੌਟ ਇਨਫਲੇਸ਼ਨ ਜਿਹੜੀ ਹੈਗੀ ਆ, ਇਹਦੇ ਚਲਦੇ US ਕੰਜ਼ਿਊਮਰ ਸੈਂਟੀਮੈਂਟ ਜਿਹੜਾ ਸਲੰਪ ਹੋ ਗਿਆ ਜੀ, ਜਿਹਨੂੰ ਕੌਨਫੀਡੈਂਸ ਅਸੀਂ ਕਹਿ ਸਕਦੇ ਹਾਂ, down 8.2 points to 50.2 points as measured by University of Michigan, and next year's expected inflation rate climbs back up to 5.4%, matching the highest in over 40 years. The sticker shock at the pumps continued as gas prices surged to record highs in Canada and US. Bank of Canada's financial system review ਜਿਹੜਾ ਉਹਨੇ ਇਹ ਨੋਟ ਕੀਤਾ ਕਿ rising inflation elevates financial vulnerabilities as the bank tightens monetary policy to get consumer price growth back to target. Canada's average hourly earnings, they jumped to 3.9% from the previous year. In May, the fastest pace in more than a year, wage growth is only expected to accelerate further in June amid a tight job market. ਹੁਣ ਕਹਿੰਦੇ ਇਨਫਲੇਸ਼ਨ ਨੇ ਤਾਂ ਚਾਰੇ ਪਾਸੇ ਪੜ ਤੋਂ ਪਾਇਆ। China's consumer prices slowed to 2.1% year over year in May, underscoring weaknesses in household demand. Shanghai, the country's biggest manufacturing city, went back into lockdown just weeks after reopening, suggesting it could be some time before restrictions are fully lifted. ਠੀਕ ਹੈ ਜੀ, ਇਹ ਸੀਗੀ ਇਕੋਨੋਮਿਕ ਆਊਟਲੁੱਕ। ਸਾਨੂੰ ਦੱਸਣਾ ਕਿ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਾ। ਅਸੀਂ ਤੁਹਾਡੇ ਮਸ਼ਵਰਿਆਂ ਦੇ ਇੰਤਜ਼ਾਰ 'ਚ ਰਵਾਂਗੇ। ਅੱਜ ਦਾ ਪ੍ਰੋਗਰਾਮ ਖ਼ਤਮ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਆਪਣੀ ਸਹਾਨੁਭੂਤੀ, ਆਪਣੀ ਸਪੋਰਟ ਦੇਣੀ ਚਾਹਾਂਗੇ ਜਿਨ੍ਹਾਂ ਨੇ ਅੱਜ ਆਪਣੇ ਪਰਿਵਾਰ ਦਾ ਕੋਈ ਜੀ ਗਵਾ ਲਿਆ। ਪਰਮਾਤਮਾ ਜਾਨ ਵਾਲੀ ਰੂਹ ਨੂੰ ਸ਼ਾਂਤੀ ਬਖਸ਼ੇ, ਆਵਾਗਮਨ ਦੇ ਚੱਕਰ ਤੋਂ ਬਚਾ ਕੇ ਰੱਖੇ, ਤੁਹਾਨੂੰ ਰੱਬ ਦਾ ਭਾਣਾ ਮੰਨਣ ਦੀ ਸ਼ਕਤੀ ਦੇਵੇ। ਤੁਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਜਿਹੜੀਆਂ ਆਪਣੇ ਪੀੜ੍ਹੀ ਦਰ ਪੀੜ੍ਹੀ ਇੱਦਾਂ ਹੀ ਫੈਲਾਉਂਦੇ ਰਹੋ। ਉਹਨਾਂ ਦੀ ਜਿਹੜੀ ਫਿਜ਼ੀਕਲ ਦਿੱਖ ਖਤਮ ਹੋ ਗਈ ਆ, ਪਰ ਉਹ ਹਰ ਥਾਂ 'ਤੇ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਨੇੜੇ ਹੈ, ਤੁਹਾਡੇ ਨਾਲ ਹੀ ਚੱਲਦੇ ਫਿਰਦੇ, ਉੱਠਦੇ ਬੈਠਦੇ। ਮੈਂ ਅੱਜ ਵੀ ਬੀਜੀ ਪਾਪਾ ਜੀ ਨੂੰ ਆਪਣੇ ਸਾਹਮਣੇ ਇੱਥੇ ਤੁਰਦੇ ਫਿਰਦੇ ਦੇਖਦਾ। ਦਿਮਾਗ ਦੇ ਵਿੱਚ ਉਹ ਜਿਹੜੀ ਰੀਲ ਆ ਕਦੇ ਮੁੱਕਦੇ ਨਹੀਂ। ਉਹ ਆਗਿਆ ਦਿਓ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਹੱਸਦੇ ਖੇਡਦੇ ਰਹੋ। ਫਿਰ ਮੁਲਾਕਾਤ ਹੋਏਗੀ ਕੱਲ੍ਹ 10:30 ਵਜੇ ਇੱਕ ਨਵੇਂ ਸੈਗਮੈਂਟ ਦੇ ਨਾਲ। ਦੇਖਦੇ ਰਹੋ ਪੌਲ ਚੀਮਾ PC24 RE TV ਦੇ ਪ੍ਰੋਗਰਾਮ, ਅਤੇ ਸਾਨੂੰ ਆਪਣੀ ਸਲਾਹ ਜ਼ਰੂਰ ਭੇਜਿਓ। ਸਾਡੇ YouTube ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਦੋਸਤਾਂ ਮਿੱਤਰਾਂ ਸ਼ੇਅਰ ਕਰੋ। ਸਾਨੂੰ ਥੋੜ੍ਹੀ ਤੁਹਾਡੀ ਸਪੋਰਟ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪ੍ਰੋਗਰਾਮ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਪੌਲ ਚੀਮਾ, ਤੁਹਾਡਾ ਹੋਸਟ, ਰੀਅਲ estate ਬ੍ਰੋਕਰ ਅਤੇ ਨਾਲ ਹੀ ਮੌਰਗੇਜ ਬ੍ਰੋਕਰ ਵਿਦ ਅਕਾਲ ਮੌਰਗੇਜਿਸ at 10845 ਲਾਇਸੈਂਸ ਨੰਬਰ ਹੈ ਜਿਨ੍ਹਾਂ ਦਾ ਜੀ। ਵੇਅਰ ਵਨਸ ਵੀ ਸੇ ਯੈਸ ਵੀ ਸਟੈਂਡ ਬਿਹਾਈਂਡ ਆਵਰ ਪ੍ਰੋਮਿਸ। ਸੋ ਰੀਅਲ estate ਮਾਰਕੀਟ ਅਸੀਂ ਦੇਖਦੇ ਆ ਰਹੇ ਹਾਂ ਕਿ ਇਹ ਕਿੱਦਾਂ ਚੇਂਜ ਹੋ ਰਹੀ ਹੈ। ਤੁਹਾਡੀ ਸਹੂਲੀਅਤ ਵਾਸਤੇ ਜੇ ਤੁਸੀਂ ਦੇਖੋਗੇ ਤਾਂ ਮੇਰੇ ਲੈਫਟ ਸਾਈਡ ਦੇ ਉੱਤੇ ਜਿਹੜੇ ਡਾਟਾ ਫਲੈਸ਼ ਕਰਦੇ ਆ ਉਹ ਦੱਸਦੇ ਆ ਕਿ ਐਵਰੇਜ ਮਾਰਕੀਟ ਕਿੱਦਾਂ ਮੂਵ ਕਰਦੀ ਹੈ, ਉਹਦੇ ਪ੍ਰਾਈਸ ਕਿੱਦਾਂ ਚੇਂਜ ਹੋ ਰਹੇ ਆ। ਸੋ ਇਹ ਮੇਰਾ ਜਦੋਂ ਮੈਨੂੰ ਮਤਲਬ ਪ੍ਰੋਗਰਾਮਸ ਵਕਤ ਮਿਲਦਾ, ਮੋਸਟਲੀ ਅਸੀਂ ਅਪਡੇਟ ਹੀ ਕਰਦੇ ਹਾਂ। ਇਹ 2 ਦਿਨ ਪੁਰਾਣਾ ਡਾਟਾ ਜੀ, ਐਜ਼ ਆਫ ਜੂਨ 12 2022 ਤੱਕ ਦਾ ਡਾਟਾ ਤੁਸੀਂ ਦੇਖ ਰਹੇ ਹੋ, ਅਪਡੇਟ ਅਸੀਂ ਕੀਤਾ। ਇਹਦੇ ਹਿਸਾਬ ਨਾਲ ਬਰੈਂਪਟਨ ਦੇ ਵਿੱਚ ਮਈ ਤੋਂ ਲੈ ਕੇ ਹੁਣ ਤੱਕ ਕੋਈ 2% ਦੀ 7.93% ਦੀ ਗਿਰਾਵਟ ਆ ਗਈ ਹੈ। 7.93% ਦੀ ਗਿਰਾਵਟ ਆ ਗਈ ਹੈ ਜੀ। ਇਹ ਮੈਨੂੰ ਇੱਕ ਸਕਿੰਟ ਦਿਓ ਜੀ, ਮੈਂ ਫਿਰ ਇੱਕ ਵਾਰੀ ਲਾਸਟ ਡਾਟਾ ਵੈਰੀਫਾਈ ਜ਼ਰੂਰ ਕਰਨਾ ਚਾਹੂੰਗਾ ਜੀ। ਹਾਂਜੀ, ਮਈ ਦੇ ਵਿੱਚ ਜਿਹੜਾ ਐਵਰੇਜ ਪ੍ਰਾਈਸ ਸੀਗਾ ਉਹ ਸੀਗਾ ਜੀ 11,40,305, ਜਿਹੜਾ ਕਿ ਹੁਣ 10,55,434 ਬਰੈਂਪਟਨ ਦਾ ਡਾਟਾ ਇਹ ਤੁਹਾਡੇ ਸਾਹਮਣੇ ਆ ਰਿਹਾ। ਐਵਰੇਜ ਕੰਪੋਜ਼ਿਟ ਸੋਲਡ ਪ੍ਰਾਈਸ ਹੈ ਜੀ ਪ੍ਰੋਪਰਟੀ ਦਾ ਇਨ ਸਿਟੀ ਆਫ ਬਰੈਂਪਟਨ ਪੀਲ ਰੀਜਨ ਦੇ ਵਿੱਚ। ਇਹ ਕੋਈ 8% ਦੇ ਨੇੜੇ ਪ੍ਰਾਈਸ ਗਿਰ ਗਏ ਆ ਮਈ ਤੋਂ ਲੈ ਕੇ ਹੁਣ ਤੱਕ।
ਜੇ ਅਸੀਂ ਪਿੱਛੇ ਜਾਈਏ ਤਾਂ ਸ਼ਾਇਦ ਡਾਟਾ ਫਰਵਰੀ ਕਹਿੰਦੇ ਆ, ਫੈਬਰਵਰੀ ਜਿਹੜੀ ਹੈ ਪੀਕ ਸੀਗਾ। ਫੈਬਰਵਰੀ ਦੇ ਵਿੱਚ ਜਿਹੜਾ ਐਵਰੇਜ ਪ੍ਰਾਈਸ ਸੀਗਾ 13,47,914 ਦਾ ਪ੍ਰਾਈਸ ਸੀਗਾ। ਹੁਣ ਉਹਦੇ ਹਿਸਾਬ ਨਾਲ ਜਿਹੜਾ ਪ੍ਰਾਈਸ ਡਿੱਗਿਆ ਹੈਗਾ ਉਹ ਡਿੱਗਿਆ ਜੀ ਤਕਰੀਬਨ 3 ਲੱਖ ਦੇ ਨੇੜੇ ਤੇੜੇ, 3 ਲੱਖ ਤੋਂ ਜ਼ਿਆਦਾ ਹੀ ਡਿੱਗਿਆ ਪ੍ਰਾਈਸ। ਠੀਕ ਹੈ, ਜੇ ਮੈਂ ਤੁਹਾਨੂੰ ਇਹਦੀ ਕੈਲਕੂਲੇਸ਼ਨ ਕਰਕੇ ਦਿਖਾਵਾਂ ਤੇ ਮੈਨੂੰ ਉਹਦੇ ਟਾਈਮ ਲੱਗ ਜਾਣਾ, ਪਰ ਤੁਸੀਂ ਸਿੰਪਲ ਮੈਥ ਕਰ ਲਓ। 13,47,914 ਡਾਲਰ ਦਾ ਪ੍ਰਾਈਸ ਬਰੈਂਪਟਨ ਦੇ ਵਿੱਚ ਸੀਗਾ ਫੈਬਰਵਰੀ 'ਚ, ਜਦੋਂ ਮਾਰਕੀਟ ਕਹਿੰਦੇ ਪੀਕ ਤੇ ਸੀਗੀ। ਇਸ ਵਕਤ ਉਹਦਾ ਪ੍ਰਾਈਸ ਜਿਹੜਾ ਹੈ 10,55,000 ਸ਼ੋ ਕਰ ਰਿਹਾ ਤੇ ਤਕਰੀਬਨ ਬਹੁਤ ਲੰਬਾ ਇਹਦਾ ਡ੍ਰੌਪ ਹੈ ਜੀ। 13,47,914 ਦੇ ਵਿੱਚੋਂ ਅਸੀਂ ਜੇ ਇਹਨੂੰ ਪ੍ਰਾਈਸ ਨੂੰ ਰਿਡਿਊਸ ਕਰੀਏ ਤਾਂ ਸਾਨੂੰ ਪਤਾ ਲੱਗ ਜੂਗਾ ਕਿ ਅਸੀਂ ਇਸ ਵਕਤ ਕਿੱਥੇ ਖੜੇ ਹਾਂ। ਫਰਵਰੀ ਤੋਂ ਲੈ ਕੇ ਹੁਣ ਤੱਕ ਪ੍ਰਾਈਸ ਕਿੱਦਾਂ ਚੇਂਜ ਹੋਇਆ ਉਹਦੀ ਜਿਹੜੀ ਤੁਹਾਨੂੰ ਮੈਂ ਰੁਝਾਨ ਦੱਸਣਾ ਚਾਹੂੰਗਾ ਜੀ। ਫਰਵਰੀ ਤੋਂ ਲੈ ਕੇ ਹੁਣ ਤੱਕ ਜਿਹੜਾ ਪ੍ਰਾਈਸ ਦੇ ਵਿੱਚ ਕੋਈ ਗਿਰਾਵਟ ਆਈ ਹੈ 2,92,000 ਦੀ, ਜਿਹੜੀ ਕਿ ਫਰਵਰੀ ਦੇ ਰੇਟ ਦੇ ਨਾਲੋਂ, ਠੀਕ ਹੈ, ਜਿਹੜੀ ਫਰਵਰੀ ਦੇ ਰੇਟ ਦੇ ਨਾਲੋਂ ਕੋਈ ਤਕਰੀਬਨ 22% ਥੱਲੇ ਡਿੱਗੀ ਹੈ ਜੀ। ਲੇਟੈਸਟ ਪ੍ਰਾਈਸ ਬਰੈਂਪਟਨ ਦਾ 10,55,000 ਹੈ ਜੀ, ਤੇ ਉਹ ਜਿਹੜਾ ਪ੍ਰਾਈਸ ਡਿੱਗਿਆ ਉਹ ਡਿੱਗਿਆ ਜੀ 22.2% ਦੇ ਨਾਲ, ਜਿਹੜਾ ਕਿ ਬਹੁਤ ਹੀ ਵੱਡਾ ਗਿਰਾਵਟ ਜਿਹੜੀ ਦੱਸੀ ਜਾ ਰਹੀ ਹੈ। ਸਾਡੇ ਸਾਹਮਣੇ ਦਿਖ ਰਹੀ ਹੈ ਜੀ ਮਾਰਕੀਟ ਦੇ ਵਿੱਚ ਪ੍ਰਾਈਸ ਕਿੰਨੀ ਡਿੱਗੀ ਹੈ, ਤਾਂ 22 ਪੁਆਇੰਟ ਡਿੱਗੀ ਹੈ ਜੀ। ਮੈਂ ਜੇ ਇਹਨੂੰ ਡੈਸੀਮਲ ਦਾ ਇਨਕਰੀਜ਼ ਕਰ ਦਵਾਂ 22.24% ਇਹ ਡਿੱਗੀ ਹੈ। ਕੈਲੇਡੋਨ ਦੇ ਵਿੱਚ ਅੱਜ ਜਿਹੜਾ ਪ੍ਰਾਈਸ ਹੈ 16,12,419 ਡਾਲਰ ਦਾ ਪ੍ਰਾਈਸ ਹੈ, ਜਿਹੜਾ ਕਿ ਪਿਛਲੀ ਵਾਰੀ 18,37,486 ਡਾਲਰ ਸੀਗਾ ਜੀ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਤੁਹਾਡਾ ਓਵਰਆਲ ਰੇਟ ਹੈਗਾ ਉਹ ਗਿਰਾਵਟ ਹੋਈ 3,24,862 ਡਾਲਰ ਦੀ। ਇਹ ਡਾਟਾ ਜਿਹੜਾ ਮੈਂ ਤੁਹਾਡੇ ਲਈ ਕੁਇਕਲੀ ਕਾਪੀ ਕਰ ਦੇਣਾ, ਤੁਹਾਨੂੰ ਮੈਂ ਦੱਸ ਵੀ ਦਊਂਗਾ ਕਿ ਡਾਟਾ ਕਿੱਦਾਂ ਅਸੀਂ ਯੂਜ਼ ਕੀਤਾ, ਇਹਦਾ ਮਾਰਕੀਟ ਦੇ ਵਿੱਚ ਕੀ ਹਿਸਾਬ ਤਾਂ ਚੱਲ ਰਿਹਾ। ਫੈਬਰਵਰੀ 2022 ਦਾ ਡਾਟਾ ਵਰਸਿਸ ਅੱਜ ਦਾ ਜਿਹੜਾ ਕਰੰਟ ਡਾਟਾ ਉਹ ਕਿੱਦਾਂ ਚੱਲ ਰਿਹਾ, ਉਹ ਬੜੀ ਹੈਰਾਨਕੁਨ ਨੰਬਰ ਹੈ ਜੀ ਕਿ ਕਿੱਦਾਂ ਇਹ ਚੇਂਜ ਹੋਇਆ। ਤੇ ਮੈਨੂੰ 1 ਸਕਿੰਟ ਦਾ ਟਾਈਮ ਦਿਓ, ਮੈਂ ਡਾਟਾ ਸਾਰਾ ਤੁਹਾਡੇ ਸਾਹਮਣੇ ਬਿਲਡ ਕਰਕੇ ਤੁਹਾਨੂੰ ਰਾਈਟ ਵੇ ਇਹਦੀ ਅਪਡੇਟ ਦੇ ਦੇਣਾ ਕਿ ਇਹ ਕਿੱਦਾਂ ਚੱਲ ਰਿਹਾ। ਉਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਬੈਟਰ ਆਈਡੀਆ ਹੋ ਜਾਏਗਾ ਕਿ ਪੀਕ ਮੰਥ ਤੋਂ ਹੁਣ ਤੱਕ ਜਿਨ੍ਹਾਂ ਨੇ ਮਕਾਨ ਫੈਬਰਵਰੀ 'ਚ ਲਿੱਤੇ ਆ ਉਹਨਾਂ ਦਾ ਹੁਣ ਤੱਕ ਕੀ ਰੁਝਾਨ ਰਿਹਾ। 3,24,862 ਡਾਲਰ ਜਿਹੜਾ ਕਿ 17.68% ਦੀ ਗਿਰਾਵਟ ਆਈ ਹੈ ਪੀਕ ਤੋਂ ਲੈ ਕੇ ਜੂਨ ਦੇ 12 ਤਰੀਕ ਤੱਕ, ਉਹ ਹੈਗੀ ਹੈ ਜੀ 17.68%। ਜੇ ਅਸੀਂ ਲੈ ਕੇ ਚੱਲੀਏ ਕਿ ਇਹ ਮਈ ਤੋਂ ਜੂਨ ਤੱਕ ਕਿੰਨਾ ਫਰਕ ਪਿਆ, 7.23% ਪਿਆ। ਹੁਣ ਮਿਸੀਸਾਗਾ ਦੇ ਵਿੱਚ ਜਿਹੜਾ ਮਈ ਤੋਂ ਜੂਨ 12 ਤੱਕ ਦਾ ਪ੍ਰਾਈਸ ਡਿਫਰੈਂਸ ਹੈ, ਕੰਪੋਜ਼ਿਟ ਜਿਹੜਾ ਪ੍ਰਾਈਸ ਹੈ ਐਵਰੇਜ 1.01% ਦਾ ਫਰਕ ਪਿਆ। ਪਰ ਜੇ ਇਸ ਨੂੰ ਪਿੱਛੇ ਲੈ ਕੇ ਚੱਲੀਏ ਫਰਵਰੀ ਤੋਂ ਲੈ ਕੇ ਹੁਣ ਤੱਕ 16,87,601 ਸੀਗਾ ਪ੍ਰਾਈਸ, ਟੋਟਲ 5,45,000 ਪ੍ਰਾਈਸ ਡਿੱਗੇ ਆ, 44.56% ਫਰਵਰੀ ਦਾ ਡਿੱਗੇ ਆ। ਹੁਣ ਜਿਹੜੇ ਮੈਂ ਤੁਹਾਡੇ ਨਾਲ ਪ੍ਰਾਈਸ ਡਿਸਕਸ ਕਰੂੰਗਾ ਕੁਇਕਲੀ ਦੱਸੂੰਗਾ ਕਿ ਫਰਵਰੀ ਤੋਂ ਜੂਨ 12 ਤੱਕ ਕਿੰਨੀ ਗਿਰਾਵਟ ਆ, ਫਿਰ ਆਪਾਂ ਗੱਲ ਕਰਾਂਗੇ ਮਈ ਤੋਂ ਆਪਣੀ ਜੂਨ 12 ਤੱਕ ਕਿੰਨੀ ਗਿਰਾਵਟ ਆ। ਤੋ ਆਪਾਂ ਮਿਊਨਿਸਪੈਲਿਟੀਆਂ ਦੇ ਨਾਲ ਚੱਲਦੇ ਹਾਂ ਤਾਂ ਕਿ ਸਾਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਏ। ਹੁਣ ਅਰੋਰਾ ਦੇ ਵਿੱਚ 20.94% ਮਾਰਕੀਟ ਡਿੱਗੀ ਹੈ ਫਰੋਮ ਪੀਕ ਆਫ ਫੈਬਰਵਰੀ। ਇਸੇ ਤਰ੍ਹਾਂ ਈਸਟ ਗੁਇਲਿੰਬਰੀ ਦੇ ਵਿੱਚ 14.40% ਡਿੱਗੀ ਆ। ਜੋਰਜੀਨਾ ਦੇ ਵਿੱਚ ਫਰਵਰੀ ਤੋਂ ਲੈ ਕੇ ਹੁਣ ਤੱਕ ਮਾਰਕੀਟ ਦੇ ਵਿੱਚ 0.64% ਦਾ ਇਨਕਰੀਜ਼ ਹੋਇਆ ਵੈਲੀ ਦੇ ਵਿਚਕਾਰ। ਕਿੰਗ ਦੇ ਵਿੱਚ 8.46% ਦੀ ਗਿਰਾਵਟ ਆਈ ਹੈ ਫਰਵਰੀ 2022 ਤੋਂ।
ਮਾਰਖਮ ਦੇ ਵਿੱਚ 28.68% ਦੀ ਗਿਰਾਵਟ ਆਈ ਹੈ। ਨਿਊ ਮਾਰਕੀਟ ਦੇ ਵਿੱਚ 8.92% ਦੀ ਗਿਰਾਵਟ ਆਈ ਹੈ। ਫਰਵਰੀ ਤੋਂ ਡਾਟਾ ਲੈ ਰਹੇ ਹਾਂ ਜੀ। ਰਿਚਮੰਡ ਹਿੱਲ ਦਾ ਪ੍ਰਾਈਸ ਫਰਵਰੀ ਦੇ ਨਾਲੋਂ ਜੂਨ 12 ਤੱਕ 40.35% ਡਰਾਪ ਹੋਇਆ। ਉਸ ਤੋਂ ਇਲਾਵਾ ਵੌਨ ਦੇ ਵਿੱਚ 33.01% ਡਾਟਾ ਡਰਾਪ ਹੋਇਆ ਜੀ। ਫਿਰ ਏਜੈਕਸ ਦੇ ਵਿੱਚ 11.90% ਡਰਾਪ ਹੋਇਆ। ਉਸ ਤੋਂ ਇਲਾਵਾ ਸਕੂਗੌਗ ਦੇ ਵਿੱਚ 18.91% ਵਧਿਆ। 18.91% ਦਾ ਇਨਕਰੀਜ਼ ਰਿਕਾਰਡ ਕੀਤਾ ਗਿਆ ਜੀ ਫਰਵਰੀ ਤੋਂ ਲੈ ਕੇ ਜੂਨ 12 ਦੇ ਵਿੱਚ। ਅਕਸਬ੍ਰਿਜ ਦੇ ਵਿੱਚ 16.25% ਦੀ ਗਿਰਾਵਟ ਆਈ ਹੈ ਫਰਵਰੀ ਦੇ ਮਹੀਨੇ ਨਾਲੋਂ। ਵਿਟਬੀ ਦੇ ਵਿੱਚ 4.95% ਪ੍ਰਾਈਸ ਡਿੱਗੇ ਆ। ਐਮਰੈਂਥ ਜਿਹੜਾ ਕਿ ਡਫਰਿਨ ਦੇ ਵਿੱਚ ਆਉਂਦਾ ਜੀ 11.72% ਗਿਰਾਵਟ ਆਈ ਹੈ। ਈਸਟ ਲੂਥਰ ਗ੍ਰੈਂਡ ਵੈਲੀ ਦੇ ਵਿੱਚ 33.46% ਦੀ ਗਿਰਾਵਟ ਆਈ ਹੈ। ਮੋਨੋ ਜਿਹੜਾ ਕਿ ਡਫਰਿਨ ਦੇ ਵਿੱਚ ਹੈਗਾ ਜੀ 6.69% ਡਿੱਗੇ ਆ ਮਾਰਕੀਟ ਦੇ ਰੇਟ। ਮਲਮਰ ਦੇ ਵਿੱਚ ਜਿਹੜਾ ਡਾਟਾ ਹੈਗਾ ਮੇਰੇ ਕੋਲ ਅਵੇਲੇਬਲ ਨਹੀਂਗਾ ਇਸ ਮਹੀਨੇ ਦਾ, ਇਸ ਕਰਕੇ ਕੋਈ ਡਾਟਾ ਤੁਹਾਨੂੰ ਦੇ ਨਹੀਂ ਸਕਦਾ। ਔਰੰਜਵਿਲ ਦੇ ਵਿੱਚ 3.32% ਦੀ ਗਿਰਾਵਟ ਆਈ ਹੈ ਜੀ। ਸ਼ੈਲਬਰਨ ਦੇ ਵਿੱਚ 0.87% ਪ੍ਰਾਈਸ ਡਿੱਗੇ ਆ ਫਰਵਰੀ ਤੋਂ ਲੈ ਕੇ ਹੁਣ ਤੱਕ। ਕੈਂਬਰਿਜ ਦੇ ਵਿੱਚ 13.81% ਦੀ ਗਿਰਾਵਟ ਆਈ ਹੈ। ਕਿਚਨਰ ਦੇ ਵਿੱਚ 15.58% ਦੀ 1,62,000 ਦਾ ਫਰਕ ਪਿਆ ਜੀ। ਨਾਇਗਰਾ ਔਨ ਦਾ ਲੇਕ ਦੇ ਵਿੱਚ 27.39% ਪ੍ਰਾਈਸ ਡਿੱਗੇ ਹੈ ਫੈਬਰਵਰੀ 2022 ਦੇ ਨਾਲੋਂ। $3,41,983 ਦੀ ਗਿਰਾਵਟ ਹੈ। ਪੈਲਹਾਮ ਜਿਹੜਾ ਕਿ ਨਾਇਗਰਾ ਦੇ ਵਿੱਚ ਫਾਲ ਕਰਦਾ ਜੀ 24.99% ਗਿਰਾਵਟ ਆਈ ਹੈ। ਵਾਈਨ ਫਲੀਟ ਜਿਹੜਾ ਕਿ ਇਹ ਵੀ ਨਾਇਗਰਾ 'ਚ ਫਾਲ ਕਰਦਾ 8.85% ਇਨਕਰੀਜ਼ ਹੋਇਆ ਪ੍ਰਾਈਸ। ਵਿੰਡਸਰ ਦੇ ਵਿੱਚ 27.0% ਐਜ਼ ਪਰ ਟੋਰਾਂਟੋ ਰੀਜਨਲ ਰਜਿਸਟਰਡ ਬੋਰਡ ਡਾਟਾ ਪ੍ਰਾਈਸ ਡਿੱਗੇ ਹੈ ਜੀ। ਹੈਮਿਲਟਨ ਟਰੈਪ ਦੇ ਹਿਸਾਬ ਨਾਲ 13.21% ਦੀ ਗਿਰਾਵਟ ਆਈ ਹੈ। ਇਹ ਸੀਗਾ ਸਾਰਾ ਫੈਬਰਵਰੀ ਦਾ ਡਾਟਾ। ਉਸ ਤੋਂ ਇਲਾਵਾ ਜਿਹੜੇ ਪਿਛਲੇ ਮਹੀਨੇ ਤੋਂ ਮੰਥ ਓਵਰ ਮੰਥ ਦੀ ਗੱਲ ਕਰਦੇ ਹਾਂ, ਮੰਥ ਪੂਰਾ ਵੀ ਨਹੀਂ ਹੋਇਆ ਜੂਨ ਦਾ, ਪਰ ਜਿਹੜੀ ਹੁਣ ਜਿਹੜੀ ਗਿਰਾਵਟ ਆਈ ਹੈ ਉਹ ਤੁਹਾਡੇ ਸਾਹਮਣੇ ਇੱਦਾਂ ਹੈ ਜੀ। ਇਹ ਬਰੈਂਪਟਨ ਪਿਛਲੇ ਮਹੀਨੇ ਨਾਲੋਂ ਹੁਣ ਤੱਕ 7.93% ਡਿੱਗੇ ਆ। ਕੈਲੇਡੋਨ 7.23% ਡਿੱਗੇ ਆ। ਮਿਸੀਸਾਗਾ 1.01% ਡਿੱਗੇ ਆ। ਅਰੋਰਾ 0.99% ਵਧੇ ਆ, ਠੀਕ ਹੈ। ਪਰ ਅਰੋਰਾ ਫੈਬਰਵਰੀ ਦੇ ਮਹੀਨੇ ਦੇ ਨਾਲੋਂ ਜਿਹੜਾ ਉਹ ਗਿਰਿਆ ਸੀਗਾ ਤੁਹਾਡਾ 20.94%। ਸੋ ਇਹਦਾ ਮਤਲਬ ਹੈ ਕਿ ਮਹੀਨੇ ਤੋਂ ਉੱਪਰ ਇਹਦੀ ਉਛਾਲ ਵੱਜਣ ਲੱਗ ਗਈ ਹੈ। ਈਸਟ ਵਿਲਿੰਬਰੀ 5.75% ਡਿੱਗੀ ਆ ਜੀ ਪਿਛਲੇ ਮਹੀਨੇ ਨਾਲੋਂ, ਜਦ ਕਿ ਇਹਦੇ 'ਚ ਗੇਨ ਹੋਇਆ ਫੈਬਰਵਰੀ ਦੇ ਪ੍ਰਾਈਸ ਤੋਂ। ਪਿਛਲੇ ਮਹੀਨੇ ਤੋਂ ਬੇਸ਼ੱਕ ਘਟਿਆ ਪਰ ਓਵਰਆਲ ਗੇਨ ਤੇ ਚਲਾ ਗਿਆ। ਜਿਓਰਜੀਨਾ ਜਿਹੜਾ ਹੈ ਉਹ 2.0% ਮਈ ਦੇ ਮਹੀਨੇ ਤੋਂ ਵੱਧ ਗਿਆ ਪ੍ਰਾਈਸ ਇਹਦਾ, ਪਰ ਪਿਛਲੇ ਜੋਰਜੀਨਾ ਦੇ ਪ੍ਰਾਈਸ ਵਧੇ ਸੀ ਜੀ, ਮੇਰਾ ਖਿਆਲ ਮੈਂ ਥੋੜ੍ਹਾ ਮਿਸ ਕਰ ਗਿਆ। ਈਸਟ ਗੁਲਿੰਬਰੀ ਦੇ ਵਿੱਚ 5.75% ਦੀ ਗਿਰਾਵਟ ਆਈ ਹੈ ਤੇ ਓਵਰਆਲ 14.40% ਸੀ। ਕਰੈਕਸ਼ਨ ਕਰ ਲੈਣਾ ਜੀ। ਜੋਰਜੀਨਾ ਦੇ ਵਿੱਚ 0.64% ਦਾ ਇਨਕਰੀਜ਼ ਹੋਇਆ, ਪਰ ਮੰਥ ਓਵਰ ਮੰਥ ਜੋਰਜੀਨਾ 2.05 ਤੇ ਉੱਪਰ ਚਲਾ ਗਿਆ। ਕਿੰਗ ਦੇ ਵਿੱਚ ਜਿਹੜਾ ਓਵਰਆਲ 8.46% ਦੀ ਗਿਰਾਵਟ ਹੈ ਫਰਵਰੀ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ, ਪਰ ਪਿਛਲੇ ਮਹੀਨੇ ਨਾਲੋਂ 2.5% ਉੱਪਰ ਚਲਾ ਗਿਆ ਪ੍ਰਾਈਸ। ਇਸੇ ਤਰ੍ਹਾਂ ਮਾਰਕਮ ਜਿਹੜਾ ਇਹ ਮਈ ਦੇ ਮਹੀਨੇ ਨਾਲੋਂ 2.63% ਡਰਾਪ ਹੋਇਆ। ਨਿਊ ਮਾਰਕੀਟ 2.17% ਗੇਨ ਹੋਇਆ। ਵੌਨ ਜਿਹੜਾ 6.60% ਡਰਾਪ ਹੋਇਆ। ਏਜੈਕਸ 0.2% ਡਰਾਪ ਹੋਇਆ। ਸਕੂਗੌਗ 25.67% ਇਨਕਰੀਜ਼ ਹੋਇਆ ਪਿਛਲੇ ਮਹੀਨੇ ਨਾਲੋਂ, ਪਰ ਆਪਣਾ ਜਿਹੜਾ ਇਹਨਾਂ ਦਾ ਪਿਛਲਾ ਡਾਟਾ ਸੀਗਾ 18.91% ਉਦੋਂ ਵਧਿਆ ਸੀਗਾ। ਅਕਸਬ੍ਰਿਜ ਜਿਹੜਾ 25.67% ਇਨਕਰੀਜ਼ ਹੋਇਆ ਪਿਛਲੇ ਮਹੀਨੇ ਨਾਲੋਂ। ਓਵਰਆਲ 16.25% ਦੀ ਹਾਲੇ ਵੀ ਗਿਰਾਵਟ ਹੈ ਫਰਵਰੀ ਦੇ ਮਹੀਨੇ ਤੋਂ ਲੈ ਕੇ। ਵਿਟਬੀ ਜਿਹੜਾ 1.36% ਗੇਨ ਕੀਤਾ, ਪਰ ਫਰਵਰੀ ਤੋਂ 4.95% ਲੂਜ਼ ਕੀਤਾ ਪ੍ਰਾਈਸ। ਐਮਰੈਂਥ 16.51% ਡਰਾਪ ਹੋਇਆ ਪਿਛਲੇ ਮਹੀਨੇ ਨਾਲੋਂ। ਈਸਟ ਲੂਥਰ ਗ੍ਰੈਂਡ ਵੈਲੀ ਜਿਹੜਾ 22.52% ਡਰਾਪ ਹੋਇਆ। ਮੋਨੋ ਜਿਹੜਾ 7.49% ਡਰਾਪ ਹੋਇਆ।
ਮਲਮਰ ਦਾ ਡਾਟਾ ਅਵੇਲੇਬਲ ਨਹੀਂ। ਔਰੰਜ ਵੇਲ 7.25% ਗੇਨ ਹੋਇਆ ਜੀ ਪਿਛਲੇ ਮਹੀਨੇ ਤੋਂ ਜੂਨ 12 ਤੱਕ ਜਿੰਨੀਆਂ ਸੇਲਾਂ ਹੋਈਆਂ ਨੇ, ਪਰ ਫਰਵਰੀ ਤੋਂ ਲੈ ਕੇ ਜੂਨ 12 ਤੱਕ ਪ੍ਰਾਈਸ 3.32% ਗਿਰ ਗਿਆ। ਸ਼ੈਲਬਰਨ ਜਿਹੜਾ ਜੀ, ਸ਼ੈਲਬਰਨ ਦਾ 0.56% ਡ੍ਰੌਪ ਹੋਇਆ। ਓਵਰਆਲ ਵੀ ਇਹ 0.87% ਡ੍ਰੌਪ ਹੈ, ਸੋ ਕਾਈਂਡ ਆਫ ਨਾਰਮਲ ਹੀ ਚੱਲ ਰਿਹਾ ਪ੍ਰਾਈਸ। ਕੈਂਬਰਿਜ 11.0% 0.4% ਡ੍ਰੌਪ ਹੋਇਆ ਪ੍ਰਾਈਸ। ਕਿਚਨਰ 2.35% ਡ੍ਰੌਪ ਹੋਇਆ, ਪਰ ਫਰਵਰੀ ਤੋਂ ਲੈ ਕੇ ਹੁਣ ਤੱਕ 15.58% ਡ੍ਰੌਪ ਹੋਇਆ। ਨਾਇਗਰਾ 24.31% ਡ੍ਰੌਪ ਹੋਇਆ। 27.39% ਡ੍ਰੌਪ ਹੋਇਆ ਨਾਇਗਰਾ ਔਨ ਦਾ ਲੇਕ ਫਰੋਮ ਫੈਬਰੂਅਰੀ। ਪਿਲਹਾਮ ਦੇ ਵਿੱਚ ਡ੍ਰੌਪ 8.06% ਹੈ ਜੀ। ਤੇ ਸਾਡੇ ਕੋਲ ਜਿਹੜਾ ਇਹਦਾ ਡਾਟਾ ਵਾਈਨ ਫਲੀਟ ਦਾ ਡਾਟਾ ਉਹ ਅਸੀਂ ਤੁਹਾਨੂੰ ਹੁਣੇ ਦੱਸ ਦਿੰਦੇ ਹਾਂ ਜੀ, ਕੈਲਕੂਲੇਸ਼ਨ ਦੇ ਵਿੱਚ ਮਿਸ ਕਰ ਗਿਆ। 10.67% ਇਨਕਰੀਜ਼ ਹੋਇਆ ਜੀ ਡਾਟਾ ਇਹਨਾਂ ਦਾ। ਤੇ ਅਦਰਵਾਈਜ਼ ਜਿਹੜਾ ਡਾਲਰ ਵੈਲਿਊ 'ਚ ਇਨਕਰੀਜ਼ ਹੋਇਆ ਜੀ, ਉਹ 95,000 ਪ੍ਰਾਈਸ ਵਧਿਆ ਮਕਾਨਾਂ ਦਾ ਇਹਨਾਂ ਕੁਝ ਦਿਨਾਂ ਦੇ ਅੰਦਰ ਅੰਦਰ। ਵਿੰਡਸਰ ਦੇ ਵਿੱਚ 22.31% ਦੀ ਪਿਛਲੇ ਮਹੀਨੇ ਨਾਲ ਗਿਰਾਵਟ ਆਈ ਹੈ, ਪਰ 27.05% ਓਵਰਆਲ ਫਰਵਰੀ ਤੋਂ ਗਿਰਾਵਟ ਆਈ ਹੈ। ਹੈਮਿਲਟਨ ਦੇ ਵਿੱਚ 6.26% ਦੀ ਗਿਰਾਵਟ ਆਈ ਹੈ, ਪਰ ਫਰਵਰੀ ਦੇ ਪ੍ਰਾਈਸ ਤੋਂ 13.21% ਦੀ ਗਿਰਾਵਟ ਆਈ ਹੈ। ਇਹ ਡਾਟਾ ਜਿਹੜਾ ਸੀਗਾ ਜੀ, ਇਹ ਟੋਰਾਂਟੋ ਰੀਜਨਲ ਰੀਅਲ estate ਬੋਰਡ ਤੋਂ, ਜਿਸ ਕਿ ਅਸੀਂ ਮੰਨਦੇ ਹਾਂ ਕਿ ਬੜਾ ਐਕੂਰੇਟ ਡਾਟਾ, ਪਰ ਇਜ਼ ਬੀਇੰਗ ਪ੍ਰੈਜ਼ੈਂਟਡ ਵਿਦਆਊਟ ਐਨੀ ਗਾਰੰਟੀ ਔਰ ਐਨੀ ਵਾਰੰਟੀ ਐਜ਼ ਟੂ ਇਟਸ ਐਕੂਰੇਸੀ। ਸੋ ਆਪਣੇ ਏਜੰਟ ਨਾਲ ਗੱਲ ਕਰ ਲਿਓ, ਜੇ ਤੁਹਾਡਾ ਏਜੰਟ ਨਹੀਂ ਗਾ ਮੈਨੂੰ ਕਾਲ ਕਰ ਲਿਓ ਤੇ ਮੈਂ ਤੁਹਾਨੂੰ ਇਹ ਡਾਟਾ ਜਿਹੜਾ ਕਾਪੀ ਪ੍ਰੋਵਾਈਡ ਵੀ ਕਰ ਸਕਦਾ, ਤੁਸੀਂ ਇਹਨੂੰ ਨਜ਼ਰ ਮਾਰ ਸਕਦੇ ਹੋ। ਅਸੀਂ ਬੜੀ ਜਲਦੀ ਇਹਨੂੰ ਤੁਹਾਡੇ ਅੱਗੇ ਗ੍ਰਾਫਿਕ ਫਾਰਮ ਦੇ ਵਿੱਚ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਵਿਜ਼ੂਅਲੀ ਤੁਹਾਨੂੰ ਥੋੜ੍ਹੀ ਜਿਹੀ ਬੈਟਰ ਆਊਟਲੁੱਕ ਮਿਲ ਜੇ। ਹੁਣ ਜੇ ਤੁਸੀਂ ਡੀਟੈਚਡ ਹੋਮਸ ਬਾਰੇ ਗੱਲ ਕਰਦੇ ਹੋ ਕਿ ਇਹ ਡੀਟੈਚਡ ਹੋਮ ਦਾ ਡਾਟਾ ਕਿੱਦਾਂ ਵੇਰੀ ਕੀਤਾ, ਤਾਂ ਉਹ ਸਿਟੀ ਵਾਈਜ਼ ਡਾਟਾ ਜਿਹੜਾ ਡੀਟੈਚਡ ਹੋਮਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਬਰੈਂਪਟਨ ਦੇ ਵਿੱਚ 10% ਦਾ ਡ੍ਰੌਪ ਹੈ ਡੀਟੈਚਡ ਪ੍ਰਾਈਸ ਦੇ ਵਿੱਚ। ਕੈਲੇਡਨ ਦੇ ਵਿੱਚ 10% ਦਾ ਡ੍ਰੌਪ ਸ਼ੋ ਕਰ ਰਿਹਾ। ਮਿਸੀਸਾਗਾ ਦੇ ਵਿੱਚ ਡੀਟੈਚਡ ਮਕਾਨ 3% ਘਟੇ ਹੈ ਜੀ। ਅਰੋਰਾ ਦੇ ਵਿੱਚ 2% ਘਟੇ ਹੈ ਪਿਛਲੇ ਮਹੀਨੇ ਦੇ ਨਾਲੋਂ। ਆਪਾਂ ਫਰਵਰੀ ਦਾ ਡਾਟਾ ਨਹੀਂ ਕੰਪੇਅਰ ਕਰ ਰਹੇ, ਲਾਸਟ ਮਹੀਨੇ ਤੋਂ ਕਰ ਰਹੇ ਹਾਂ। ਈਸਟ ਗੁਲਿੰਬਰੀ ਵਿੱਚ 6% ਦਾ ਡ੍ਰੌਪ ਆਇਆ। ਜੋਰਜੀਨਾ 'ਚ 9% ਡੀਟੈਚਡ ਹੋਮ ਦੇ ਪ੍ਰਾਈਸ ਵੱਧ ਗਿਆ ਜੀ। ਕਿੰਗ ਦੇ ਵਿੱਚ 15% ਵੱਧ ਗਏ ਆ। ਮਾਰਕਮ ਦੇ ਵਿੱਚ 3% ਦੀ ਗਿਰਾਵਟ ਆ। ਨਿਊ ਮਾਰਕੀਟ ਦੇ ਵਿੱਚ 3% ਦਾ ਰੇਟ ਵੱਧ ਗਿਆ ਜੀ। ਰਿਚਮੰਡ ਹਿੱਲ ਦੇ ਵਿੱਚ 16% ਦੀ ਗਿਰਾਵਟ ਹੈ। ਵੌਨ ਦੇ ਵਿੱਚ 6% ਦੀ ਗਿਰਾਵਟ ਸ਼ੋ ਕਰਦੀ ਡੀਟੈਚ ਪ੍ਰਾਈਸ ਦੇ ਵਿੱਚ। ਏਜੈਕਸ ਦੇ ਵਿੱਚ ਡੀਟੈਚ 7% ਡਿੱਗੇ ਆ। ਸਕੂਗੌਗ ਦੇ ਵਿੱਚ 26% ਡੀਟੈਚ ਦੇ ਪ੍ਰਾਈਸ ਵਧੇ ਦਰਜ ਕੀਤੇ ਗਏ ਆ। 18% ਦਾ ਡ੍ਰੌਪ ਹੋਇਆ ਡੀਟੈਚਡ ਪ੍ਰਾਈਸ ਦੇ ਵਿੱਚ ਐਕਸਬ੍ਰਿਜ ਦੇ ਵਿੱਚ। ਵਿਟਬੀ ਦੇ ਵਿੱਚ 3% ਦਾ ਗੇਨ ਦਰਜ ਕੀਤਾ ਗਿਆ ਜੀ। ਐਮਰੰਥ ਦੇ ਵਿੱਚ 17% ਡੀਟੈਚਡ ਮਕਾਨਾਂ ਦੇ ਪ੍ਰਾਈਸ ਦੀ ਗਿਰਾਵਟ ਦਰਜ ਕੀਤੀ ਗਈ ਹੈ। ਈਸਟ ਲੂਥਰ ਗ੍ਰੈਂਡ ਵੈਲੀ ਦੇ ਵਿੱਚ 29% ਦਾ ਡ੍ਰੌਪ ਹੈ ਜੀ ਡੀਟੈਚਡ ਪ੍ਰਾਈਸ ਦੇ ਵਿੱਚ। ਮੋਨੋ ਦੇ ਵਿੱਚ 7% ਦਾ ਡ੍ਰੌਪ ਹੈ ਜੀ। ਮਲਮਰ ਦੇ ਵਿੱਚ ਜਿਹੜਾ ਡੀਟੈਚ ਮਕਾਨ ਹੈਗੇ ਜੀ ਉਹ 6% ਡਿੱਗੇ ਹੈ। ਔਰੰਜ ਵੀਲ 'ਚ ਡੀਟੈਚਡ ਮਕਾਨ 8% ਗੇਨ ਕੀਤੇ ਹੈ। ਸ਼ੈਲਬਰਨ ਦੇ ਵਿੱਚ ਕੋਈ ਚੇਂਜ ਨਹੀਂ ਗਾ ਜੀ। ਕੈਂਬਰਿਜ ਦੇ ਵਿੱਚ 5% ਪ੍ਰਾਈਸ ਡਿੱਗੇ ਹੈ ਜੀ। ਕਿਚਨਰ ਦੇ ਵਿੱਚ 3% ਪ੍ਰਾਈਸ ਡਿੱਗੇ ਹੈ। ਨਾਇਗਰਾ ਔਨ ਦਾ ਲੇਕ ਦੇ ਵਿੱਚ 22% ਦੀ ਗਿਰਾਵਟ ਹੈ। ਪਿਲਹਾਮ ਦੇ ਵਿੱਚ 20% ਦੀ ਗਿਰਾਵਟ ਹੈ। ਵਾਈਨ ਫਲੀਟ ਦੇ ਵਿੱਚ 11% ਦੀ ਪ੍ਰਾਈਸ ਇਨਕਰੀਜ਼ ਹੋਈ ਹੈ ਡੀਟੈਚਡ ਮਕਾਨਾਂ। ਵਿੰਡਸਰ 28% ਡੀਟੈਚਡ ਪ੍ਰਾਈਸ ਡਿੱਗੇ ਹੈ। ਹੈਮਿਲਟਨ ਦੇ ਵਿੱਚ 6% ਦਾ ਡ੍ਰੌਪ ਹੋਇਆ। ਇਹ ਸੀਗਾ ਜੀ ਜੂਨ 12 ਤੋਂ ਲੈ ਕੇ ਜਿਹੜਾ ਆਪਣਾ ਮਈ ਦੇ ਮਹੀਨੇ ਜਿਹੜਾ ਐਵਰੇਜ ਪ੍ਰਾਈਸ ਦਰਜ ਕੀਤਾ ਗਿਆ। ਉਹਨਾਂ 'ਚ ਕੀ ਹੋਇਆ ਕਿ ਮਈ ਦੇ ਮਹੀਨੇ ਜੋ ਐਵਰੇਜ ਪ੍ਰਾਈਸ ਆਇਆ ਡੀਟੈਚਡ ਮਕਾਨ ਦਾ, ਉਹ ਜੂਨ 12 ਦਾ ਕਿੱਦਾਂ ਚੇਂਜ ਹੋਇਆ, ਇਹ ਡਾਟਾ ਤੁਹਾਡਾ ਸਾਰਾ ਉੱਥੋਂ ਅਵੇਲੇਬਲ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਡਾਟਾ ਜਿਹੜਾ ਪਸੰਦ ਆਇਆ ਹੋਵੇਗਾ। ਹੁਣ ਇਹ ਪ੍ਰਾਈਸ ਡਿੱਗਣ ਦੀ ਜਿਹੜੀ ਵਜ੍ਹਾ ਆਮ ਤੌਰ 'ਤੇ ਦੱਸ ਰਹੇ ਆ ਲੋਕੀ, ਉਹ ਇਹ ਦੱਸ ਰਹੇ ਆ ਜੀ ਕਿ ਰੇਟ ਵੱਧ ਗਏ ਆ। ਬਿਲਕੁਲ ਸਹੀ ਗੱਲ ਹੈ। ਰੇਟਾਂ ਬਾਰੇ ਅਸੀਂ ਗੱਲ ਹੁਣ ਅਗਲੇ ਸੈਗਮੈਂਟ ਜ਼ਰੂਰ ਕਰਾਂਗੇ ਕਿ ਰੇਟ ਕਿੱਧਰੋਂ ਜਾ ਰਿਹਾ। ਅਸੀਂ ਪਿੱਛੋਂ ਕੁਝ ਦਿਨਾਂ ਤੋਂ ਲਗਾਤਾਰ
ਕੁਝ ਗੱਲਾਂ ਕਰਦੇ ਆ ਰਹੇ ਹਾਂ। ਕਈ ਮਾਰਕੀਟ ਜਿਹੜੀਆਂ ਉਹ ਸਟੇਬਲ ਹੋ ਰਹੀਆਂ, ਕਈ ਮਾਰਕੀਟ ਜਿਹੜੀਆਂ ਹਾਲੇ ਅਨਸਟੇਬਲ ਚੱਲ ਰਹੀਆਂ, ਹਾਲੇ ਐਡਜਸਟ ਹੋ ਰਹੀਆਂ। ਸਪੈਕੂਲੇਸ਼ਨ ਦੀ ਮਾਰਕੀਟ ਨਹੀਂ ਹੈ ਜੀ। ਜੇ ਤੁਸੀਂ ਸਪੈਕੂਲੇਟ ਕਰਦੇ ਹੋ ਤਾਂ ਕਿਰਪਾ ਕਰਕੇ ਉਹਨੂੰ ਛੱਡ ਦਿਓ। ਜੇ ਪੈਸੇ ਹੈਗੇ ਆ ਤਾਂ ਮਕਾਨ ਅੱਜ ਹੀ ਤੁਹਾਨੂੰ ਬਾਏ ਕਰ ਲੈਣਾ ਚਾਹੀਦਾ। ਫਿਊਚਰ ਅਨਸਰਟਨ ਹੈ ਜੀ, ਕੋਈ ਪਤਾ ਨਹੀਂ ਕਦੋਂ ਇਹ ਪ੍ਰਾਈਸ ਜਿਹੜੇ ਇੱਕਦਮ ਗੇੜਾ ਪੁੱਠਾ ਕਰ ਜਾਣ। ਫਿਲਹਾਲ ਬੈਂਕ ਆਫ ਕੈਨੇਡਾ ਦੀਆਂ ਆਪਣੀਆਂ ਸੋਚਾਂ ਚੱਲ ਰਹੀਆਂ। ਸਟੇਕ ਹੋਲਡਰ ਜਿਹੜੇ ਹੈਗੇ ਆ ਦੇ ਆਰ ਥਿੰਕਿੰਗ ਡਿਫਰੈਂਟਲੀ। ਅਸੀਂ ਉਹਨਾਂ ਸਾਰਿਆਂ ਬਾਰੇ ਗੱਲ ਤੁਹਾਡੇ ਨਾਲ ਬੜੀ ਜਲਦੀ ਕਰਾਂਗੇ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਅਸੀਂ ਮੌਰਗੇਜ ਬਾਰੇ ਰਿਪੋਰਟ ਤੁਹਾਡੇ ਨਾਲ ਪੜ੍ਹਨੀ ਚਾਹਾਂਗੇ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ PC24 ਤੇ ਪੌਲ ਚੀਮਾ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਹੁਣੇ ਮੁੜ ਕੇ ਵਾਪਸ ਆ ਰਹੇ ਹਾਂ ਇਸ ਕਮਰਸ਼ੀਅਲ ਬ੍ਰੇਕ ਤੋਂ ਬਾਅਦ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਪੌਲ ਚੀਮਾ ਤੇ ਮੈਂ PC24 RE TV ਦਾ ਇੱਕ ਹੋਸਟ ਹਾਂ। ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਜਾਣਕਾਰੀ ਮੈਂ ਲੈ ਕੇ ਹਾਜ਼ਰ ਹੁਣਾ, ਉਸ ਜਾਣਕਾਰੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਮਕਾਨ ਖਰੀਦਣ ਵਾਲੇ ਅਤੇ ਮਕਾਨ ਵੇਚਣ ਵਾਲੇ ਬਹੁਤ ਹੀ ਸੁਲਝਿਆ ਹੋਇਆ ਫੈਸਲਾ ਕਰਨ ਦੇ ਸਮਰੱਥ ਹੋ ਜਾਂਦੇ ਆ। ਇਸ ਪ੍ਰੋਗਰਾਮ ਦੇ ਵਿੱਚ ਕੋਈ ਫਜ਼ੂਲ ਦੀ ਗੱਲਬਾਤ ਨਹੀਂ ਹੁੰਦੀ, ਕੋਈ ਇਹੋ ਜਿਹੇ ਮਸਲੇ ਨਹੀਂ ਚੱਕੇ ਜਾਂਦੇ ਜਿਹੜੇ ਕਿ ਆਲਰੇਡੀ ਤੁਹਾਨੂੰ ਪਤਾ ਨੇ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਾਣਕਾਰੀ ਤੁਹਾਡੇ ਅੱਗੇ ਉਹ ਰੱਖੀ ਜਾਵੇ ਜਿਹੜੀ ਤੁਹਾਨੂੰ ਕਿਧਰੋਂ ਹੋਰ ਨਾ ਮਿਲ ਸਕੇ। ਉਹ ਜਾਣਕਾਰੀ ਇੱਕ ਵੱਖਰੀ, ਨਿਵੇਕਲੀ ਤੇ ਇੱਕ ਨੌਲੇਜ ਪ੍ਰਦਾਨ ਕਰਨ ਵਾਲੀ ਜਾਣਕਾਰੀ ਹੈ। ਇਸ ਪ੍ਰੋਗਰਾਮ ਦੇ ਵਿੱਚ ਜੇ ਤੁਹਾਡਾ ਕੋਈ ਆਪਣਾ ਬਿਜ਼ਨਸ ਹੈ ਜਿਹਦੀ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਸੰਪਰਕ ਕਰ ਸਕਦੇ ਹੋ। ਮੈਨੂੰ ਖੁਸ਼ੀ ਹੋਵੇਗੀ ਕਿ ਤੁਸੀਂ ਮੇਰੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਆਪਣੇ ਬਿਜ਼ਨਸ ਬਾਰੇ ਜਾਂ ਤੁਹਾਡੇ ਬਿਜ਼ਨਸ ਦੇ ਨਾਲ ਲੋਕਾਂ ਨੂੰ ਕਿਹੜੇ-ਕਿਹੜੇ ਫਾਇਦੇ ਹੋ ਸਕਦੇ ਆ। ਜਿਵੇਂ ਇਮੀਗ੍ਰੇਸ਼ਨ ਦੇ ਵਿੱਚ ਲੋਕਾਂ ਨੂੰ ਬੜੀ ਜਾਣਕਾਰੀ ਚਾਹੀਦੀ ਹੈ। ਜੇ ਇਹੋ ਜਿਹੇ ਬਿਜ਼ਨਸ ਤੁਸੀਂ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਅੱਜ ਕੱਲ੍ਹ ਸਰਕਾਰ ਦਾ ਇਹ ਪ੍ਰੋਗਰਾਮ ਕੰਮ ਕਰ ਰਿਹਾ ਜਾਂ ਦੂਜਾ ਪ੍ਰੋਗਰਾਮ ਕੰਮ ਕਰ ਰਿਹਾ, ਜੀ ਸਦਕੇ ਆਓ। ਇਸੇ ਤਰ੍ਹਾਂ ਜੇ ਤੁਸੀਂ ਇੰਸ਼ੋਰੈਂਸ, ਮੌਰਗੇਜ, ਰੀਅਲ ਸਟੇਟ ਦੇ ਵਿੱਚ ਆਪਣੀ ਕੋਈ ਲਿਸਟਿੰਗ ਪ੍ਰਮੋਟ ਕਰਨੀ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਲੈਣਾ 647 333 2273 ਤੇ। ਇਹ ਸੇਵਾ ਬਿਲਕੁਲ ਮੁਫਤ ਹੈ ਹਾਲ ਦੀ ਘੜੀ। ਮੈਂ ਤੁਹਾਨੂੰ ਸੱਦਾ ਦਿੰਦਾ ਕਿ ਜੇ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਣਾ ਚਾਹੁੰਦੇ ਹੋ ਤਾਂ YouTube ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਪੌਲ ਚੀਮਾ ਸਰਚ ਕਰ ਲੈਣਾ YouTube ਦੇ ਉੱਤੇ, ਤੁਹਾਨੂੰ ਉੱਥੇ ਮੈਂ ਮਿਲ ਜਾਵਾਂਗਾ। ਤੁਸੀਂ ਇਸ ਪ੍ਰੋਗਰਾਮ ਨੂੰ ਟਵਿੱਟਰ ਤੇ, ਲਿੰਕਡਇਨ ਤੇ, ਫੇਸਬੁੱਕ ਤੇ PC24 RE TV ਦਾ ਗਰੁੱਪ ਆ, ਉੱਥੇ ਵੀ ਲਾਈਵ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਇਸ ਛੋਟੇ ਜਿਹੇ ਸੁਨੇਹੇ ਨੂੰ ਸੁਣਨ ਦਾ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਹੁੰਗਾਰਾ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।